राम स्वरूप पंखी का नॉवल परतापी का उणंजवा अंग। कई महीनों पिछों एक दिन नेकदास जोगीपुर आया। वह परतापी का पता लैन आया सी। उन्हूं भैन का फिक्र सी। वह महला जदों आई सी उहदियां गल्लां उखड़े कुहाड़े सन। किते उहदा दिमाग बहुता ना चुकिया होवे, होर किसी ने तो उहदी सार नहीं लैनी। की पता विचारी किस हाल च होएगी। पहलां उहदे बारे कदी सुख सुनेहा नहीं पहुंचिया सी। उन्हें अंदाजा लाया उहदे गोडे जां तां बिल्कुल ठीक हो गए होणगे जां फिर भोरा भी आराम नहीं आया होना। विच विचाला हुंदा तां होर दवाई लैण महलां जरूर आउंदी। दिमागी संतुलन लई दित्तियां गोलियां दा प्रतापी नूं पता नहीं सी। उह तां उहनूं गोलियां नूं वी गोडियां लई ही समझदी होएगी। नेकदास नूं इह वी फिकर सी कि उहने सारियां गोलियां खा लईआं हुण तां चंगा है, नहीं तां फिर की फायदा दवाईआं दित्तियां दा। उह पहलां अंदरले घर गिआ। सवेर दा वेला सी, फगन चेत दे दिन, रुत्त चंगी सी। उह थाली चाटा छान रही सी। नेकदास नूं देख के छाननी थां रख दी खड़ी हो गई। दोवें बाहां कढ़ के नेकदास नूं जफी पा ली। लगी बुस बुस कर। नेकदास ने उन्हों बाहों फड़ के नेड़े डहे पे मंजे ते बिठा लिया। आप भी कोल बैठ गया, पुछया होर किवें है, की करी जानी है। आटा छाणदी सी, मखिया दो गुल्लियां ला लां, ढिड थापड़े बगैर तां सरदा नहीं। उन्हें अखां पूंझ के जवाब दिता। चुन्नी दे पल्ले नाल नक्क घुट्टण लगी। बोलण दा उही अंदाज़ जिवें हंझुआं च भिज्जी होवे, पर अगले पाली साफ आवाज़, हंझू जिवें किधरे नेड़े तेड़े भी नहीं। पुछण लगी, तू खाएंगा रोटी? होर देख लै, आटा छाण दी ते ही आ गया। मैं तां उह लाचड़ के बोल रहा सी। आटा छाण के उठदी ते इधर उधर तुरदी फिरदी प्रतापी गल्लां भी करी जा रही सी। नेकदास ने देखिया हुण उहदे गोडे तां ठीक लगदे सी, गल्लां भी सूत सिर करदियां। आटा गुन्न के उहने थाली ते पौणा दे दित्ता। चुल्हे अगे बाल अग बाल के पहलां चाह बनाई, नेकदास नूं दित्ती ते आप भी पी ली। नेकदास वास्ते भी चाह बनाई सी। उहने पुछया, हुण निगाह ठीक है तेरी? हाँ, ऐनक ला के सूत रहिंदा। पहलां ऐनक दी हलकत जी आई हो, होर दो दिन तां उपरा उपरा जिहा लगदा रहा। जी करदा वी ला दे ऐनक, हुण ठीक है, हुण टिगी ऐनक। ऐनक टिगी कि निगाह टिगी? वे भाई कुस ला लै, हुण अखां कन्नियों तां ठीक आ। ते गोडे? नेकदास ने पुछया। गोडे भी ठीक ने, हुण चबके जे नहीं पैंदे, पर उठण बैठण वेले अकड़ा रहिंदा। ये अकड़ा भी ठीक होजू, मैं होर गोलियां भेजूँ तैनू, पीण वाली दवाई भी। किहदे हथ भेजेंगा? काले चोर दे हथ भेजां चाहे तेरे कोल दवाई पहुँचू। दाल फिर मूंगी दी बना लैनी आ, खा लेंगा? प्रतापी ने पुछया। मैं ना आउंदा, तूं कादे नाल खांदी? वे भाई मेरा की आ, मैं तां गंढा कुट लैंदी कूंडे च। चंगा, दाल धर लै, गंढियां दी चटनी भी बना लै, नाले खट्टी लस्सी लिया के सीधे घरों। नेकदास ने कहा, चंगा पहला खट्टी लस्सी लियावा, फिर दिन चढ़ जू, बहुता लस्सी वरती जाती है। डोलू लैके तुर गई। गुआंढियां ने महलों तो नेकदास आया सुन के मखणी दे रुग समेत छोलियां दे तत्ते साग की बाटी भरती। वो आके कहिंदी, लै हुण दाल नहीं धरदी, साग नाल खा लांगे। प्रतापी, तू हरिद्वार चलना? नेकदास अचानक बोलिया। ये ख्याल उन्हें हुणे सुझिया सी। क्यों वे, मैनू जिउंदी भेजेंगा हुण हरिद्वार तो? नेकदास ताड़ी मार के हसया, बोलिया, जिहड़ा जिउंदा जिउंदा हरिद्वार जावे फिर उहदा मर के जाणा सुखाला हो जांदा। प्रतापी उहदी गल नहीं समझी। गल इह है वी अगले महीने हरिद्वार विसाखी नूं अर्ध कुंभी है। कुंभ तां 12 साल पिछों आउंदा ना, इह अर्ध कुंभी 6 सालां बाद हुंदा है। लखां दुनिया जांदी है गंगा च डुबकी लाउण, ट्रक लै के जा रहे हैं महलां तो। तू चलना तां दस, तेरा भी नहाउण हो जू, पाप कट्टे जाणगे। नेकदास खोल के दस रहा सी। पाप कट्टण नूं मैं किहड़े पाप कीते आ भाई? पाप कीता तेरे भणोइए गज्जण ने, जां पापण नूं लहरे वाली कंजरी कीड़े पैणी, मेरी जान दुखी कीती। उहनां नूं लै जा दोहां, उहनां नूं वी लै जाने आ, वड्डा ट्रक है, जिन्ने मर्जी बहि जाण। नेकदास कदे मजाक करदा कदे गंभीर हो जांदा। उह इह वी देखदा जा रहा सी कि प्रतापी दा दिमाग हुण पहलां वांग चुक्किया जिहा नहीं, सियाणी गल करदी है। उहने सोचिया गोलियां ने असर कीता होएगा। इह ख्याल भी है कि हो सकदा है जिहड़ी किसे गल दा उहदे दिमाग ते भार सी उह गल खत्म हो गई होवे जां फिक्की पै गई होवे। उहनूं अंदरे अंदरे प्रसन्नता होई कि प्रतापी हुण ठीक है, फिक्र वाली गल नहीं। सारियां रोटियां पका के पहलां प्रतापी ने नेकदास नूं रोटी खवाई।
ਬਹੁਤ ਪਿਆਰ ਤੇ ਮੋਹ ਨਾਲ। ਨੇਕਦਾਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਦੀ ਮਾਂ ਰੋਟੀ ਖਵਾਉਂਦੀ ਹੋਵੇ। ਪ੍ਰਤਾਪੀ ਮਾਂ ਤੇ ਸੀ। ਫਿਰ ਪ੍ਰਤਾਪੀ ਨੇ ਰੋਟੀ ਆਪ ਖਾ ਲਈ, ਹੱਥ ਉੱਤੇ ਹੀ ਦੋ ਰੋਟੀਆਂ ਧਰੀਆਂ, ਉੱਤੇ ਸਾਗ ਦੀ ਕੜਛੀ ਪਾ ਲਈ, ਖਾਣ ਲੱਗੀ। ਭੈਣ ਭਾਈ ਗੱਲਾਂ ਵੀ ਕਰਦੇ ਜਾ ਰਹੇ ਸੀ। ਬਿੰਦ ਝੱਟ ਹੋਰ ਬਹਿ ਕੇ ਉਹ ਬਾਹਰਲੇ ਘਰ ਗਿਆ, ਸਾਰੇ ਘਰ ਹੀ ਸੀ। ਰਤਨੋ ਰੋਟੀ ਪਕਾ ਰਹੀ ਸੀ, ਉਹ ਜਾ ਕੇ ਬੈਠਾ। ਗੱਜਣ ਨੇ ਪੁੱਛਿਆ, ਪਹਿਲਾਂ ਚਾਹ ਪੀਣੀ ਹੈ ਕਿ ਰੋਟੀ ਖਾਏਗਾ? ਉੱਧਰ ਆ ਗਿਆ ਸੀ, ਪਹਿਲਾਂ ਮੈਂ ਪ੍ਰਤਾਪੀ ਕੰਨੀ ਚਾਹ ਪੀਤੀ ਹੋਈ ਹੈ, ਰੋਟੀ ਵੀ ਖਾਏ ਆ, ਕਾਸੇ ਦੀ ਲੋੜ ਨਹੀਂ। ਅੱਛਿਆ, ਗੱਜਣ ਦਾੜੀ ਦੀ ਗੁੱਟੀ ਖੋਲ੍ਹ ਕੇ ਬੰਨਣ ਲੱਗਿਆ। ਨੇਕਦਾਸ ਨੇ ਕੋਲ ਆ ਕੇ ਖੜ੍ਹੇ ਤਿੰਨਾਂ ਜਵਾਕਾਂ ਦਾ ਸਿਰ ਪਲੋਸਿਆ ਤੇ ਚੰਦ ਕੁਰ ਨੂੰ ਮੱਥਾ ਟੇਕਤਾ। ਰੋਟੀਆਂ ਪਕਾਉਂਦੀ ਰਤਨੋ ਦੇ ਸਿਰ ਤੇ ਉਹਨੇ ਹੱਥ ਧਰਤਾ। ਉਹਨੇ ਪੈਰੀ ਹੱਥ ਲਾਏ ਸੀ ਚੁੱਲ੍ਹੇ ਮੂਹਰੇ ਉੱਠ ਕੇ। ਗੁਰਦੇਵ ਨੇ ਮਾਮੇ ਨਾਲ ਹੱਥ ਮਿਲਾਇਆ। ਘਰ 'ਚ ਨੇਕਦਾਸ ਦਾ ਪੂਰਾ ਆਦਰ ਮਾਣ ਹੋ ਰਿਹਾ ਸੀ। ਚੰਦ ਕੁਰ ਨੂੰ ਉਹ ਪ੍ਰਤਾਪੀ ਬਰੋਬਰ ਹੀ ਰੱਖਦਾ, ਉਹਨੂੰ ਉਹੀ ਦਰਜਾ ਦਿੰਦਾ। ਕਹਿਣ ਲੱਗਾ, ਭੈਣੇ ਚੱਲ ਤੁਹਾਨੂੰ ਗੰਗਾ ਨੂੰ ਆ ਲਿਆਵਾਂ, ਗੱਜਣ ਸੂਹ ਨੂੰ ਵੀ ਲੈ ਚੱਲਦੇ। ਚੱਲ ਭਾਈ ਨੇਕਦਾਸ, ਗੰਗਾ ਦਾ ਨਹਾਉਣ ਤਾਂ ਘਰ ਮਾਲਿਆਂ ਨੂੰ ਮਿਲਦਾ, ਕਦੋਂ ਜਾਣਾ ਹੈ ਤੁਸੀਂ? ਚੰਦ ਕੁਰ ਫੱਟ ਤਿਆਰ ਹੋ ਗਈ। ਵਿਸਾਖੀ ਨੂੰ ਅੱਧ ਕੰਬੀ ਹੈ ਐਤਕੀ, ਇੱਕ ਦਿਨ ਪਹਿਲਾਂ ਤੁਰੂ ਸਾਡਾ ਟਰੱਕ ਮਹਿਲਾਂ ਤੋਂ, ਤੁਸੀਂ ਮਹਿਲਾਂ ਆ ਜਾਓ। ਮਹਿਲਾਂ ਤੋਂ ਮੰਡੀ ਤਾਂ ਆਉਂਗੇ ਕਿਹੜਾ, ਸਾਨੂੰ ਮੰਡੀਓਂ ਚੜਾ ਲਿਓ, ਜਿੱਥੇ ਕਹੋਗੇ ਜਿੰਨੇ ਵਜੇ ਕਹੋਗੇ ਅਸੀਂ ਤਿਆਰ ਖੜੇ ਹੋਵਾਂਗੇ, ਗੱਜਣ ਨੇ ਹੁੰਗਾਰਾ ਭਰਿਆ। ਨੇਕਦਾਸ ਨੇ ਕਿਹਾ ਸੀ ਰੋਟੀ ਨਹੀਂ ਖਾਣੀ, ਰਤਨੋ ਨੇ ਚਾਹ ਕਰਤੀ। ਗੱਜਣ, ਚੰਦ ਕੁਰ ਤੇ ਨੇਕਦਾਸ ਚਾਹ ਪੀਣ ਬੈਠ ਗਏ। ਬੈਠੇ ਬੈਠੇ ਨੇਕਦਾਸ ਨੂੰ ਯਾਦ ਆਇਆ ਕਿ ਜਵਾਕਾਂ ਵਾਸਤੇ ਉਹ ਕੋਈ ਚੀਜ਼ ਲੈ ਕੇ ਨਹੀਂ ਆਇਆ, ਬੜੀ ਭੁੱਲ ਹੋਈ। ਅਸਲ 'ਚ ਉਹ ਮਹਿਲਾਂ ਤੋਂ ਮੰਡੀ ਆਇਆ ਸੀ, ਫਿਰ ਮੰਡੀ ਤੋਂ ਕਾਲਜੀ 'ਚ ਜੋਗੀਪੁਰ ਨੂੰ ਚੱਲ ਪਿਆ। ਉਹਦੇ ਦਿਮਾਗ 'ਚ ਤਾਂ ਪ੍ਰਤਾਪੀ ਸੀ, ਇਹ ਖਿਆਲ ਹੀ ਨਹੀਂ ਸੀ ਕਿ ਉਹ ਬਾਹਰਲੇ ਘਰ ਜਾਏਗਾ ਅਤੇ ਉੱਥੇ ਜਵਾਕ ਵੀ ਹੋਣਗੇ। ਉਹਨੂੰ ਬੁਰਾ ਲੱਗਿਆ। ਹੋਰ ਕੋਈ ਨਹੀਂ, ਬਹੂ ਜ਼ਰੂਰ ਚਿੱਤ 'ਚ ਕਰੇਗੀ, ਜਵਾਕ ਕੋਈ ਹੋਰ ਤਾਂ ਨਹੀਂ, ਉਹਦੇ ਸਕੇ ਭਾਣਜੇ ਦੇ ਪੁੱਤੀਆਂ ਨੇ। ਉਹਦਾ ਜੀ ਕੀਤਾ ਉਹ ਤਿੰਨੇ ਜਵਾਕਾਂ ਨੂੰ 2-2 ਰੁਪਏ ਦੇ ਦੇਵੇ, ਲਾੜਜੇ ਨਾਲ ਕਹੇ ਲਓ ਬਈ ਰਿਉੜੀਆਂ ਲੈ ਕੇ ਖਾ ਲਓ। ਪਰ 2-2 ਰੁਪਏ ਟੁੱਟੇ ਨਹੀਂ ਸੀ। ਉਹਨੇ 5 ਦਾ ਇੱਕ ਨੋਟ ਕੱਢਿਆ, ਵੱਡੀ ਕੁੜੀ ਨੂੰ ਫੜਾ ਦਿੱਤਾ, ਕਹਿ ਲੈ ਕੁੜੇ ਤੁਹਾਡੇ 3 ਦੇ ਨੇ, ਖਾਣ ਨੂੰ ਕੁਛ ਲਿਆਂਦਾ ਨਹੀਂ ਗਿਆ ਮੈਥੋਂ। ਕੁੜੀ ਨਹੀਂ ਕਹਿ ਰਹੀ ਸੀ ਪਰ ਮੂੰਹ ਪਵਾ ਲਿਆ। ਨੇਕਦਾਸ ਨੇ ਕੁੜੀ ਦੇ ਹੱਥ 'ਚ ਨੋਟ ਰੱਖਿਆ, ਮੁੱਠੀ ਘੁੱਟ ਦਿੱਤੀ, ਬੋਲਿਆ ਫੜ ਲੈ ਹੁਣ, ਮਰ ਜਾਣੀ ਨਾ ਹੋਵੇ। ਦੁਪਹਿਰ ਹੋ ਚੁੱਕੀ ਸੀ, ਨੇਕਦਾਸ ਨੇ ਮਹਿਲਾਂ ਨੂੰ ਮੁੜਨਾ ਵੀ ਸੀ। ਸਵੇਰ ਵਾਲੇ ਮਰੀਜ਼ ਤਾਂ ਭਲਾ ਮੁੜ ਚੁੱਕੇ ਹੋਣਗੇ, ਹੁਣ ਆਥਣੇ ਆਏ ਬੰਦੇ ਉਡੀਕਣਗੇ, ਉਦੋਂ ਤੱਕ ਮਹਿਲਾਂ ਪਹੁੰਚ ਜਾਣਾ ਚਾਹੀਦਾ। ਸਿਆਲਾਂ ਦੀ ਰੁੱਤ ਦਾ ਦੁਪਹਿਰਾ ਵੀ ਕੀ ਦੁਪਹਿਰਾ ਹੁੰਦਾ ਹੈ, ਸੂਰਜ ਸਿਖਰ ਉੱਤੇ ਤਾਂ ਜਾਂਦਾ ਹੀ ਨਹੀਂ, ਚੜ੍ਹਿਆ ਤੇ ਟੇਢਾ ਹੋ ਕੇ ਥੱਲੇ ਨੂੰ ਹੋ ਗਿਆ। ਸਿਆਲਾਂ ਦਾ ਸੂਰਜ ਜਿਵੇਂ ਗੋਡੇ ਫੜ ਕੇ ਤੁਰਦਾ ਹੋਵੇ। ਇੱਕ ਗੱਲੋਂ ਸਿਆਲ ਦਾ ਸੂਰਜ ਮਿਹਰਬਾਨ ਹੁੰਦਾ ਹੈ, ਉਹਦੇ ਨਾਲ ਅੱਖ ਲੜਾਈ ਜਾ ਸਕਦੀ ਹੈ, ਜਦਕਿ ਜੇਠ ਹਾੜ ਦੇ ਸੂਰਜ ਵੱਲ ਝਾਕਣਾ ਮੁਸ਼ਕਲ ਹੁੰਦਾ ਹੈ। ਜਾਂਦਾ ਹੋਇਆ ਅੰਦਰਲੇ ਘਰ ਵੱਲ ਦੀ ਹੋ ਗਿਆ। ਖੜਾ ਖੜਾ ਪ੍ਰਤਾਪੀ ਨੂੰ ਕਹਿੰਦਾ, ਲੈ ਫਿਰ ਮੈਂ ਤਾਂ ਚੱਲਦਾ, ਮੈਂ ਤਾਂ ਰਾਜੀ ਖੁਸ਼ੀ ਦਾ ਪਤਾ ਲੈਣ ਆਇਆ ਸੀ, ਤੂੰ ਫਿਰ ਵਿਸਾਖੀ ਤੋਂ 2 ਦਿਨ ਪਹਿਲਾਂ ਮਹਿਲਾਂ ਆ ਜੀ। ਆਥਣੇ ਜੇ ਆ ਜੀ, ਕਦੋਂ ਆ ਜੀ? ਇੱਕ ਦਿਨ ਪਹਿਲਾਂ ਪਹੁ ਫੁੱਟਦੀ ਨੂੰ ਤਿਆਰ ਚੱਲੂ ਇੱਥੋਂ। ਚੰਗਾ ਠੀਕ ਹੈ, ਪੈਸੇ ਕਿੰਨੇ ਕੁ ਲੈ ਚੱਲਾਂ? ਪਹਿਲਾਂ ਪੁੱਛਿਆ ਠੀਕ ਹੁੰਦਾ, ਫਿਰ ਬਸ਼ਰਮੀ ਆਉਂਦੀ ਹੈ। ਪੈਸੇ ਤੂੰ ਆਪਦੇ ਹਿਸਾਬ ਨਾਲ ਲੈ ਜੀ, ਜਿੰਨੇ ਲਿਜਾਣੇ ਆ। ਟਰੱਕ ਦਾ ਕਿਰਾਇਆ ਭਾੜਾ ਤਾਂ ਮੈਂ ਆਪੇ ਦੇਊਂ ਤੇਰਾ। ਉਹਨੇ ਨਾ ਤਾਂ ਪ੍ਰਤਾਪੀ ਨੂੰ ਦੱਸਿਆ ਕਿ ਗੱਜਣ ਅਤੇ ਚੰਦ ਕੁਰ ਵੀ ਜਾਣਗੇ, ਅਤੇ ਨਾ ਬਾਹਰਲੇ ਘਰ ਗੱਲ ਕੀਤੀ ਵੀ ਪ੍ਰਤਾਪੀ ਜਾਊਗੀ। ਇਹ ਉਹਨੇ ਕੋਈ ਜਾਣ ਬੁੱਝ ਕੇ ਲੁਕੋ ਨਹੀਂ ਰੱਖਿਆ ਸੀ, ਬਸ ਐਵੇਂ ਸੁਭਾਇਕੀ ਉਹ ਤੋਂ ਗੱਲ ਨਹੀਂ ਹੋਈ। ਉਹਦੇ ਲਈ ਇਹ ਕੋਈ ਖਾਸ ਗੱਲ ਵੀ ਨਹੀਂ ਸੀ ਜਿਹੜੀ ਜ਼ਰੂਰ ਇੱਕ ਦੂਜੇ ਘਰ ਦੱਸੀ ਜਾਂਦੀ। 3 ਜਾਣਗੇ ਤਾਂ ਕੀ ਹੈ, ਟਰੱਕ 'ਚ ਹੋਰ ਅਨੇਕਾਂ ਲੋਕ ਹੋਣਗੇ, ਬੰਦੇ ਤੀਵੀਆਂ। ਪ੍ਰਤਾਪੀ ਨੂੰ ਮਹਿਲਾਂ ਦਾ ਹਰ ਕੋਈ ਜਾਣਦਾ ਹੋਏਗਾ, ਇਹ ਉਹਨਾਂ ਨਾਲ ਪਰਚੀ ਰਹੂਗੀ। ਗੱਜਣ ਅਤੇ ਚੰਦ ਕੁਰ ਤੋਂ ਉਹਨੇ ਕੀ ਲੈਣਾ? ਵਿਸਾਖੀ ਨੇੜੇ ਆਉਂਦੀ ਜਾ ਰਹੀ ਸੀ। ਅਖਬਾਰਾਂ 'ਚ ਅਰਧ ਕੁੰਭ ਦੀਆਂ ਤਿਆਰੀ ਦੀਆਂ ਖਬਰਾਂ ਛਪਦੀਆਂ, ਕੁਝ ਹੀ ਦਿਨ ਬਾਕੀ ਰਹਿ ਗਏ ਤਾਂ ਇਹ ਖਬਰਾਂ ਰੇਡੀਓ ਟੈਲੀਵਿਜ਼ਨ ਤੋਂ ਵੀ ਆਉਣ ਲੱਗੀਆਂ। ਉੱਤਰ ਪ੍ਰਦੇਸ਼ ਸਰਕਾਰ ਅਤੇ ਹਰਿਦੁਆਰ ਦਾ ਸਥਾਨਕ ਪ੍ਰਸ਼ਾਸਨ ਦਿਨ ਰਾਤ ਪ੍ਰਬੰਧ 'ਚ ਜੁਟਿਆ ਸੀ, ਸਫਾਈ ਦਾ ਬੰਦੋਬਸਤ ਖਾਸ ਕਰਕੇ ਕੀਤਾ ਜਾ ਰਿਹਾ ਸੀ। ਪੰਜਾਬ, ਹਰਿਆਣਾ, ਹਿਮਾਚਲ ਅਤੇ ਉੱਤਰ ਪ੍ਰਦੇਸ਼ ਦੇ ਵੱਖ ਵੱਖ ਸਥਾਨਾਂ ਤੋਂ ਆਈਆਂ ਸੇਵਾ ਸੰਮਤੀਆਂ ਨੇ ਕਈ ਦਿਨ ਪਹਿਲਾਂ ਹੀ ਆਪਣੇ ਕੈਂਪ ਲਾ ਦਿੱਤੇ। ਹਰਿਦੁਆਰ 'ਚ ਸਥਿਤ ਧਰਮਸ਼ਾਲਾਵਾਂ ਨੇ ਆਪਣੀਆਂ ਰਿਹਾਇਸ਼ੀ ਸਹੂਲਤਾਂ ਵਧਾ ਦਿੱਤੀਆਂ। ਦਾਨੀ ਸੱਜਣਾਂ ਨੇ ਮੁਫ਼ਤ ਲੰਗਰ ਖੋਲ੍ਹਤੇ। ਨੇਕਦਾਸ ਮਹਿਲਾਂ ਤੋਂ ਜਾਣ ਵਾਲੇ ਟਰੱਕ ਦਾ ਮੁੱਖ ਪ੍ਰਬੰਧਕ ਸੀ, ਉਹਦੀ ਪ੍ਰੇਰਣਾ ਨਾਲ ਹੀ ਪਿੰਡ ਦੇ ਲੋਕ ਜਾ ਰਹੇ ਸੀ। ਟਰੱਕ ਜਾਣ ਤੋਂ ਇੱਕ ਦਿਨ ਪਹਿਲਾਂ ਡੂੰਘੀ ਆਥਣ ਤੱਕ ਉਡੀਕਦਾ ਰਿਹਾ, ਪਰ ਪ੍ਰਤਾਪੀ ਨਹੀਂ ਆਈ। ਅਖੀਰ ਉਹਨੇ ਸੋਚਿਆ ਕਿ ਉਹ ਮੰਡੀ ਤੋਂ ਉਹਨਾਂ ਨਾਲ ਰਲੇਗੀ।
ਅਗਲੇ ਦਿਨ ਸਵੇਰੇ ਸਵੇਰੇ ਟਰੱਕ ਮੰਡੀ ਪਹੁੰਚਿਆ ਤਾਂ ਬੱਸ ਅੱਡੇ ਉੱਤੇ ਇਕੱਲਾ ਗੱਜਣ ਖੜਾ ਸੀ। ਉਹਦੇ ਹੱਥ 'ਚ ਤਣੀਆਂ ਵਾਲਾ ਵੱਡਾ ਝੋਲਾ, ਉਸੇ 'ਚ ਉਹਦਾ ਸਭ ਨਿੱਕ ਸੁੱਖ। ਡਰਾਈਵਰ ਕੋਲੋਂ ਉੱਠ ਕੇ ਨੇਕ ਦਾਸ ਥੱਲੇ ਉਤਰਿਆ, ਪੁੱਛਿਆ, ਪ੍ਰਤਾਪੀ ਅਤੇ ਚੰਦ ਕੌਰ? ਉਹ ਨਹੀਂ ਆਈਆਂ, ਮੈਂ ਹੀ ਹਾਂ, ਗੱਜਣ ਖੱਸੀ ਜੀ ਹਾਸੀ ਹੱਸਿਆ। ਨੇਕ ਦਾਸ ਉਹਨੂੰ ਕਹਿੰਦਾ, ਚੱਲ ਚੜ੍ਹ ਫਿਰ ਪਿੱਛੋਂ। ਅੰਬਾਲੇ ਪਹੁੰਚ ਕੇ ਉਹਨਾਂ ਨੇ ਪੱਲਿਆਂ ਲੜ ਬੰਨੀਆਂ, ਰੋਟੀਆਂ ਖਾਧੀਆਂ, ਚਾਹ ਪੀਤੀ। ਉੱਥੇ ਨੇਕ ਦਾਸ ਨੇ ਪੁੱਛਿਆ, ਕਿਉਂ ਵੱਜਣਾ? ਉਹ ਨਾ ਆਈਆਂ। ਗੱਜਣ ਨੇ ਜਵਾਬ ਦਿੱਤਾ, ਤੂੰ ਸਿਆਣ ਆਈਆਂ, ਤੀਵੀਆਂ ਦੀ ਮੱਤ। ਪ੍ਰਤਾਪੀ ਕਹਿੰਦੀ, ਜੇ ਚੰਦ ਕੌਰ ਜਾਊਗੀ ਤਾਂ ਮੈਂ ਨਹੀਂ ਜਾਣਾ। ਚੰਦ ਕੌਰ ਕਹਿੰਦੀ, ਜੇ ਪ੍ਰਤਾਪੀ ਜਾਊਗੀ ਤਾਂ ਮੈਂ ਨਹੀਂ ਜਾਣਾ। ਮੈਂ ਦੋਹਾਂ ਦਾ ਰੱਟਾ ਮੁਕਾ ਆਇਆ। ਮੈਂ ਕਿਹਾ, ਕੋਈ ਵੀ ਨਾ ਜਾਓ, ਮੈਂ ਤਾਂ ਫਿਰ ਇਕੱਲਾ ਹੀ ਆ ਗਿਆ। ਨੇਕ ਦਾਸ ਦਾ ਚਿੱਤ ਖਰਾਬ ਹੋ ਗਿਆ। ਉਹ ਚਾਹੁੰਦਾ ਸੀ ਪ੍ਰਤਾਪੀ ਆ ਜਾਂਦੇ। ਉਹਨੇ ਅੰਦਰੇ ਅੰਦਰ ਗਲਤੀ ਮੰਨੀ, ਬਾਹਰਲੇ ਘਰ ਜਾ ਕੇ ਹਰਿਦੁਆਰ ਦੀ ਗੱਲ ਨਹੀਂ ਛੇੜਨੀ ਚਾਹੀਦੀ ਸੀ। ਅੰਬਾਲੇ ਤੋਂ ਸਹਾਰਨਪੁਰ ਪਹੁੰਚੇ ਤਾਂ ਹਰਿਦੁਆਰ ਨੂੰ ਜਾਣ ਵਾਲੇ ਹੋਰ ਨਿਕਟ ਟਰੱਕ ਸਨ, ਕਾਰਾਂ, ਮੈਟਾਡੋਰ। ਹਰਿਦੁਆਰ ਉਹ ਹੌਲੀ ਹੌਲੀ ਪਹੁੰਚੇ। ਰਸਤਿਆਂ 'ਚ ਰੁਕਦੇ, ਸੋਚ ਸੋਚ ਤੁਰਦੇ, ਪਰ ਡਰਾਈਵਰ ਸਿਆਣਾ ਸੀ, ਉਹ ਪਹਿਲਾਂ ਕਈ ਵਾਰ ਇਸ ਇਲਾਕੇ 'ਚ ਆ ਚੁੱਕਿਆ ਸੀ, ਉਹਨੂੰ ਦੱਸਣ ਦੀ ਲੋੜ ਨਹੀਂ ਸੀ। ਹਰਿਦੁਆਰ ਪਹੁੰਚੇ ਤਾਂ ਤਿਲ ਧਰਨ ਨੂੰ ਕਿਧਰੇ ਥਾਂ ਨਹੀਂ ਸੀ। ਉਹ ਆਪਣੇ ਟਿਕਾਣੇ 'ਤੇ ਪਹੁੰਚ ਗਏ, ਟਰੱਕ ਨੂੰ ਪਾਸੇ ਖੜਾਇਆ, ਸੰਗਰੂਰ ਵਾਲਿਆਂ ਦੀ ਧਰਮਸ਼ਾਲਾ 'ਚ ਜਾ ਡੇਰੇ ਲਾਏ। ਨੇਕ ਦਾਸ ਦਾ ਪਹਿਲਾਂ ਹੀ ਪ੍ਰਬੰਧ ਕੀਤਾ ਹੋਇਆ ਸੀ, ਆ ਗਏ ਵੀ ਆ ਗਏ। ਉਹਨਾਂ ਨੂੰ ਦੇਖਣ ਸਾਰ ਨੇਕ ਦਾਸ ਦੇ ਵਾਕਫ ਲੋਕ ਉੱਚਾ ਬੋਲਣ ਲੱਗ ਪਏ। ਮਹਿਲਾਂ ਵਾਲਿਆਂ ਦੇ ਪੰਡਿਤ ਕੁਸ਼ਾ ਘਾਟ ਸਨ, ਸਭ ਨੇ ਸਲਾਹ ਕੀਤੀ, ਤੜਕੇ ਪਹਿਲਾਂ ਪੰਡਿਤਾਂ ਦੇ ਜਾਵਾਂਗੇ, ਉੱਥੋਂ ਫਿਰ ਚੱਲਾਂਗੇ ਗੰਗਾ ਇਸ਼ਨਾਨ ਨੂੰ। ਭੀੜੀਆਂ ਭੀੜੀਆਂ ਗਲੀਆਂ 'ਚ ਲੰਘਣ ਨੂੰ ਕਿਧਰੇ ਥਾਂ ਨਹੀਂ ਸੀ। ਕੁਸ਼ਾ ਘਾਟ ਪੰਡਿਤਾਂ ਦੇ ਹੋ ਕੇ ਉਹ ਹਰ ਕੀ ਪੌੜੀ ਵੱਲ ਜਾਣ ਲੱਗੇ ਤਾਂ ਬੇਸ਼ੁਮਾਰ ਲੋਕਾਂ ਦੀ ਅੰਨੀ ਭੇਟ ਸੀ। ਉਹ ਗਿਣਤੀ 'ਚ 30 ਸੀ, ਬੁੜੇ ਬੁੜੀਆਂ, ਅੱਧਖੜ ਬੰਦੇ ਅਤੇ ਬਹੂਆਂ, ਜਵਾਕ ਵੀ ਸਨ। ਇੱਕ ਥਾਂ ਜਾ ਕੇ ਅਜਿਹਾ ਧੱਕਾ ਪਿਆ, ਕਿਸੇ ਦੇ ਕੋਈ ਵੱਸ ਨਾ ਰਿਹਾ। ਸਭ ਪੱਕੀਆਂ ਡਬਲ ਇੱਟਾਂ ਦੀ ਰੇਲ ਗੱਡੀ ਚੱਲਣਾਂਗੇ, ਇੱਕ ਦੂਜੇ 'ਤੇ ਡਿੱਗਦੇ ਗਏ, ਇੱਕ ਦੂਜੇ ਨੂੰ ਭੰਨਦੇ ਗਏ। ਕਿਧਰੇ ਵੀ ਕਿਸੇ ਦੇ ਕੋਈ ਵੱਸ ਨਹੀਂ ਸੀ। ਸਮਾਂ ਹੀ ਅਜਿਹਾ ਸੀ, ਸਥਾਨ ਹੀ ਅਜਿਹਾ ਸੀ। ਡਿੱਗਣ ਵਾਲਿਆਂ ਨੂੰ ਚੁੱਕਣ ਦੀ ਥਾਂ ਉਹਨਾਂ ਉੱਤੇ ਸਗੋਂ ਹੋਰ ਬੰਦੇ ਆ ਕੇ ਡਿੱਗਦੇ ਗਏ। ਜਿਹੜੇ ਦੱਬੇ ਗਏ ਬਸ ਦੱਬੇ ਗਏ, ਪਾਣੀ ਦੇ ਹੜ੍ਹ ਨੂੰ ਬੰਨ ਮਾਰ ਕੇ ਰੋਕਣ ਵਾਂਗ ਪਿਛਲੇ ਪੁਲ ਕੋਲ ਹੀ ਜਨਤਾ ਨੂੰ ਰੋਕ ਦਿੱਤਾ ਗਿਆ। ਪੁਲਿਸ ਡੰਡੇ ਮਾਰ ਰਹੀ ਸੀ, ਡਿੱਗੇ ਹੋਏ ਬੰਦੇ ਉਠਾਏ ਗਏ, ਬਹੁਤਿਆਂ ਨੂੰ ਪਾਣੀ ਪੀ ਕੇ ਸੁਰਤ ਆ ਗਈ, ਕਾਫੀ ਲੋਕਾਂ ਨੂੰ ਜੋ ਬੇਹੋਸ਼ ਸੀ ਹਸਪਤਾਲ ਲਿਜਾਇਆ ਗਿਆ, ਕੁਝ ਸਨ ਜੋ ਥਾਂ ਦੀ ਥਾਂ ਦਮ ਤੋੜ ਗਏ। ਇਹਨਾਂ 'ਚ ਵੱਡੀ ਉਮਰ ਦੇ ਲੋਕ ਬਹੁਤੇ ਸੀ, 17 ਬੰਦੇ ਮਾਰੇ ਗਏ। ਮ੍ਰਿਤਕਾਂ 'ਚ ਮਹੰਤ ਨੇਕ ਦਾਸ ਅਤੇ ਉਹਦੇ 4 ਸਾਥੀ ਹੋਰ ਸਨ, ਉਹਦਾ ਭਣੋਈਆ ਗੱਜਣ ਸਿੰਘ ਅਤੇ 2 ਆਦਮੀ ਅਤੇ 1 ਬੁੜੀ ਮਹਿਲਾ ਦੀ ਅੰਗ। ਪੰਜਾਂ ਉਸੇ ਟਰੱਕ 'ਚ ਪੰਜਾਂ ਦੀਆਂ ਲੋਥਾਂ ਮੰਡੀ ਪਹੁੰਚ ਗਈਆਂ। 3-4 ਬੰਦੇ ਟਰੱਕ ਨਾਲ ਆਏ, ਬਾਕੀ ਸਭ ਬੱਸਾਂ ਲੈ ਕੇ ਪਿੰਡ ਪਹੁੰਚੇ। ਮੰਡੀ ਤੋਂ ਗੱਜਣ ਦੀ ਲੋਥ ਜੋਗੀਪੁਰ ਪਹੁੰਚਾ ਦਿੱਤੀ ਗਈ, ਬਾਕੀ 4 ਲੋਥਾਂ ਲੈ ਕੇ ਟਰੱਕ ਮਹਿਲਾਂ ਨੂੰ ਚਲਾ ਗਿਆ। 5 ਮੌਤਾਂ ਸੁਣ ਕੇ ਇਲਾਕੇ 'ਚ ਤਰਥੱਲੀ ਮਚੀ ਹੋਈ ਸੀ। ਮਹਿਲਾਂ ਪਿੰਡ 'ਚ ਮਹੰਤ ਨੇਕ ਦਾਸ ਦੇ ਖਿਲਾਫ ਪ੍ਰਚਾਰ ਹੋ ਰਿਹਾ ਸੀ। ਦੱਸ ਬਈ, ਹਰਿਦੁਆਰ ਜਾਏ ਬਿਨਾਂ ਕੀ ਸਰਦਾ ਨਹੀਂ ਸੀ, ਚੱਕ ਕੇ ਲੈ ਗਿਆ ਪਿੰਡ ਨੂੰ, ਆਪ ਤਾਂ ਮਰਿਆ, ਦੂਜਿਆਂ ਨੂੰ ਵੀ ਮਰਵਾ ਕੇ ਆਇਆ, ਕੋਈ ਉਹਦਾ ਪੱਖ ਕਰਦਾ? ਉਹਨੇ ਤਾਂ ਭਾਈ ਧਰਮ ਦੇਖਿਆ, ਚਲੋ ਵੀ ਬਹਾਨੇ ਨਾਲ ਨਹਾਉਣ ਹੋ ਜੂ, ਊਂ ਕਿੱਥੇ ਜਾਇਆ ਜਾਂਦਾ ਇਕੱਲੇ ਤੋਂ ਇਕੱਲੇ ਬੰਦੇ ਤੋਂ, ਇਹ ਕੀ ਪਤਾ ਸੀ ਵੀ ਐਂ ਹੋ ਜੂ, ਹੋਰ ਦੁਨੀਆ ਕੀ ਜਾਂਦੀ ਨਹੀਂ। ਨੇਕ ਦਾਸ ਦਾ ਇਹਦੇ 'ਚ ਕੋਈ ਕਸੂਰ ਨਹੀਂ, ਕੋਈ ਹੋਰ ਆਖਦਾ, ਉਹਦਾ ਆਪਦਾ ਜੀ ਕਰਦਾ ਸੀ ਕਿਤੇ ਮਰਨ ਨੂੰ, ਉਹ ਤਾਂ ਭਲੇ ਖਾਤਰ ਲੈ ਕੇ ਗਿਆ, ਇਹ ਕੋਈ ਦੰਦ ਚੱਬੀ ਜਾਵੇ, ਭਲਾ ਇੰਨੇ ਇਕੱਠ 'ਚ ਜਾਏ ਬਗੈਰ ਝਾੜਾ ਨਹੀਂ ਉਤਰਦਾ ਯਾਰ, ਉੱਠ ਕੇ ਤੁਰ ਪੈਂਦੀ ਆ ਦੁਨੀਆ, ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ, ਨੇਕ ਕਮਾਈ ਕਰੇ, ਕਿਸੇ ਨਾਲ ਠੱਗੀ ਨਾ ਮਾਰੇ, ਰੱਬ ਨੂੰ ਯਾਦ ਰੱਖੇ, ਤੀਰਥ ਤਾਂ ਘਰੇ ਹੀ ਹੁੰਦਾ ਹੈ। ਜੋਗੀਪੁਰ ਦੋਵੇਂ ਬੁੜੀਆਂ ਦਾ ਬੁਰਾ ਹਾਲ ਸੀ। ਬਾਹਰਲੇ ਘਰ ਚੰਦ ਕੌਰ ਨੂੰ ਦੰਦਲਾਂ ਪੈ ਰਹੀਆਂ ਸੀ, ਅੰਦਰਲੇ ਘਰ ਪ੍ਰਤਾਪੀ ਨੂੰ। ਸਾਰੇ ਪਿੰਡ 'ਚ ਗੱਜਣ ਦਾ ਅਫਸੋਸ ਕੀਤਾ ਜਾ ਰਿਹਾ ਸੀ। ਹਰ ਕੋਈ ਆਖਦਾ ਵਿਚਾਰਾ ਭੰਗ ਦੇ ਭਾਣੇ ਮੁੱਗਿਆ, ਕੋਈ ਕਹਿੰਦਾ ਹੁਣੀ ਚੱਕ ਕੇ ਲੈ ਗਈ ਉੱਥੇ ਐਡੀ ਦੂਰ, ਉਹਦਾ ਹਰਿਦੁਆਰ ਜਾ ਕੇ ਮਰਨਾ ਹੀ ਲਿਖਿਆ ਸੀ ਧੁਰ ਦਰਗਾਹੋਂ, ਕੋਈ ਵਿਚਾਰ ਕਰਦਾ ਉਹ ਇਹਨਾਂ ਨੇ ਤਾਂ 3 ਨੇ ਮਰਨਾ ਸੀ, ਅਜੇ ਬੱਚਤ ਰਹਿ ਗਈ। ਸੁਣਿਆ ਪ੍ਰਤਾਪੀ ਅਤੇ ਚੰਦ ਕੌਰ ਵੀ ਜਾਣ ਨੂੰ ਕਹਿੰਦੀਆਂ ਸੀ, ਫਿਰ ਪਤਾ ਨਹੀਂ ਕੀ ਕਹਾਣੀ ਹੋ ਗਈ, ਇਹ ਜਾਂਦੀਆਂ ਹੀ, ਇਹ ਜਾਂਦੀਆਂ ਤਾਂ ਇਹਨਾਂ ਦੋਹਾਂ ਦੇ ਵੀ ਪੈ ਜਾਂਦੇ ਉੱਥੇ ਗੰਗਾ ਫੁੱਲ, ਐਵੇਂ ਭੇਟ ਚਾਲ ਹੈ, ਚੰਗਾ ਭਲਾ ਪਤਾ ਹੈ ਵੀ ਹਰ ਵਾਰੀ ਮਰਦੀ ਹੈ ਦੁਨੀਆ, ਚੁੱਪ ਕਰਕੇ ਆਪਦੇ ਘਰ ਬੈਠੋ, ਆਰਾਮ ਆਰਾਮ ਕਰੀ ਜਾਓ, ਕੀ ਲੈਣਾ ਭਲਾ ਤੀਰਥਾਂ ਤੋਂ, ਸੁਣਿਆ ਨਹੀਂ ਆਖੇ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਬਾਹਰ ਧੋਤੀ ਤੂੰਮੜੀ ਅੰਦਰ ਵਿਸਨਕੋਰ, ਕੋਈ ਗਿਆਨੀ ਬੰਦਾ ਉਪਦੇਸ਼ ਕਰਦਾ ਤੇ ਫਿਰ ਉਹ ਤੋੜਾ ਝਾੜਦਾ, ਮਨੋ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ,
ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਨ ਤਰਾਏ। ਚੰਦ ਕੌਰ ਨੂੰ ਗੱਜਣ ਦੀਆਂ ਦੰਦਲਾਂ ਪੈਂਦੀਆਂ ਸੀ। ਸੰਸਾਰ 'ਚ ਉਹੀ ਸੀ ਉਹਦਾ ਸਭ ਕੁਛ। ਉਹਦਾ ਭਰਾ ਕੋਈ ਨਹੀਂ ਸੀ। ਭੈਣਾਂ ਪਿਓ ਦੀ ਜ਼ਮੀਨ ਵੇਚ ਕੇ ਆਪੋ ਆਪਣੇ ਟਿਕਾਣੇ ਲੱਗੀਆਂ। ਪਹਿਲਾਂ ਤਾਂ ਉਹ ਕੁਝ ਤਿਓ ਹੈਗਾ ਸੀ, ਪਰ ਉਹ ਵੀ ਨਹੀਂ ਰਿਹਾ। ਚੰਦ ਕੌਰ ਦੀ ਆਪਣੀ ਕੋਈ ਔਲਾਦ ਨਹੀਂ ਸੀ, ਨਾ ਉਹਦੇ ਨਾ ਕੋਈ ਜ਼ਮੀਨ ਜਾਇਦਾਦ ਸੀ। ਉਹ ਤਾਂ ਹੁਣ ਇਕੱਲੀ ਰਹਿ ਗਈ ਸੀ। ਭਾਈ ਭਤੀਜੇ ਦੇ ਭਾਣਜੇ ਭਾਣਜੀਆਂ ਤਾਦੀ ਲਵੇ ਲੱਗਦੇ ਆ, ਜੇ ਅਗਾਂਹ ਕੁਝ ਖਾਣ ਪੀਣ ਨੂੰ ਦਿਸਦਾ ਹੋਵੇ। ਉਹਦੀ ਕੋਈ ਭੈਣ ਅਤੇ ਨਾ ਉਹਦਾ ਕੋਈ ਭਾਣਜਾ ਭਾਣਜੀ ਉਹਨੂੰ ਕਦੀ ਮਿਲਣ ਆਇਆ ਸੀ। ਗੱਜਣ ਤੋਂ ਬਾਅਦ ਹੁਣ ਉਹਦਾ ਕੋਈ ਨਹੀਂ ਸੀ। ਗੁਰਦੇਵ ਜਾਂ ਉਹਦੀ ਬਹੂ ਉਹਦੇ ਕੀ ਲੱਗਦੇ ਸੀ, ਉਹ ਵੀ ਗੱਜਣ ਕਰਕੇ ਹੀ ਸੀ। ਗੱਜਣ ਤੋਂ ਬਾਅਦ ਚੰਦ ਕੌਰ ਇੱਕ ਰੁੰਡ ਮੁੰਡ ਰੁੱਖ ਬਣ ਕੇ ਰਹਿ ਗਈ। ਉਹਦੀ ਛਾਂ ਕਿਧਰੇ ਵੀ ਨਹੀਂ ਸੀ। ਉਹਨੂੰ ਦੰਦਲਾਂ ਪੈਂਦੀਆਂ ਕਿ ਹੁਣ ਉਹਦਾ ਕੀ ਬਣੇਗਾ। ਗੁਰਦੇਵ ਉਹਨੂੰ ਗੁੱਤਣੀਓਂ ਫੜ ਕੇ ਘਰੋਂ ਬਾਹਰ ਕਰ ਦਏਗਾ। ਉਹ ਕਿਸੇ ਦੀ ਵੀ ਨਹੀਂ ਰਹਿ ਗਈ। ਪੇਕੀ ਉਹਦਾ ਕੋਈ ਟਿਕਾਣਾ ਨਹੀਂ। ਗੱਜਣ ਮਰਨ ਬਾਅਦ ਉਹਦੇ ਲਈ ਸੰਸਾਰ 'ਤੇ ਡੂੰਘਾ ਅੰਧਕਾਰ ਛਾ ਚੁੱਕਿਆ ਸੀ। ਗੱਜਣ ਦਾ ਭੋਗ ਪੈਣ ਤੱਕ ਸਭ ਠੀਕ ਠਾਕ ਚੱਲਦਾ ਰਿਹਾ। ਰਿਸ਼ਤੇਦਾਰ ਆਉਂਦੇ, ਪਿੰਡ ਦੀਆਂ ਬੁੜੀਆਂ ਆਉਂਦੀਆਂ, ਉਹਦੇ ਕੋਲ ਬੈਠ ਕੇ ਸਭ ਗੱਜਣ ਦਾ ਅਫਸੋਸ ਕਰਦੇ। ਗੁਰਦੇਵ ਅਤੇ ਰਤਨੋ ਉਹਨੂੰ ਉਵੇਂ ਜਿਵੇਂ ਪੁੱਛਦੇ ਉਹ ਤੋਂ ਸਲਾਹਾਂ ਲੈਂਦੇ। ਗੁਰਦੇਵ ਦੇ ਜਵਾਕ ਪਹਿਲਾਂ ਵਾਂਗ ਹੀ ਲਾਡ ਕਰਦੇ, ਉਹਦੀ ਗੋਦੀ 'ਚ ਆ ਕੇ ਬੈਠਦੇ। ਲੱਗਦਾ ਸੀ ਜਿਵੇਂ ਕੁਛ ਵੀ ਨਹੀਂ ਬਦਲਿਆ, ਕੁਝ ਵੀ ਨਹੀਂ ਬਦਲੇਗਾ। ਪਰ ਚੰਦ ਕੌਰ ਸਿਆਣੀ ਸੀ, ਉਹ ਆਪਣੀ ਉਮਰ ਖਾ ਚੁੱਕੀ ਸੀ। ਉਹਨੂੰ ਸਭ ਪਤਾ ਸੀ ਭਵਿੱਖ 'ਚ ਕੀ ਹੋਣ ਵਾਲਾ ਹੈ। ਉਹ ਗੁੰਮ ਸੁੰਮ ਹੋ ਜਾਂਦੀ, ਬੈਠੀ ਦੀ ਬੈਠੀ ਰਹਿ ਜਾਂਦੀ। ਗੁਰਦੇਵ ਉਹਨੂੰ ਦਿਲਾਸਾ ਦਿੰਦਾ, ਰਤਨੋਂ ਉਹਦਾ ਦਿਲ ਧਰਾਉਂਦੀ, ਆਖਦੇ ਬੇਬੇ ਅਸੀਂ ਤੈਨੂੰ ਉਵੇਂ ਰੱਖਾਂਗੇ, ਅਸਲੀ ਮਾਂ ਤਾਂ ਸਾਡੀ ਤੂੰ ਹੀ ਹੈ, ਤੂੰ ਸਾਨੂੰ ਸਭ ਕੁਛ ਬਣਾ ਕੇ ਦਿੱਤਾ, ਅਸੀਂ ਆਪਣੇ ਪਿਓ ਦੀ ਆਤਮਾ ਨੂੰ ਤੜਫਾਉਂਦੇ ਨਹੀਂ, ਤੂੰ ਭੋਰਾ ਭਰ ਵੀ ਸੰਸਾ ਚਿੱਤ ਨੂੰ ਨਾ ਲੈ। ਚੰਦ ਕੌਰ ਨੂੰ ਮੁੰਡੇ ਬਹੂ ਦੀਆਂ ਗੱਲਾਂ 'ਤੇ ਯਕੀਨ ਆਉਂਦਾ, ਬਹੁਤ ਆਉਂਦਾ, ਪਰ ਯਕੀਨ ਡੱਕਾ ਵੀ ਨਹੀਂ ਆਉਂਦਾ ਸੀ। ਪ੍ਰਤਾਪੀ ਨੂੰ ਗੱਜਣ ਦੀਆਂ ਨਹੀਂ, ਨੇਕਦਾਸ ਦੀਆਂ ਦੰਦਲਾਂ ਪੈਂਦੀਆਂ। ਉਹਦਾ ਪਿਓ ਵਰਗਾ ਭਰਾ, ਉਹਦੇ ਦੁੱਖਾਂ ਸੁੱਖਾਂ ਦਾ ਸੀਰੀ, ਉਹਦਾ ਕਿੰਨਾ ਪਤਾ ਰੱਖਦਾ। ਉਹ ਜਦੋਂ ਮਹਿਲਾਂ ਗਈ ਸੀ, ਉਹਨੇ ਉਹਦੇ ਨਾਲ ਕਿੰਨੀਆਂ ਗੱਲਾਂ ਕੀਤੀਆਂ, ਕਿੰਨਾ ਮਜ਼ਾਕੀਆ ਸੁਭਾਅ ਸੀ ਉਹਦਾ। ਦਵਾਈਆਂ ਦਿੱਤੀਆਂ, ਨਾਲ ਜਾ ਕੇ ਮੰਡੀਓਂ ਐਨ ਕਲਵਾਈ, ਖੁੰਡੀ ਵੀ ਲੈ ਕੇ ਦੇ ਗਿਆ। ਫਿਰ ਪਤਾ ਕਰਨ ਆਇਆ ਕਿੰਨਾ ਮੋਹ ਕਰਦਾ ਸੀ। ਪਹਿਲਾਂ ਕਦੇ ਉਹਨੇ ਇੰਨਾ ਮੋਹ ਨਹੀਂ ਦਿਖਾਇਆ ਸੀ। ਹੁਣ ਜਿਵੇਂ ਉਹਨੂੰ ਪਤਾ ਹੋਵੇ ਕਿ ਉਹਨੇ ਮੁੱਕ ਜਾਣਾ, ਆਖਰ ਦਾ ਮੋਹ ਦਿਖਾ ਗਿਆ, ਆਖਰ ਦੀਆਂ ਗੱਲਾਂ ਕਰ ਗਿਆ। ਪ੍ਰਤਾਪੀ ਸੋਚਦੀ ਜੇ ਉਹਦੇ ਨਾਲ ਹਰਿਦੁਆਰ ਨੂੰ ਵਗ ਜਾਂਦੀ ਤਾਂ ਚੰਗਾ ਸੀ, ਉਹ ਵੀ ਉਹਦੇ ਨਾਲ ਹੀ ਮੁੱਕ ਜਾਂਦੀ। ਪਰ ਉਹ ਕਾਹਨੂੰ ਮੁੱਕਦੀ, ਉਹਨੇ ਦੁੱਖ ਦੇਖਣੇ ਨੇ ਅਜੇ। ਉਹ ਹਰਿਦੁਆਰ ਜਾਂਦੀ ਤਾਂ ਮਰਦੀ ਨਹੀਂ ਸੀ, ਉਹ ਨਾਲ ਹੋਣ ਕਰਕੇ ਫਿਰ ਨੇਕਦਾਸ ਨੇ ਵੀ ਮਰਨਾ ਨਹੀਂ ਸੀ। ਉਹਨੂੰ ਯਾਦ ਆਉਂਦਾ ਤਾਂ ਉਹਦੀਆਂ ਭੁੱਬਾਂ ਨਿਕਲ ਜਾਂਦੀਆਂ। ਉਹ ਹਰਿਦੁਆਰ ਉਹਨੂੰ ਨਾਲ ਲਿਜਾਣ ਲਈ ਕਿੰਨਾ ਆਖ ਰਿਹਾ ਸੀ। ਪਿੰਡ ਦੇ ਲੋਕ ਤੇ ਰਿਸ਼ਤੇਦਾਰ ਬਹੁਤਾ ਕਰਕੇ ਬਾਹਰਲੇ ਘਰ ਜਾਂਦੇ, ਉੱਥੇ ਜਾ ਕੇ ਗੱਜਣ ਦਾ ਅਫਸੋਸ ਕਰਦੇ। ਲਗਭਗ ਸਾਰੇ ਰਿਸ਼ਤੇਦਾਰ ਅੰਦਰਲੇ ਘਰ ਵੀ ਗਏ, ਪ੍ਰਤਾਪੀ ਕੋਲ ਗੱਜਣ ਤੇ ਨੇਕਦਾਸ ਦਾ ਅਫਸੋਸ ਕੀਤਾ। ਪਰ ਪਿੰਡ ਦੇ ਲੋਕ ਪ੍ਰਤਾਪੀ ਕੋਲ ਉਹੀ ਗਏ ਜਿਨ੍ਹਾਂ ਦਾ ਉਹਦੇ ਨਾਲ ਕੋਈ ਖਾਸ ਲਗਾਓ ਸੀ, ਕੋਈ ਖਾਸ ਹਮਦਰਦੀ ਸੀ। ਭੋਗ ਤੱਕ ਪ੍ਰਤਾਪੀ ਨੇ ਵੀ ਅੰਦਰਲੇ ਘਰ ਸੱਤਰ ਬਚਾਈ ਰੱਖਿਆ। ਆਏ ਗਏ ਨਾਲ ਬਹੁਤੀਆਂ ਗੱਲਾਂ ਨੇਕਦਾਸ ਦੀਆਂ ਕਰਦੀ, ਗੱਜਣ ਦੀ ਇੱਕ ਗੱਲ ਵੀ ਨਹੀਂ। ਗੱਜਣ ਦੀਆਂ ਗੱਲਾਂ ਤਾਂ ਲੋਕ ਹੀ ਕਰਦੇ, ਉਹ ਸੁਣਦੀ ਰਹਿੰਦੀ, ਗੱਜਣ ਬਾਰੇ ਮੂੰਹੋਂ ਕੁਛ ਨਹੀਂ ਬੋਲਦੀ ਸੀ। ਪ੍ਰਤਾਪੀ ਨੂੰ ਗੱਜਣ ਮਰੇ ਦਾ ਕੋਈ ਅਫਸੋਸ ਨਹੀਂ ਸੀ, ਉਹ ਤਾਂ ਉਹਦੇ ਲਈ ਜਿਉਂਦਾ ਵੀ ਮਰਿਆ ਵਰਗਾ ਸੀ। ਗੱਜਣ ਨੇ ਵੀ ਤਾਂ ਉਹਨੂੰ ਜਿਉਂਦੀ ਨੂੰ ਹੀ ਮਾਰ ਰੱਖਿਆ ਸੀ, ਤਿਆਗ ਰੱਖਿਆ ਸੀ, ਉਹਦੀ ਬਾਤ ਵੀ ਨਹੀਂ ਪੁੱਛਦਾ ਸੀ ਉਹ। ਪ੍ਰਤਾਪੀ ਨੂੰ ਪਿਛਲੀਆਂ ਗੱਲਾਂ ਯਾਦ ਆਉਂਦੀਆਂ। ਧਰਮਦਾਸ ਨੇ ਇੱਕ ਉਹਦੇ ਨਾਲ ਧੱਕਾ ਕੀਤਾ ਸੀ, ਉਹਨੂੰ ਲੱਗਦਾ ਜਿਵੇਂ ਗੱਜਣ ਉਹਦੇ ਨਾਲ ਸਾਰੀ ਉਮਰ ਹੀ ਧੱਕਾ ਕਰਦਾ ਰਿਹਾ। ਧਰਮਦਾਸ ਤੇ ਗੱਜਣ ਉਹਦੇ ਨਾਲ ਉਹਦੇ ਲਈ ਇੱਕੋ ਸੀ, ਸਗੋਂ ਗੱਜਣ ਮੁੱਕੇ ਤੋਂ ਉਹਨੂੰ ਅੰਦਰ ਦੂਰ ਕਿਤੇ ਖੁਸ਼ੀ ਹੁੰਦੀ। ਨੇਕਦਾਸ ਦਾ ਮਰਨਾ ਯਾਦ ਆਉਂਦਾ ਤਾਂ ਉਹਦੀ ਸੁੱਧ ਬੁੱਧ ਮਾਰੀ ਜਾਂਦੀ, ਉਹ ਗੁੰਮ ਹੋ ਜਾਂਦੀ। ਜਦੋਂ ਗੱਜਣ ਦਾ ਮਰਨਾ ਯਾਦ ਆਉਂਦਾ ਤਾਂ ਉਹਦੇ ਦਿਮਾਗ 'ਚ ਜਿਵੇਂ ਬਿਜਲੀ ਦੇ ਲਾਟੂ ਜਿਹਾ ਚਾਨਣ ਹੋ ਜਾਂਦਾ ਹੋਵੇ। ਅਸਲ 'ਚ ਇਹ ਚਾਨਣ ਗੱਜਣ ਦੇ ਮੁੱਕਣ ਕਰਕੇ ਘੱਟ ਸੀ, ਚੰਦ ਕੁਰ ਕਰਕੇ ਬਹੁਤਾ ਸੀ। ਉਹ ਆਪਣੇ ਮਨ 'ਚ ਹੀ ਹੰਮਾ ਕਰਦੀ, ਹੁਣ ਤੇਰਾ ਕੀ ਰਹਿ ਗਿਆ, ਨਹੀਂ ਹੈਂਸਿਆਰੀਏ, ਤੇਰਾ ਤਾਂ ਸੰਸਾਰ ਖਾਲੀ ਹੋ ਗਿਆ। ਜਿਹਦੇ ਕਰਕੇ ਤੜਾ ਮਾਰਦੀ ਸੀ, ਚੌੜੀ ਹੋ ਬਹਿੰਦੀ, ਉਹ ਤਾਂ ਹੈ ਨਹੀਂ। ਬਾਕੀ ਰਹਿ ਗਏ ਗੱਜਣ ਦੇ ਦੋ ਪੁੱਤ ਅਤੇ ਉਹਦੀ ਜ਼ਮੀਨ। ਪੁੱਤ ਤਾਂ ਹੁਣ ਮੇਰੇ ਨੇ, ਜ਼ਮੀਨ ਮੇਰੇ ਪੁੱਤਾਂ ਦੀ। ਆਦਮੀ ਮੁੱਕ ਗਿਆ, ਤੇਰਾ ਮੁੱਕ ਗਿਆ, ਹੋ ਮੇਰਾ ਨਹੀਂ, ਮੇਰਾ ਤਾਂ ਉਹ ਜਿਉਂਦਾ ਹੀ ਮੁੱਕਿਆ ਸੀ। ਮੁੰਡਾ ਅਤੇ ਬਹੂ ਆਖਰ ਮੇਰੇ ਨੂੰਹਾਂ ਪੁੱਤ ਨੇ, ਤੂੰ ਜੱਫਾ ਮਾਰੀ ਰੱਖ ਉਹਨਾਂ ਨੂੰ ਜਿੰਨਾ ਚਿਰ ਮਾਰ ਸਕਦੀ ਹੈ। ਭੋਗ ਵਾਲੇ ਦਿਨ ਲੋਕਾਂ ਦੀ ਹਮਦਰਦੀ ਦੋਵਾਂ ਨਾਲ ਸੀ। ਕੋਈ ਆਖਦਾ ਇਹਦਾ ਤਿਆਗ ਦੇਖ ਵਿਚਾਰੀ ਪ੍ਰਤਾਪੀ ਦਾ, ਮਨੁੱਖ ਇਹਦਾ, ਪੁੱਤ ਇਹਦਾ, ਜਿਉਂਦੀ ਤੋਂ ਹੀ ਖੋਹ ਲੈ, ਖੋਹਲੇ ਦੋਵੇਂ, ਇਹਨੇ ਤਾਂ ਮਾੜੇ ਕਰਮਾਂ ਵਾਲੀ ਨੇ ਫਕੀਰੀ ਭੋਗੀ।
ਦੂਜਾ ਬੋਲਦਾ, ਹੁਣ ਵੀ ਤਾਂ ਇਹਦਾ ਹੀ ਹੈ ਸਭ ਕੁਛ, ਪੋਤੇ ਦੀ, ਇਹਦੇ ਜ਼ਮੀਨ ਪੁੱਤਾਂ ਦੀ, ਚੰਦ ਕੁਰ ਦਾ ਕੀ ਰਹਿ ਗਿਆ ਹੁਣ? ਹੋਰ ਕੋਈ ਚੰਦ ਕੁਰ ਦਾ ਪੱਖ ਲੈਂਦਾ? ਹੁਣ ਇਹਦੀ ਜੂਨ ਬੁਰੀ ਭਾਈ, ਉਸੇ ਨਾਲ ਸੀ ਸਭ ਕੁਛ, ਇਹਦੀ ਕੁਰਬਾਨੀ ਵੱਡੀ ਹੈ ਜੇ ਦੇਖੀਏ। ਆਪਦਾ ਸਭ ਗੱਜਣ ਨੂੰ ਦੇ ਦਿੱਤਾ, ਇਹ ਵਿਚਾਰੀ ਤਾਂ ਬਸ ਹੁਣ ਦੋ ਟਿੱਕੀਆਂ ਦੀ ਭਾਈਵਾਲ ਹੈ। ਹੋਰ ਕੋਈ ਆਖਦਾ, ਇਹਨੂੰ ਕੀ ਪਤਾ ਸੀ ਵੀ ਆਹ ਦਿਨ ਆਉਣਗੇ। ਉੱਠ ਕੇ ਤੁਰ ਆਈ ਗੱਜਣ ਨਾਲ। ਅਸਲ 'ਚ ਚੰਦ ਕੁਰ ਦੀ ਮਾਂ ਨੇ ਬੇਅਕਲੀ ਕੀਤੀ, ਜਿਹੜਾ ਇਹਨੂੰ ਗੱਜਣ ਦੇ ਮਗਰ ਲਾ ਦਿੱਤਾ। ਇਹਨੂੰ ਕਿਤੇ ਹੋਰ ਬਿਠਾਉਂਦੀ ਜਿੱਥੇ ਇਹਦੀ ਕਦਰ ਪੈਂਦੀ, ਇੱਥੇ ਤਾਂ ਹੁਣ ਆਹ ਰਹਿ ਗਈ ਰੇਰੂ ਜੰਡ। ਭਾਈ ਗੁਰਦੇਵ, ਜੇ ਅਕਲ ਕਰੂ ਤਾਂ ਚੰਦ ਕੁਰ ਨੂੰ ਉਵੇਂ ਜਿਵੇਂ ਰੱਖੂ, ਇਹਦਾ ਪਾਪ ਮਾਰਜੂ, ਨਹੀਂ ਤਾਂ ਹੁਣ ਉਹਨੂੰ ਵੀ ਲਾਵੇ ਗੱਲ ਆਪਦੀ ਸਕੀ ਮਾਂ ਪ੍ਰਤਾਪੀ ਨੂੰ। ਦੇਖਿਆ ਜਾਏ ਤਾਂ ਉਹਦਾ ਕੌਣ ਹੈ? ਆਦਮੀ ਨੇ ਤਾਂ ਪਰਾਂ ਬਟਿਰਕ ਰੱਖੀ, ਹੁਣ ਪੁੱਤ ਤਾਂ ਨਹੀਂ ਦਿੰਦਾ ਉਹਨੂੰ ਪਿੱਛੇ ਸਿੜਦਾ। ਭੋਗ ਤੋਂ ਬਾਅਦ ਜਿਹੜਾ ਵੀ ਕੋਈ ਗੁਰਦੇਵ ਨੂੰ ਮਿਲ ਕੇ ਜਾਂਦਾ ਇਹੀ ਆਖਦਾ, ਚੰਗਾ ਭਾਈ ਗੁਰਦੇਵ, ਹੁਣ ਤੇਰੇ ਮੋਢਿਆਂ 'ਤੇ ਆ ਪਿਆ ਕਬੀਲਦਾਰੀ ਦਾ ਸਾਰਾ ਭਾਰ, ਆਪਦੀ ਸਮਝ ਨਾਲ ਚੱਲੀ ਭਾਈ, ਹੁਣ ਤੂੰ ਹੀ ਘਰ ਦਾ ਮੁੱਖ ਹੈ। ਕੋਈ ਆਖਦਾ, ਮਾਸੀ ਨੂੰ ਉਵੇਂ ਜਿਵੇਂ ਰੱਖੀ ਭਾਈ, ਇਹਦਾ ਹੁਣ ਕੌਣ ਹੈ? ਤੂੰ ਹੀ ਹੈ, ਹੋਰ ਕੋਈ ਸੁਝਾ ਦਿੰਦਾ? ਠੀਕ ਹੈ, ਮਾਸੀ ਨੇ ਸਭ ਦਿੱਤਾ ਤੈਨੂੰ, ਪਰ ਭਾਈ ਜੀ ਨੇ ਜਨਮ ਦਿੱਤਾ, ਉਹਦੇ ਕੰਨੀ ਵੀ ਝਾਕੀ, ਉਹਦੀ ਸੇਵਾ ਕਰੀ, ਤੈਨੂੰ ਉਹਦਾ ਪੁੰਨ ਤਾਰਜੂ। ਭੋਗ ਲੰਘੇ ਤੋਂ ਕਈ ਦਿਨ ਬਾਅਦ ਤੱਕ ਗੁਰਦੇਵ ਘਰ ਹੁੰਦਾ ਜਾਂ ਖੇਤ ਸੋਚਦਾ ਰਹਿੰਦਾ। ਉਹਦੀ ਮਾਂ ਪ੍ਰਤਾਪੀ ਉਹਦੀ ਆਪਣੀ ਮਾਂ ਹੈ, ਉਹਨੇ ਜਨਮ ਦਿੱਤਾ ਸੀ, ਜੱਗ ਦਿਖਾਇਆ, ਉਹਦੀ ਸੇਵਾ ਉਹਦਾ ਫਰਜ਼ ਬਣਦਾ ਹੈ। ਕੋਈ ਵੀ ਸੋਚਦਾ ਇੱਕ ਮਾਂ ਜਨਮ ਦੇਣ ਵਾਲੀ ਹੁੰਦੀ ਹੈ, ਇੱਕ ਮਾਂ ਪਾਲਣ ਵਾਲੀ। ਉਹਦੀ ਮਾਸੀ ਚੰਦ ਕੌਰ ਮਾਂ ਪ੍ਰਤਾਪੀ ਨਾਲੋਂ ਕਿਵੇਂ ਵੀ ਘੱਟ ਨਹੀਂ, ਉਹਨੇ ਉਹਨੂੰ ਪਾਲਿਆ ਚਾਹੇ ਨਹੀਂ, ਪਰ ਕਸਰ ਵੀ ਨਹੀਂ ਛੱਡੀ। ਆਪਣੇ ਹਿੱਸੇ ਦੀ ਜ਼ਮੀਨ ਤੇ ਪੇਕਿਆਂ ਤੋਂ ਲਿਆਂਦਾ ਰੁਪਈਆ, ਜਿਹਦੇ ਨਾਲ ਬਾਹਮਣ ਵਾਲੇ 4 ਕਿੱਲੇ ਖਰੀਦੇ, ਸਭ ਬਾਪੂ ਦੇ ਨਾਂ ਕਰਾ ਤਾ। ਬਾਪੂ ਦੇ ਨਾਂ ਕਰਾਇਆ ਆਖਰ ਨੂੰ ਉਹਨਾਂ ਦੇ ਹੀ ਹੈ, ਦੋਵੇਂ ਭਾਈਆਂ ਦਾ। ਇਹਦਾ ਵਿਚਾਰੀ ਦਾ ਜੱਗ 'ਚ ਹੋਰ ਕੌਣ ਹੈ? ਇੱਕ ਮੈਂ ਹਾਂ, ਅਸਲੀ ਪੁੰਨ ਤਾਂ ਮਾਸੀ ਦੀ ਸੇਵਾ ਦਾ ਮਿਲੇਗਾ। ਜੇ ਇੱਥੇ ਕੋਈ ਨਹੀਂ ਦੇਖਦਾ ਤਾਂ ਉੱਤੇ ਰੱਬ ਤਾਂ ਸਭ ਦੇਖਦਾ, ਸਭ ਪਰਖਦਾ। ਘਰ ਦਾ ਕਾਰੋਬਾਰ ਪਹਿਲਾਂ ਵਾਂਗ ਹੀ ਚੱਲ ਰਿਹਾ ਸੀ, ਚੰਦ ਕੁਰ ਦਾ ਘਰ ਵਿੱਚ ਉਹੀ ਮਾਣ ਤਾਨ ਸੀ। ਉੱਧਰਲੇ ਘਰ ਪ੍ਰਤਾਪੀ ਉਵੇਂ ਹੀ ਰਹਿ ਰਹੀ ਸੀ, ਆਪ ਰੋਟੀਆਂ ਪਕਾਉਂਦੀ, ਆਪ ਹੀ ਸਾਰਾ ਕਰਦੀ, ਪਹਿਲਾਂ ਵਾਂਗ ਹੀ ਉਹਨੂੰ ਬਾਹਰਲੇ ਘਰੋਂ ਦੁੱਧ ਜਾਂਦਾ, ਭੰਤੋ ਦੋਵੇਂ ਵੇਲੇ ਦੁੱਧ ਦੀ ਗੜਵੀ ਦੇ ਜਾਂਦੀ। ਗੱਜਣ ਮਰੇ ਤੋਂ ਜਿਵੇਂ ਕੁਝ ਵੀ ਨਾ ਵਿਗੜਿਆ ਹੋਵੇ, ਕੁਛ ਵੀ ਨਵਾਂ ਨਹੀਂ ਵਾਪਰ ਰਿਹਾ ਸੀ। ਬਾਹਮਣ ਵਾਲੇ ਟੱਕ 4 ਕਿੱਲੇ ਦੀ ਉਹ ਹੁਣ ਵੀ ਮਾਲਕ ਸੀ, ਉਹਦੀ ਪੈਦਾਇਸ਼ ਖਾਂਦੀ, ਗੁਰਦੇਵ ਹੀ ਉਹਨੂੰ ਹਿੱਸੇ ਤੇ ਵਾਹੁੰਦਾ ਬੀਜਦਾ। ਅੰਗ 51 ਭੋਗ ਤੋਂ ਅਗਲੇ ਦਿਨ ਵੀ ਗੁਰਦੇਵ ਨੇ ਹਰਦੇਵ ਨੂੰ ਰੱਖ ਲਿਆ। ਰਤਨੋ ਮਨਜੀਤ ਦੇ ਖੇੜੇ ਪੈ ਗਏ, ਤੁਸੀਂ ਊਂ ਤਾਂ ਆਉਂਦੇ ਜਾਂਦੇ ਨਹੀਂ, ਹੁਣ ਆਏ ਹੋ ਤਾਂ ਇੱਕ ਰਾਤ ਹੋਰ ਕੱਟੋ, ਕੱਠ ਵੱਠ 'ਚ ਗੱਲ ਤਾਂ ਕੋਈ ਹੋਈ ਨਹੀਂ। ਹੁਣ ਭਾਂਡਾ ਟੀਂਡਾ ਕੁੱਲ ਚੀਜ਼ ਵਸਤ ਮੁੜ ਗਈ ਲੋਕਾਂ ਦੀ, ਸਾਰਾ ਕੰਮ ਮੁੱਕ ਗਿਆ, ਅੱਜ ਰਾਤ ਨੂੰ ਆਰਾਮ ਨਾਲ ਬੈਠ ਕੇ ਗੱਲਾਂ ਕਰਾਂਗੇ। ਜਗਰੂਪ ਜਾਣ ਦਾ ਨਾਂ ਨਹੀਂ ਲੈਂਦਾ ਸੀ, ਉਹ ਜਵਾਕਾਂ 'ਚ ਪੂਰਾ ਪਰਚਿਆ ਹੋਇਆ ਸੀ। ਛਿੰਦਰਾ ਉਹਨੂੰ ਨਵੀਆਂ ਖੇਡਾਂ ਸਿਖਾਉਂਦਾ, ਲੱਕੜ ਦੇ ਟਰੈਕਟਰ ਨੂੰ ਛੁੱਕ ਛੁੱਕ ਕਰਕੇ ਚਲਾਉਂਦਾ, ਟਰੈਕਟਰ ਮਗਰ ਟਰਾਲੀ ਜੋੜ ਕੇ ਖੇਤਾਂ 'ਚ ਖਾਦ ਪਾਉਂਦਾ। ਉਹਨੇ ਘਰ ਬਣਾਇਆ ਹੁੰਦਾ ਡੰਗਰਾਂ ਵਾਲਾ, ਬਾਹਰਲਾ ਘਰ ਵੀ ਜਿੱਥੇ ਟਰੈਕਟਰ ਟਰਾਲੀ ਖੜ੍ਹਦੇ, ਖੇਤ ਬਣਾਏ ਹੁੰਦੇ ਜਿਨ੍ਹਾਂ 'ਚ ਕਿਆਰੇ ਕੱਢੇ ਹੁੰਦੇ, ਵੱਟਾਂ ਪਾਈਆਂ ਹੁੰਦੀਆਂ, ਖੇਤ 'ਚ ਇੱਕ ਪਾਸੇ ਪੀਟਰ ਇੰਜਣ ਵਾਲਾ ਕੋਠਾ ਵੀ। ਭੰਤੋ ਤਾਂ ਹੁਣ ਸਿਆਣੀ ਹੋ ਗਈ ਸੀ, ਮੀਤੋ ਦੋਵੇਂ ਮੁੰਡਿਆਂ ਦਾ ਸਾਥ ਦਿੰਦੀ, ਇਸ ਬਹਾਨੇ ਆਪ ਵੀ ਖੇਡ ਰਹੀ ਹੁੰਦੀ। ਗੱਜਣ ਦੇ ਭੋਗ ਤੇ ਬਹੁਤ ਇਕੱਠ ਸੀ, ਪਿੰਡ ਦੇ ਲੋਕਾਂ ਤੇ ਰਿਸ਼ਤੇਦਾਰਾਂ ਦਾ, ਸਭ ਲਈ ਅੰਨ ਪਾਣੀ ਦਾ ਬੰਦੋਬਸਤ ਕੀਤਾ ਗਿਆ। ਲੱਡੂ ਪੱਕੇ, ਰੋਟੀ ਨਾਲ ਜਲੇਬੀਆਂ ਦਿੱਤੀਆਂ ਗਈਆਂ, ਬਹੁਤ ਖਰਚ ਆ ਗਿਆ। ਇਹ ਸਾਰਾ ਖਰਚ ਗੁਰਦੇਵ ਨੇ ਕੀਤਾ, ਖਰਚ ਕਰਨ ਦਾ ਉਸੇ ਦਾ ਫਰਜ਼ ਬਣਦਾ ਸੀ, ਜ਼ਮੀਨ ਦੀ ਸਾਰੀ ਪੈਦਾਵਾਰ ਉਹੀ ਖਾਂਦਾ, ਉਹਦੇ ਹੱਥ ਮੱਥੇ ਸੀ ਘਰ ਦੀ ਸਾਰੀ ਕਬੀਲਦਾਰੀ। ਹਰਦੇਵ ਨੂੰ ਤਾਂ ਹਰ ਵਰੇ ਸਿਰਫ 4 ਬੋਰੀਆਂ ਕਣਕ ਦੀਆਂ ਭੇਜ ਦਿੰਦੇ, ਹੋਰ ਕੁਛ ਨਹੀਂ। ਹਰਦੇਵ ਪਟਿਆਲੇ ਆਪਣੀ ਕਬੀਲਦਾਰੀ ਆਪਣੇ ਸਿਰ ਤੇ ਚਲਾ ਰਿਹਾ ਸੀ, ਉਹ ਤਾਂ ਆਪਣਾ ਆਪ ਕਰਦਾ ਸਭ ਕੁਛ। ਪਲਾਟ ਲੈਣ ਵੇਲੇ 10,000 ਰੁਪਇਆ ਲੈ ਗਿਆ, ਸੋ ਲੈ ਗਿਆ, ਹੋਰ ਪੈਸੇ ਧੇਲੇ ਦਾ ਉਹਨੂੰ ਕੋਈ ਸਹਾਰਾ ਨਹੀਂ ਸੀ। ਉਹਨੇ ਤਾਂ ਆਪਣਾ ਵਿਆਹ ਵੀ ਆਪ ਕੀਤਾ ਸੀ, ਜਿਵੇਂ ਕਹਿੰਦੇ ਹੁੰਦੇ ਨੇ ਆਪਣਾ ਸਿਰ ਆਪ ਗੁੰਦਿਆ। ਹੁਣ ਗੱਜਣ ਦੇ ਭੋਗ ਵੇਲੇ ਗੁਰਦੇਵ ਨੇ ਨਾ ਉਹ ਤੋਂ ਕੁਛ ਮੰਗਿਆ, ਨਾ ਹਰਦੇਵ ਨੇ ਆਪਣੇ ਆਪ ਕੁਛ ਦਿੱਤਾ। ਰਾਤ ਨੂੰ ਰੋਟੀ ਟੁੱਕ ਖਾ ਕੇ ਸਾਰਾ ਟੱਬਰ ਬੈਠ ਗਿਆ, ਉਹ ਗੱਲਾਂ ਕਰਨ ਲੱਗੇ। ਚੰਦ ਕੁਰ ਥੋੜ੍ਹਾ ਚਿਰ ਹੀ ਬੈਠ ਸਕੇ, ਉਹਨੂੰ ਨੀਂਦ ਤਾਂ ਨਹੀਂ ਆ ਰਹੀ ਸੀ, ਪਰ ਉਹ ਤੋਂ ਬੈਠਾ ਨਹੀਂ ਜਾਂਦਾ ਸੀ, ਸਿਰ ਭਾਰੀ ਸੀ, ਕਮਰ 'ਚ ਦਰਦ ਹੋ ਰਿਹਾ ਸੀ। ਉਹ ਛੇਤੀ ਮੰਜੇ 'ਤੇ ਪੈ ਜਾਣਾ ਚਾਹੁੰਦੀ ਸੀ, ਚੁੱਪ ਚਾਪ ਹੀ ਉੱਠੀ, ਪਰਾਂ ਮੰਜੇ 'ਤੇ ਆਪਣੀ ਦਰੀ ਵਿਛਾ ਕੇ ਪੈ ਗਈ। ਉਹ ਜਦੋਂ ਉਹਨਾਂ 'ਚ ਬੈਠੀ ਸੀ ਉਦੋਂ ਵੀ ਕੋਈ ਗੱਲ ਨਹੀਂ ਕੀਤੀ, ਬਸ ਉਹਨਾਂ ਦੀਆਂ ਸੁਣਦੀ ਰਹੀ। ਦੋਵੇਂ ਭਾਈ ਦੋਵੇਂ ਬਹੂਆਂ ਸੀ,
ਪੰਤੋ ਜਾਗਦੀ ਬੈਠੀ ਸੀ। ਮਿੱਤੋ ਤੇ ਦੋਵੇਂ ਮੁੰਡੇ ਛੇਤੀ ਸੌਂ ਗਏ। ਪਹਿਲਾਂ ਤਾਂ ਉਹ ਰੌਲਾ ਪਾਉਂਦੀ, ਇੱਧਰ ਉੱਧਰ ਨੱਠ ਭੱਜ ਰਹੇ ਸੀ। ਰਤਨੋ ਉਹਨਾਂ ਨੂੰ ਵਾਰ ਵਾਰ ਝਿੜਕਦੀ, ਉਹ ਗੱਲ ਨਹੀਂ ਕਰਨ ਦਿੰਦੇ ਸੀ। ਜਦੋਂ ਉਹ ਪੈ ਗਏ ਤੇ ਸੌਂ ਗਏ ਤਾਂ ਸਵਾਰ ਕੇ ਗੱਲਾਂ ਹੋਣ ਲੱਗੀਆਂ। ਉਹਨਾਂ ਨੇ ਆਪਣੇ ਪਿਓ ਗੱਜਣ ਦੀਆਂ ਗੱਲਾਂ ਕੀਤੀਆਂ ਤੇ ਮਾਮੇ ਦੀਆਂ। ਗੁਰਦੇਵ ਬਾਪੂ ਦੀ ਗੱਲ ਬਹੁਤੀ ਕਰਦਾ, ਜਦਕਿ ਹਰਦੇਵ ਨੇਕਦਾਸ ਦੀਆਂ ਗੱਲਾਂ ਮੁੱਕਣ ਨਹੀਂ ਦੇ ਰਿਹਾ ਸੀ। ਨੇਕਦਾਸ ਨੇ ਕਿੰਨਾ ਕੀਤਾ ਸੀ ਹਰਦੇਵ ਦਾ, ਉਸੇ ਨੇ ਉਹਨੂੰ ਪੜ੍ਹਾਇਆ ਲਿਖਾਇਆ, ਨੌਕਰੀ ਦਵਾਈ ਸੀ, ਪਿੱਛੋਂ ਵੀ ਉਹ ਹਰਦੇਵ ਦੀ ਕਿੰਨੀ ਪਾਲਣਾ ਕਰਦਾ ਰਿਹਾ। ਗੱਜਣ ਦੇ ਭੋਗ ਤੋਂ ਇੱਕ ਦਿਨ ਪਹਿਲਾਂ ਨੇਕਦਾਸ ਦਾ ਭੋਗ ਰੱਖਿਆ ਗਿਆ ਸੀ, ਉਹ ਜਾਣ ਕੇ ਕੀਤਾ। ਜੋਗੀਪੁਰ ਵਾਲਿਆਂ ਨੇ ਮਹਿਲਾਂ ਨੇਕਦਾਸ ਦੇ ਭੋਗ 'ਤੇ ਜ਼ਰੂਰ ਜਾਣਾ ਸੀ, ਫਿਰ ਮਹਿਲਾਂ ਵਾਲੇ ਜੋਗੀਪੁਰ ਗੱਜਣ ਦੇ ਭੋਗ 'ਤੇ ਆਏ। ਜਿਸ ਦਿਨ ਨੇਕਦਾਸ ਦਾ ਭੋਗ ਸੀ, ਗੁਰਦੇਵ ਆਪਣੀ ਮਾਂ ਪ੍ਰਤਾਪੀ ਨੂੰ ਆਪ ਨਾਲ ਲੈ ਕੇ ਗਿਆ ਸੀ। ਚੰਦ ਕੌਰ ਨੇ ਪਿੱਛੋਂ ਘਰ ਸੰਭਾਲਿਆ, ਗੁਰਦੇਵ ਤੇ ਰਤਨੋ ਦੋਵੇਂ ਗਏ। ਮਹਿਲਾਂ ਨੇਕਦਾਸ ਦੇ ਭੋਗ 'ਤੇ ਹਰਦੇਵ ਮਨਜੀਤ ਵੀ ਗਏ ਸੀ। ਹਰਦੇਵ ਇੱਕ ਦਿਨ ਪਹਿਲਾਂ ਜੋਗੀਪੁਰ ਆ ਗਿਆ ਤੇ ਫਿਰ ਉਹ ਇੱਥੋਂ ਇਕੱਠੇ ਹੋ ਕੇ ਮਹਿਲਾਂ ਗਏ ਸੀ। ਗੁਰਦੇਵ ਨੇ ਕਣਕ ਹਾਲੇ ਕੱਢੀ ਨਹੀਂ ਸੀ, ਲਾਂਘਾ ਉਵੇਂ ਦਾ ਉਵੇਂ ਖੇਚ ਪਿਆ ਸੀ। ਉਹਨਾਂ ਦਾ ਸੀਰੀ ਮੋਦਨ ਰਾਤ ਨੂੰ ਲਾਂਘੇ ਦੀ ਰਾਖੀ ਪੈ ਜਾਂਦਾ। ਕਣਕ ਤਾਂ ਹੁਣ ਕਦੋਂ ਦੀ ਕੱਢ ਲਈ ਹੁੰਦੀ ਜੇ ਦੁਰਘਟਨਾ ਨਾ ਹੁੰਦੀ। ਗੱਜਣ ਦੀ ਮੌਤ ਨੇ ਸਾਰਾ ਕੁਛ ਠੱਪ ਕਰਕੇ ਰੱਖਤਾ ਸੀ। ਤੜਕੇ ਹਰਦੇਵ ਤਿਆਰ ਹੋ ਕੇ ਜਦੋਂ ਪਟਿਆਲੇ ਨੂੰ ਤੁਰਨ ਲੱਗਿਆ ਤਾਂ ਗੁਰਦੇਵ ਉਹਨੂੰ ਕਹਿੰਦਾ, ਕਣਕ ਵਾਲੇ 15 ਦਿਨਾਂ ਤਾਂ ਹੀ ਅਸਾਂ ਨਿਕਲੂ, ਹੁਣ ਨੂੰ ਤਾਂ ਕੱਢ ਲਈ ਹੁੰਦੀ ਜੇ ਬਾਪੂ ਦਾ ਇਹ ਨਾ ਹੁੰਦਾ। ਜਾਂ ਤਾਂ ਫਿਰ ਤੂੰ ਆਪ ਆ ਜਾਈ, ਲੈ ਜਾਈ ਬੋਰੀਆਂ, ਨਹੀਂ ਫਿਰ ਮੈਂ ਤਾਂ ਆਊਂਗਾ ਹੀ, ਟੈਂਪੂ ਗੱਡੀ ਕਰ ਲੂੰ ਭਾੜੇ ਕਿਸੇ ਦੀ, ਤੂੰ ਹੀ ਛੱਡ ਆਈ ਜਦੋਂ ਕੱਢੀ ਗਈ। ਮੈਨੂੰ ਤਾਂ ਹੁਣ ਹੋਰ ਛੁੱਟੀ ਮਿਲਣੀ ਮੁਸ਼ਕਲ ਹੈ, ਕਈ ਦਿਨ ਲੱਗ ਗਏ। ਪਹਿਲਾਂ ਹੀ 5 ਬੋਰੀਆਂ ਦੇ ਕੇ ਆਈ, ਪਿਛਲੇ ਸਾਲ 4 ਬੋਰੀਆਂ ਥੋੜੀਆਂ ਰਹੀਆਂ, ਹਰਦੇਵ ਨੇ ਕਿਹਾ। 5 ਠੀਕ ਹੈ, 6 ਕਹੇ, 6 ਛੱਡ ਆਊਂ ਮੈਂ ਤਾਂ, ਨਾ ਬਸ 5 ਮੁਕਤੀਆਂ ਨਹੀਂ। ਹਰਦੇਵ ਨੇ ਆਪਣਾ ਟੈਚੀ ਚੁੱਕਿਆ, ਬੈਗ ਵੀ, ਤੇ ਮਨਜੀਤ ਨੂੰ ਕਹਿਣ ਲੱਗਿਆ, ਮੈਂ ਤਾਂ ਤੜਕੇ ਸਦਿਆਂ ਜੰਗਲ ਪਾਣੀ ਗਿਆ, ਬੇਬੇ ਨੂੰ ਉੱਧਰ ਮਿਲ ਆਇਆ ਸੀ, ਤੂੰ ਜਗਰੂਪ ਨੂੰ ਲੈ ਕੇ ਜਾ। ਉਹ ਆ ਬੇਬੇ ਕੰਨੀ, ਇੱਕ ਮਿੰਟ, ਤੂੰ ਫਿਰ ਇਹ ਟੈਚੀ ਤੇ ਬੈਗ ਕਿਉਂ ਚੱਕ ਲਏ? ਇਹ ਹੋ ਆਉਂਦੀ ਹੈ, ਫਿਰ ਇਕੱਠੇ ਇੱਧਰੋਂ ਵਗ ਜਿਓ, ਗੁਰਦੇਵ ਨੇ ਕਿਹਾ। ਟੈਚੀ ਤੇ ਬੈਗ ਲੈ ਕੇ ਉਹ ਮੰਜੇ ਤੇ ਬੈਠ ਗਿਆ। ਮਨਜੀਤ ਮੁੰਡੇ ਨੂੰ ਲੈ ਕੇ ਅੰਦਰਲੇ ਘਰ ਵੱਲ ਤੁਰ ਗਈ। ਇੰਨੇ 'ਚ ਹਰਦੇਵ ਨੇ ਸੁਭਾਈ ਕੀ ਗੱਲ ਛੇੜ ਲਈ, ਕਿੰਨਾ ਕੁ ਲੱਗ ਗਿਆ ਹੋਊ ਬਈ ਬਾਪੂ ਦੇ ਭੋਗ ਤੇ? ਪੈਸਾ ਤਾਂ ਬਹੁਤ ਖਰਚ ਹੋ ਗਿਆ, ਹਿਸਾਬ ਕੀਤੇ ਤੋਂ ਪਤਾ ਲੱਗੂ, ਮਹਿੰਗਾਈ ਸਾਲੀ ਬਹੁਤ ਆ। ਚੱਲ ਲੱਗ ਗਿਆ ਜਿਹੜਾ ਲੱਗ ਗਿਆ, ਇਹ ਤਾਂ ਭਾਈ ਕਰਨਾ ਹੀ ਸੀ, ਸਰੀਕੇ 'ਚ ਨੱਕ ਨਹੀਂ ਰਹਿੰਦਾ। ਹਰਦੇਵ ਦਾ ਦਿਲ ਕਰਦਾ ਸੀ ਉਹ ਕਹਿ ਦੇਵੇ, ਜਿੰਨਾ ਵੀ ਲੱਗਿਆ ਉਹਦਾ ਅੱਧ ਲੈ ਲਈ ਮੈਥੋਂ, ਤੇ ਨਾਲ ਦੀ ਨਾਲ ਇਹ ਦਿਲ ਵੀ ਕਰਦਾ ਸੀ ਕਹਿ ਦੇਵੇ, ਹੁਣ ਫਸਲ ਬਾੜੀ ਦਾ ਅੱਧ ਦਿਆ ਕਰ ਮੈਨੂੰ। ਦੋਵੇਂ ਗੱਲਾਂ ਇੱਕੋ ਵਾਰ ਉਹਦੇ ਮੂੰਹ 'ਤੇ ਆ ਕੇ ਮੁੜ ਰਹੀਆਂ ਸੀ। ਅਖੀਰ ਉਹਨੇ ਫੈਸਲਾ ਕੀਤਾ, ਛੱਡ ਪਰੇ, ਹਾਲੇ ਕੀ ਹੈ, ਗੁਰਦੇਵ ਕਹੇਗਾ ਬਾਪੂ ਦਾ ਸੇਵਾ ਵੀ ਠੰਡਾ ਨਹੀਂ ਹੋਇਆ ਤੇ ਅੱਧ ਦੀਆਂ ਗੱਲਾਂ ਹੁਣੇ ਕਰਨ ਲੱਗ ਪਿਆ। ਉਹਨੇ ਹੋਰ ਗੱਲਾਂ ਛੇੜ ਲਈਆਂ। ਮਨਜੀਤ ਅੰਦਰਲੇ ਘਰੋਂ ਖੜੀ ਮੁੜ ਆਈ, ਉਹ ਅੱਡੇ ਨੂੰ ਚੱਲ ਪਏ। ਉੱਥੋਂ ਕੋਈ ਬੱਸ ਮਿਲ ਜਾਣੀ ਸੀ ਜਾਂ ਪੀਟਰ, ਜਿਹੜਾ ਤਾਂ ਕੋਈ ਨਾ ਕੋਈ ਤਿਆਰ ਹੀ ਖੜਾ ਰਹਿੰਦਾ। ਇਸ ਵਾਰ ਅੱਡੇ ਤੱਕ ਉਹਨਾਂ ਨੂੰ ਕੋਈ ਵਿਦਾ ਕਰਨ ਨਹੀਂ ਆਇਆ। ਮਰਗ ਸਮੇਂ ਅਜਿਹਾ ਹੁੰਦਾ ਵੀ ਨਹੀਂ, ਘਰੋਂ ਬਾਹਰ ਆ ਕੇ ਕਿਸੇ ਨੂੰ ਵਿਦਿਆ ਕਰਨਾ ਬਦਸ਼ਗਨੀ ਸਮਝਿਆ ਜਾਂਦਾ। ਬਾਪੂ ਦੇ ਭੋਗ ਨੂੰ 1 ਮਹੀਨਾ ਹੋ ਗਿਆ, ਪਰ ਹਾਲੇ ਤੱਕ ਪਿੰਡੋਂ ਕਣਕ ਨਹੀਂ ਆਈ ਸੀ। ਹਰਦੇਵ ਦਾ ਜੀ ਕਰਦਾ ਉਹ ਗੁਰਦੇਵ ਨੂੰ ਚਿੱਠੀ ਲਿਖੇ, ਸੁਨੇਹਾ ਦੇਵੇ ਜਾਂ ਆਪ ਕਦੇ ਪਿੰਡ ਜਾਵੇ, ਉਹਨਾਂ ਦੀ ਪਿਛਲੇ ਸਾਲ ਵਾਲੀ ਕਣਕ ਕਦੋਂ ਦੀ ਮੁੱਕ ਚੁੱਕੀ ਸੀ। ਸਗੋਂ ਬਾਪੂ ਮਰਨ ਤੋਂ ਪਹਿਲਾਂ ਹੀ ਉਹ ਦੁਕਾਨ ਤੋਂ ਆਟੇ ਦੀ 1 ਥੈਲੀ ਮੰਗਾ ਕੇ ਖਾ ਚੁੱਕੇ ਸੀ। ਉਹ ਤੋਂ ਬਾਅਦ 3 ਥੈਲੀਆਂ ਹੋਰ ਆ ਗਈਆਂ। ਥੈਲੀਆਂ ਦਾ ਆਟਾ ਕਿਵੇਂ ਕਿਵੇਂ ਲੱਗਦਾ, ਹਰਦੇਵ ਸੋਚਦਾ, ਜੱਟ ਹੋ ਕੇ ਥੈਲੀਆਂ ਦਾ ਆਟਾ ਖਾ ਰਹੇ ਹਾਂ, ਕਿੰਨੀ ਬੁਰੀ ਗੱਲ ਹੈ, ਘਰ ਦੀ ਜ਼ਮੀਨ, ਘਰ ਦੀ ਕਣਕ, ਸਭ ਕੁਛ ਹੈ, ਫਿਰ ਸਾਰਾ ਥੈਲੀਆਂ ਦਾ ਆਟਾ। ਉਹਨੂੰ ਗੁਰਦੇਵ 'ਤੇ ਖਿੱਚ ਚੜ੍ਹਨ ਲੱਗੀ, ਭੋਗ ਵੇਲੇ ਤਾਂ ਕਿੰਨੀਆਂ ਗੱਲਾਂ ਮਾਰਦਾ ਸੀ, ਉਹ ਹੁਣ ਕਣਕ ਭੇਜਣ ਵੇਲੇ ਚੁੱਪੀ ਹੋ ਗਿਆ ਪਤੰਦਰ। ਅਖੀਰ ਇੱਕ ਦਿਨ ਗੁਰਦੇਵ ਆ ਗਿਆ, ਟੈਂਪੂ ਗੱਡੀ ਉਹਨੇ ਸਟੇਟ ਬੈਂਕ ਆਫ ਪਟਿਆਲਾ ਦੇ ਮੁੱਖ ਦਫ਼ਤਰ ਕੋਲ 12 ਦਰੀ ਗੇਟ ਤੋਂ ਥੋੜ੍ਹੀ ਅੱਗੇ ਸੜਕ ਦੇ ਇੱਕ ਪਾਸੇ ਖੜ੍ਹੇ ਕਰਾ ਦਿੱਤੀ। ਉਹਨੂੰ ਪਤਾ ਸੀ ਇਸ ਵੇਲੇ ਘਰ ਕੋਈ ਵੀ ਨਹੀਂ ਹੋਣਾ, ਜਿੰਦਰਾ ਲੱਗਿਆ ਹੋਏਗਾ, ਮਨਜੀਤ ਨਾਭੇ ਗਈ ਹੋਊਗੀ ਤੇ ਜਗਰੂਪ ਆਪਣੇ ਸਕੂਲ ਤੇ ਹਰਦੇਵ ਦਫ਼ਤਰ। ਚਾਹੇ ਗੁਰਦੇਵ ਪਹਿਲਾਂ ਵੀ 2-3 ਵਾਰ ਬਿਜਲੀ ਬੋਰਡ ਦੇ ਦਫ਼ਤਰ ਆ ਚੁੱਕਿਆ ਸੀ, ਪਰ ਇਸ ਵਾਰ ਹਰਦੇਵ ਨੂੰ ਲੱਭਣ ਲਈ ਉਹਨੂੰ 1/2 ਘੰਟਾ ਲੱਗ ਗਿਆ। ਬੇਸ਼ੁਮਾਰ ਕਮਰਿਆਂ 'ਚ ਫਸ ਕੇ ਬੈਠੇ ਹੋਏ ਬੰਦੇ, ਹਰਦੇਵ ਦਾ ਕਿਧਰੇ ਕੋਈ ਪਤਾ ਨਹੀਂ ਲੱਗ ਰਿਹਾ ਸੀ। ਉਹ ਮਿਲੇ ਤਾਂ ਹਰਦੇਵ ਕਹਿੰਦਾ, ਟੈਂਪੂ ਕਿੱਥੇ ਖੜ੍ਹਾ? ਗੁਰਦੇਵ ਨੇ ਦੱਸਿਆ ਤਾਂ ਉਹ ਕਹਿੰਦਾ, ਤਾਂ ਫਿਰ ਘਰ ਹੀ ਚੱਲਦੇ ਹਾਂ, ਘਰ ਜਾ ਕੇ ਚਾਹ ਪੀਵਾਂਗੇ। ਟੈਂਪੂ ਗੱਡੀ ਰਾਜਪੁਰਾ ਕਾਲੋਨੀ 'ਚ ਮੇਨ ਸੜਕ 'ਤੇ ਆਸਾਨੀ ਨਾਲ ਹੀ ਚਲੀ ਗਈ, ਪਰ ਹਰਦੇਵ ਦਾ ਘਰ 2-3 ਵਿੰਗੀਆਂ ਟੇਢੀਆਂ ਗਲੀਆਂ 'ਚ ਦੀ ਹੋ ਕੇ ਗਾਂਹ ਇੱਕ
ਤੰਗ ਗਲੀ 'ਚ ਸੀ। ਟੈਂਪੂ ਗੱਡੀ ਘਰ ਦੇ ਬਾਹਰ ਅੱਗੇ ਬੜੇ ਮੁਸ਼ਕਲ ਨਾਲ ਲਿਜਾਈ ਗਈ। ਡਰਾਈਵਰ ਮੁੰਡਾ ਸਰੀਰ ਦਾ ਤਕੜਾ ਸੀ, ਉਹਨੇ ਤੇ ਗੁਰਦੇਵ ਨੇ ਬੋਰੀਆਂ ਉਤਾਰ ਕੇ ਘਰ ਦੇ ਬਰਾਂਡੇ 'ਚ ਲਿਆ ਰੱਖੀਆਂ। ਕੰਧ ਨਾਲ ਬੋਰੀਆਂ ਦੀ ਚਿਣਤੀ ਲਾ ਦਿੱਤੀ। ਹਰਦੇਵ ਨੇ ਦੇਖਿਆ ਗੱਡੀ 'ਚ ਅੱਧਾ ਗੱਟਾ ਛੋਲਿਆਂ ਦਾ ਵੀ ਹੈ। ਪਲਾਸਟਿਕ ਦੀ ਛੋਟੀ ਕੇਨੀ 'ਚ ਸਰੋਂ ਦਾ ਤੇਲ ਸੀ, ਹੋਣਗੀਆਂ 4 ਬੋਤਲਾਂ। ਪੁੱਛੇ ਬਗੈਰ ਹੀ ਗੁਰਦੇਵ ਦੱਸਣ ਲੱਗਿਆ, ਇਹ ਛੋਲੇ ਨੇ, ਕਦੇ ਕਦੇ ਦਾਲ ਧਰ ਲਈਦੀ ਹੈ, ਇਹ ਸਰੋਂ ਦਾ ਤੇਲ ਹੈ, ਥੋੜ੍ਹੀ ਸਰੋਂ ਹੋਈ ਹੈ ਕੀ, ਛੋਲੇ ਵੀ ਘੱਟ ਹੀ ਨਿਕਲੇ, ਗੜਿਆਂ ਨੇ ਮਾਰਤੀਆਂ ਸੀ ਫਸਲਾਂ। ਕਹਾਣੀ ਕਢਾਈ ਸੀ, ਮੱਖਿਆ ਲੈ ਜਾਈਏ, ਕੰਮ ਆ ਜਾਂਦਾ, ਕਦੇ ਗੁਲਗੁਲੇ ਪਕਾਉਣੇ ਪੈ ਜਾਂਦੇ ਆ। ਗੁਰਦੇਵ ਨਿੱਕਾ ਨਿੱਕਾ ਹੱਸ ਰਿਹਾ ਸੀ। ਹਰਦੇਵ ਨੇ ਇਹ ਨਹੀਂ ਪੁੱਛਿਆ ਕਿ ਸਾਰੇ ਛੋਲੇ ਕਿੰਨੇ ਹੋਏ ਤੇ ਸਰੋਂ ਦਾ ਸਾਰਾ ਤੇਲ ਕਿੰਨਾ ਕਢਾਇਆ ਸੀ। ਕਣਕ ਵੀ ਨਹੀਂ ਪੁੱਛੀ ਕਿੰਨੀ ਹੋਈ, ਕਿੰਨੀ ਘਰ ਰੱਖ ਲਈ ਹੈ, ਕਿੰਨੀ ਵੇਚ ਦਿੱਤੀ ਹੈ, ਕਿੰਨੀ ਕਣਕ ਅੰਦਰਲੇ ਘਰ ਨੂੰ ਮਾਂ ਨੂੰ ਦਿੱਤੀ ਹੈ। ਗੈਸ ਬਾਲ ਕੇ ਚਾਹ ਬਣਾਉਂਦਾ ਹਰਦੇਵ ਸੋਚ ਰਿਹਾ ਸੀ, ਇਹ ਛੋਲੇ ਤੇ ਸਰੋਂ ਦਾ ਤੇਲ ਪਹਿਲਾਂ ਤਾਂ ਕਦੇ ਦਿੱਤਾ ਨਹੀਂ, ਐਤਕੀ ਕਿਉਂ? ਹਰਦੇਵ ਨੇ ਅਲਮਾਰੀ 'ਚੋਂ ਬਿਸਕੁਟ ਕੱਢੇ, ਭੁਜੀਆ ਵੀ। ਉਹ ਤਿੰਨੇ ਵਰਾਂਡੇ 'ਚ ਬੈਠ ਕੇ ਚਾਹ ਪੀਣ ਲੱਗੇ। ਗਲੀ 'ਚ ਸਾਈਕਲਾਂ ਤੇ ਸਕੂਟਰਾਂ ਵਾਲੇ ਜਿਹੜਾ ਵੀ ਲੰਘਦਾ ਬੁੜ ਬੁੜ ਕਰਦਾ ਜਾਂਦਾ, ਚਾਹੇ ਟੈਂਪੂ ਗੱਡੀ ਕੰਧ ਦੇ ਬਿਲਕੁਲ ਨਾਲ ਲਾ ਕੇ ਖੜੀ ਕੀਤੀ ਸੀ। ਦੂਜੀ ਕੰਧ ਤੇ ਟੈਂਪੂ ਗੱਡੀ ਵਿਚਕਾਰ ਲੰਘਣ ਲਈ ਕਾਫ਼ੀ ਜਗ੍ਹਾ ਸੀ, ਪਰ ਲੰਘਣ ਵਾਲੇ ਫਿਰ ਵੀ ਤੰਗੀ ਬੰਦੇ ਆਖਦੇ, ਇਹਨੂੰ ਅੱਗੇ ਲੈ ਕੇ ਜਾਓ ਭਾਈ, ਜਾਂ ਪਿੱਛਾ ਮੋੜ ਕੇ ਖੜੀ ਕਰੋ। ਰੋਟੀ ਉਹ ਪਿੰਡੋਂ ਖਾ ਕੇ ਤੁਰੇ ਸੀ। ਗੁਰਦੇਵ ਟੈਂਪੂ ਡਰਾਈਵਰ ਦੀ ਕਾਹਲ ਦੇਖ ਕੇ ਖੜਾ ਹੋ ਗਿਆ, ਬੋਲਿਆ, ਚੰਗਾ ਫਿਰ ਚੱਲਿਆ ਸੀ। ਨਹੀਂ ਤੂੰ ਰਹਿ ਯਾਰ, ਮੈਂ ਦਫ਼ਤਰੋਂ ਛੇਤੀ ਮੁੜ ਆਊਂਗਾ, ਮਨਜੀਤ ਤਾਂ ਆਉਣ ਵਾਲੀ ਹੈ, ਰਾਤ ਨੂੰ ਗੱਲਾਂ ਕਰਾਂਗੇ, ਹਰਦੇਵ ਨੇ ਜ਼ੋਰ ਦੇ ਕੇ ਕਿਹਾ। ਨਾ ਬਾਈ, ਮੈਂ ਤਾਂ ਮਸਾਂ ਟਾਈਮ 'ਚੋਂ ਟਾਈਮ ਕੱਢ ਕੇ ਆਇਆ, ਨਰਮਾ ਭੇਜਣਾ ਜਾ ਕੇ। ਇੱਕ ਦਿਨ 'ਚ ਕੀ ਫਰਕ ਪੈਂਦਾ, ਹੁਣ ਆਥਣੇ ਪਹੁੰਚੋਗੇ ਤੁਸੀਂ, ਰਾਤ ਨੂੰ ਜਾ ਕੇ ਤਾਂ ਨਹੀਂ ਬੀਜ ਲਏਗਾ ਨਰਮਾ, ਕੱਲ੍ਹ ਨੂੰ ਸਦਿਆਂ ਹੀ ਉੱਠ ਜੀ ਪਹਿਲੀ ਬੱਸੇ। ਗੁਰਦੇਵ ਡਰਾਈਵਰ ਵੱਲ ਝਾਕਿਆ, ਉਹ ਕਹਿੰਦਾ, ਰਹਿਣਾ ਤਾਂ ਤੂੰ ਰਹਿ, ਮੈਂ ਚੱਲਦਾ, ਮੈਂ ਤਾਂ ਆਥਣ ਨੂੰ ਜਾ ਕੇ ਹੋਰ ਕਿਤੇ ਜਾਣਾ ਹੈ, ਇਕਰਾਰ ਕੀਤਾ ਹੋਇਆ। ਗੁਰਦੇਵ ਨੇ ਜੇਬ 'ਚ ਹੱਥ ਮਾਰਿਆ, ਕਿਹਾ, ਤਾਂ ਫਿਰ ਚੱਲ ਠੀਕ ਹੈ, ਨਹੀਂ ਜਾਂਦੇ, ਹਰਦੇਵ ਨੇ ਕਦ ਕਦ ਕਹਿਣਾ। ਉਹ ਹਰਦੇਵ ਵੱਲ ਝਾਕ ਕੇ ਹੱਸਿਆ, ਬਟੂਏ 'ਚੋਂ ਕੱਢ ਕੇ 30 ਰੁਪਈਏ ਡਰਾਈਵਰ ਨੂੰ ਫੜਾ ਦਿੱਤੇ, ਆਖਿਆ, ਤੂੰ ਚੱਲ ਫਿਰ। ਡਰਾਈਵਰ ਨੇ ਪਿਛਲੀ ਗਲੀ ਤੱਕ ਟੈਂਪੂ ਗੱਡੀ ਨੂੰ ਬੈਕ ਕੀਤਾ, ਫਿਰ ਖੁੱਲ੍ਹੇ ਥਾਂ ਤੋਂ ਮੋੜ ਕੇ ਉਹ ਚਲਾ ਗਿਆ। ਹਰਦੇਵ ਨੇ ਕਮਰੇ ਦਾ ਪੱਖਾ ਚਲਾ ਦਿੱਤਾ, ਬੈੱਡ ਵੱਲ ਇਸ਼ਾਰਾ ਕਰਕੇ ਗੁਰਦੇਵ ਨੂੰ ਕਿਹਾ, ਤੂੰ ਹੁਣ ਇੱਥੇ ਆ ਜਾ, ਆਰਾਮ ਕਰ, ਮੈਂ ਤਾਂ 2 ਘੰਟਿਆਂ ਤੱਕ ਮੁੜ ਆਉਣਾ। ਮਨਜੀਤ ਜਦੋਂ ਆਈ, ਗੁਰਦੇਵ ਸੁੱਤਾ ਪਿਆ ਸੀ। ਮਨਜੀਤ ਦੇ ਨਾਲ ਹੀ ਲਗਭਗ ਜਗਰੂਪ ਸਕੂਲੋਂ ਆ ਗਿਆ, ਪੁੱਛਣ ਲੱਗਿਆ, ਕੌਣ ਨੇ ਇਹ? ਤਾਇਆ ਜੀ। ਕਿਹੜੇ ਤਾਇਆ ਜੀ? ਉਹ ਸ਼ਿੰਦਰ ਦੇ ਡੈਡੀ ਅੰਕਲ। ਅੰਕਲ ਨਹੀਂ ਬੇਟੇ, ਤਾਇਆ ਜੀ। ਕਿਉਂ ਮੰਮੀ, ਅੰਕਲ ਕਿਉਂ ਨਹੀਂ? ਅੰਕਲ ਤਾਂ ਹਰ ਕੋਈ ਹੁੰਦਾ ਬੇਟੇ, ਇਹ ਤਾਇਆ ਜੀ ਨੇ, ਜਿਵੇਂ ਉਹ ਸ਼ਿੰਦਰ ਹੈ ਨਾ ਤੇਰੇ ਡੈਡੀ, ਉਹਦੇ ਚਾਚਾ ਜੀ ਨੇ, ਅੰਕਲ ਨਹੀਂ ਚਾਚਾ ਜੀ। ਮੁੰਡੇ ਦੀ ਸਮਝ 'ਚ ਕੁਛ ਆਇਆ ਕੁਛ ਨਹੀਂ ਆਇਆ, ਪਰ ਉਹਨਾਂ ਦੀਆਂ ਗੱਲਾਂ ਕਰਕੇ ਗੁਰਦੇਵ ਨੂੰ ਜਾਗ ਆ ਗਈ, ਉੱਠ ਕੇ ਬੈਠ ਗਿਆ। ਮਨਜੀਤ ਨੇ ਸਤਿ ਸ਼੍ਰੀ ਅਕਾਲ ਆਖੀ, ਨਾਲ ਹੀ ਜਗਰੂਪ ਨੇ ਵੀ, ਦੋਵੇਂ ਹੱਥ ਜੋੜ ਕੇ ਗੁਰਦੇਵ ਨੇ ਮੁੰਡੇ ਨੂੰ ਬੁੱਕਲ 'ਚ ਲੈ ਲਿਆ, ਪੁੱਛਿਆ, ਆ ਗਿਆ ਤੂੰ? ਹਾਂ ਤਾਇਆ ਜੀ, ਉਹ ਬਹੁਤ ਸੋਹਣਾ ਬੋਲਿਆ। ਮਨਜੀਤ ਖੁਦ ਹੀ ਗੁਰਦੇਵ ਨੂੰ ਪਾਣੀ ਦਾ ਗਲਾਸ ਦੇ ਗਈ। ਮਾਂ ਪੁੱਤ ਨੇ ਖਾਣਾ ਖਾਧਾ, ਫਿਰ ਮਨਜੀਤ ਨੇ ਚਾਹ ਧਰ ਲਈ। ਉਹ ਗੁਰਦੇਵ ਦੇ ਕੋਲ ਬੈਠ ਕੇ ਚਾਹ ਪੀਣ ਲੱਗੀ, ਗੱਲਾਂ ਵੀ ਹੁੰਦੀਆਂ ਰਹੀਆਂ। ਥੋੜ੍ਹੀ ਦੇਰ ਜਗਰੂਪ ਵਿੱਚ ਵੀ ਬੋਲਦਾ ਰਿਹਾ, ਫਿਰ ਸੌਂ ਗਿਆ। ਅੱਗੇ ਮਨਜੀਤ ਕਾਲਜੋਂ ਆ ਕੇ ਰੋਟੀ ਖਾ ਕੇ ਸੌਂ ਜਾਂਦੀ ਸੀ, ਉਸ ਦਿਨ ਨਹੀਂ ਸੁੱਤੀ। ਉਹ ਘਰ ਪਰਿਵਾਰ ਅਤੇ ਰਿਸ਼ਤੇਦਾਰੀ ਦੀਆਂ ਗੱਲਾਂ ਕਰਦੇ ਰਹੇ। ਹਰਦੇਵ ਘੰਟਾ ਪਹਿਲਾਂ ਆ ਗਿਆ ਸੀ, ਉਹਦੇ ਬੈਗ 'ਚ ਅੰਗਰੇਜ਼ੀ ਸ਼ਰਾਬ ਦੀ ਬੋਤਲ ਅਤੇ ਲਿਫਾਫੇ 'ਚ ਮੀਟ ਸੀ। ਇਹ ਤਾਂ ਜ਼ਰੂਰੀ ਸੀ, ਖਾਣ ਬੱਕਰੇ ਅਤੇ ਪੀਣ ਸ਼ਰਾਬਾਂ ਪੁੱਤ ਸਰਦਾਰਾਂ ਦੇ। ਦਿਨ ਦੇ ਛਪਾਹ ਨਾਲ ਉਹਨਾਂ ਨੇ ਨਿੰਬੂ ਪਾਣੀ ਪੀਤਾ, ਫਿਰ ਦੋਵੇਂ ਨਹਾ ਲਏ, ਫਿਰ ਵਿਹੜੇ 'ਚ ਛੋਟਾ ਮੇਜ਼ ਰੱਖ ਕੇ ਮੀਟ ਖਾਣ ਲੱਗੇ। ਕੂਲਰ ਦਾ ਮੂੰਹ ਵਿਹੜੇ ਹੱਲ ਕਰ ਲਿਆ, ਉੱਧਰ ਰਸੋਈ 'ਚ ਕੁੱਕਰ 'ਚ ਰਿੱਝਦੇ ਮੀਟ ਦੀ ਤਿੱਖੀ ਵਾਸ਼ਨਾ ਘਰ ਦੇ ਚਾਰੇ ਪਾਸੇ ਫੈਲ ਰਹੀ ਸੀ, ਨੱਕ 'ਚ ਜਲੂਣ ਛਿੜਦੀ। ਦੋ ਪੈਗ ਲਾ ਕੇ ਉਹ ਜ਼ਮੀਨ ਦੀਆਂ ਗੱਲਾਂ ਕਰਨ ਲੱਗੇ। ਮਾਸੀ ਦੇ ਨਾਂ ਤਾਂ ਹੈ ਨਹੀਂ ਕੋਈ ਜ਼ਮੀਨ? ਹਰਦੇਵ ਨੇ ਪੁੱਛਿਆ। ਨਾ, ਜ਼ਮੀਨ ਸਾਰੀ ਬਾਪੂ ਦੇ ਨਾਂ, ਗੁਰਦੇਵ ਨੇ ਮਲਵੀਂ ਜੀਭ ਨਾਲ ਜਵਾਬ ਦਿੱਤਾ। ਹਰਦੇਵ ਨੂੰ ਸਭ ਪਤਾ ਸੀ, ਪਰ ਉਹਨੇ ਇਹ ਗੱਲ ਉਂਝੀ ਤੋਰ ਲਈ। ਉਹਦੇ ਇੰਝ ਪੁੱਛਣ 'ਤੇ ਗੁਰਦੇਵ ਹੈਰਾਨ ਹੋਇਆ। ਹੁਣ ਫਿਰ ਹਰਦੇਵ ਨੇ ਪੁੱਛਿਆ, ਕੀ? ਗੁਰਦੇਵ ਦਾ ਧਿਆਨ ਪਤਾ ਨਹੀਂ ਕਿੱਥੇ ਸੀ। ਜ਼ਮੀਨ, ਹਰਦੇਵ ਬੋਲਿਆ, ਜ਼ਮੀਨ? ਹਾਂ। ਹੁਣ 4 ਦੀ ਨਾਂ ਚੜ੍ਹ ਜੂ, ਗੁਰਦੇਵ ਨੇ ਦੱਸਿਆ। 4 ਦੀ ਨਾਂ? ਆਪਣੇ ਦੋਵਾਂ ਦੀ ਨੀ ਚੜ੍ਹਦੀ? ਹਰਦੇਵ ਹੈਰਾਨ ਸੀ, ਫਿਰ ਪੁੱਛਿਆ, ਕਿਹਦੇ ਕਿਹਦੇ? ਮੈਂ, ਤੂੰ, ਬੇਬੇ ਤੇ ਬੀਬੋ। ਬੀਬੋ? ਹੋਰ ਬੇਬੇ ਕਿਹੜੀ? ਬੇਬੇ ਅੰਦਰਲੇ ਘਰ ਵਾਲੀ, ਹੋਰ ਕਿਹੜੀ?
ਇਹ ਕੀ ਯਾਰ, ਜ਼ਮੀਨ ਤਾਂ ਆਪਣੇ ਦੋਵਾਂ ਦੇ ਨਾਂ ਚੜ੍ਹਨੀ ਚਾਹੀਦੀ ਹੈ ਹਰਦੇਵ ਦੀ, ਜਿਵੇਂ ਦਾਰੂ ਉਤਰ ਰਹੀ ਹੋਵੇ। ਬਾਪੂ ਜਿਉਂਦਾ ਜਿਉਂਦਾ ਆਪਣੇ ਦੋਵਾਂ ਭਰਾਵਾਂ ਦੇ ਨਾਂ ਵਸੀਅਤ ਕਰਾ ਜਾਂਦਾ ਨਾ, ਫਿਰ ਚੜ੍ਹਦੀ ਦੋਵਾਂ ਦੇ ਨਾਂ। ਹੁਣ ਤਾਂ ਫਿਰ ਕਾਨੂੰਨ ਜਿਵੇਂ ਕਹਿੰਦਾ ਉਵੇਂ ਜਿਵੇਂ ਹੋਊ। ਬੇਬੇ ਵੀ ਹੱਕਦਾਰ ਹੈ ਤੇ ਬੀਬੋ ਵੀ, ਗੁਰਦੇਵ ਨੇ ਦੱਸਿਆ। ਚੱਲ ਠੀਕ ਹੈ, ਬੇਬੇ ਮਰੀ ਤੋਂ ਆਪਣੇ ਨਾਂ ਹੋਜੂ, ਬੀਬੋ ਚੰਗੀ ਹੈ, ਉਹ ਤੋਂ ਵੀ ਕਰਾ ਲਾਂਗੇ, ਕਹਿ ਵੇਖ ਕੇ ਹਰਦੇਵ ਆਖ ਰਿਹਾ ਸੀ। ਫਿਰ ਬੋਲਿਆ, ਬਾਪੂ ਵਸੀਅਤ ਕਰਾਉਂਦਾ ਤਾਂ ਉਹਨੇ ਕੀ ਪਤਾ ਹੋਰ ਪੰਗਾ ਖੜਾ ਕਰ ਦੇਣਾ ਸੀ। ਚੰਗਾ ਹੋਇਆ ਵਸੀਅਤ ਨਹੀਂ ਕਰਾਈ। ਉਹ ਕਿਵੇਂ? ਗੁਰਦੇਵ ਨੇ ਮੱਥਾ ਛੋਟਾ ਕੀਤਾ। ਵਸੀਅਤ 'ਚ ਉਹਨੇ ਲਾਜ਼ਮੀ ਮਾਸੀ ਦਾ ਨਾਂ ਪਾ ਦੇਣਾ ਸੀ। ਨਾ, ਇਹ ਨਹੀਂ ਸੀ ਉਹ ਕਰਦਾ, ਮੈਨੂੰ ਪਤਾ। ਉਹ ਨਹੀਂ ਯਾਰ, ਵਸਾਹ ਨਹੀਂ ਹੁੰਦਾ ਬੰਦੇ ਦਾ, ਉਹ ਬੇਬੇ ਦਾ ਇੰਨਾ ਨਹੀਂ ਸੀ ਕਰਦਾ ਜਿੰਨਾ ਮਾਸੀ ਦਾ। ਗੁਰਦੇਵ ਕੁਛ ਨਹੀਂ ਬੋਲਿਆ, ਉਹਦੇ ਲਈ ਮਾਸੀ ਚੰਦ ਕੌਰ ਬੇਬੇ ਪ੍ਰਤਾਪੀ ਨਾਲੋਂ ਵੱਧ ਸੀ। ਗੱਲਾਂ ਕਰਦੇ ਕਰਦੇ ਉਹ ਦੋ ਪੈਗ ਹੋਰ ਪੀ ਗਏ, ਪਰ ਗੱਲਾਂ ਸੁਰਤ ਨਾਲ ਕਰ ਰਹੇ ਸੀ। ਉਹਨਾਂ ਨੇ ਮਾਸੀ ਤੇ ਬੇਬੇ ਦੀ ਪ੍ਰਤੱਖ ਕੋਈ ਗੱਲ ਨਹੀਂ ਕੀਤੀ। ਗੱਲਾਂ 'ਚੋਂ ਗੁੱਝਾ ਗੁੱਝਾ ਅਨੁਮਾਨ ਲੱਗਦਾ ਸੀ। ਹਰਦੇਵ ਨੂੰ ਬੇਬੇ ਪ੍ਰਤਾਪੀ ਦਾ ਤੇ ਉਹ ਬਹੁਤ ਹੈ, ਜਦਕਿ ਗੁਰਦੇਵ ਨੂੰ ਮਾਸੀ ਚੰਦ ਕੌਰ ਦਾ। ਉਹਨਾਂ ਨੇ ਰੋਟੀ ਖਾਧੀ, ਮੋਹ ਪਿਆਰ 'ਚ ਜਵਲੀਆਂ ਮਾਰਦੇ ਮੰਜਿਆਂ 'ਤੇ ਪੈ ਗਏ। ਤੜਕੇ ਗੁਰਦੇਵ ਸਿੱਧਿਆਂ ਉੱਠਿਆ, ਨਹਾ ਲਿਆ, ਜਾਣ ਲਈ ਤਿਆਰ ਹੋ ਗਿਆ। ਮਨਜੀਤ ਨੇ ਉਹਨੂੰ ਚਾਹ ਨਾਲ ਪਰੌਂਠੇ ਪਕਾ ਦਿੱਤੇ ਸੀ, ਬੱਸ ਸਟੈਂਡ ਨੇੜੇ ਸੀ। ਹਰਦੇਵ ਉਹਨੂੰ ਮੰਡੀ ਦੀ ਬੱਸ ਚੜ੍ਹਾ ਆਇਆ। ਅੰਗ 52। 16 ਕਿੱਲੇ ਜੱਦੀ ਤੇ 4 ਕਿੱਲੇ ਬਾਹਮਣ ਵਾਲੀ ਜਰ ਖਰੀਦ ਚਾਰਾਂ ਦੇ ਨਾਂ ਚੜ੍ਹ ਗਈ। ਪ੍ਰਤਾਪੀ ਨੂੰ ਪਹਿਲਾਂ 4 ਕਿੱਲੇ ਬਾਹਮਣ ਵਾਲੀ ਜ਼ਮੀਨ ਗੱਜਣ ਤੋਂ ਉਂਝ ਦਿੱਤੀ ਹੋਈ ਸੀ ਵੀ ਉਹ ਕੋਈ ਝਗੜਾ ਨਾ ਕਰੇ, ਚੁੱਪ ਕਰਕੇ ਇਹ 4 ਕਿੱਲੇ ਦੀ ਪੈਦਾਵਾਰ ਖਾਈ ਜਾਵੇ। ਤੇ ਹੁਣ ਪ੍ਰਤਾਪੀ ਕਾਨੂੰਨੀ ਤੌਰ ਤੇ 5 ਕਿੱਲੇ ਦੀ ਮਾਲਕ ਬਣ ਗਈ। ਗੁਰਦੇਵ ਨੇ ਤੇ ਰਤਨੋ ਨੇ ਇੱਕ ਦਿਨ ਬਹਿ ਕੇ ਗੱਲ ਕੀਤੀ। ਇਹ 4 ਕਿੱਲੇ ਅੰਦਰਲੇ ਘਰ ਵਾਲੀ ਬੇਬੇ ਰੱਖੀ ਬੈਠੀ ਹੈ। ਉਹ ਗੱਲ ਤਾਂ ਬਾਪੂ ਵੇਲੇ ਸੀ, ਹੁਣ ਕਿਉਂ ਨਾ ਪ੍ਰਤਾਪੀ ਬੇਬੇ ਨੂੰ ਟੱਬਰ 'ਚ ਹੀ ਰਲਾ ਲਿਆ ਜਾਏ ਤੇ ਉਹਨੂੰ ਦਿੱਤੀ ਹੋਈ 4 ਕਿੱਲੇ ਦੀ ਪੈਦਾਵਾਰ ਸਾਂਝੇ ਘਰ 'ਚ ਆਵੇ। ਗੁਰਦੇਵ ਕਹਿੰਦਾ ਸੀ, ਨਾਲੇ ਉਹ ਮਾਂ ਹੈ, ਉਹਨੇ ਜਨਮ ਦਿੱਤਾ ਸਾਨੂੰ, ਉਹਦੀ ਸੇਵਾ ਅਸੀਂ ਕਰਨੀ ਹੈ। ਰਤਨੋ ਅੰਦਰੋਂ ਅੰਦਰ ਹੈਰਾਨ ਸੀ, ਇਹਨੂੰ ਪ੍ਰਤਾਪੀ ਬੇਬੇ ਦਾ ਹੁਣ ਇੰਨਾ ਮੋਹ ਕਿੱਥੋਂ ਜਾਗ ਪਿਆ? ਹੁਣ ਯਾਦ ਆ ਗਈ ਇਹਨੂੰ ਜਨਮ ਦੇਣ ਵਾਲੀ, ਹੁਣ ਉਹਦੀ ਸੇਵਾ ਵੀ ਇਹਨੂੰ ਯਾਦ ਆ ਰਹੀ ਹੈ। ਇੱਕ ਦਿਨ ਫਿਰ ਰਤਨੇ ਜੇ ਰਤਨੋ ਅੰਦਰਲੇ ਘਰ ਗਈ, ਪ੍ਰਤਾਪੀ ਦੇ ਪੈਰੀ ਹੱਥ ਲਾਏ, ਉਹ ਰਤਨੋ ਨੂੰ ਅਸੀਸਾਂ ਦੇਣ ਲੱਗੀ। ਰਤਨੋ ਨੇ ਦੇਖਿਆ ਬੁੜੀ ਦੀ ਸਿਹਤ ਪਹਿਲਾਂ ਨਾਲੋਂ ਕਮਜ਼ੋਰ ਹੈ, ਉਹ ਗੋਡਿਆਂ 'ਤੇ ਹੱਥ ਧਰ ਕੇ ਮਸਾਂ ਪੀੜ੍ਹੀ 'ਤੇ ਬੈਠੀ ਸੀ। ਉਹਦੀ ਨਿਗਾਹ ਘੱਟ ਲੱਗਦੀ ਸੀ, ਚਾਹੇ ਅਣਖ ਲੱਗੀ ਹੋਈ ਸੀ, ਪਰ ਉਹਨੇ ਬਹੁਤ ਨੇੜੇ ਹੋ ਕੇ ਰਤਨੋ ਦਾ ਚਿਹਰਾ ਦੇਖਿਆ। ਲੱਗਿਆ ਸੀ ਜਿਵੇਂ ਬੋਲ ਪਛਾਣ ਕੇ ਉਹਨੇ ਰਤਨੋ ਨੂੰ ਬੁਲਾਇਆ। ਉਂਝ ਤਾਂ ਉਹਦੇ ਚਿਹਰੇ ਵੱਲ ਟਿਕਟਿਕੀ ਲਾ ਕੇ ਦੇਖਦੀ ਰਹਿ ਗਈ ਸੀ। ਰੋਟੀ ਪਕਾ ਲਈ ਬੇਬੇ, ਕਿ ਪਕਾਉਣੀ ਹੈ ਹਾਲੇ? ਰਤਨੋ ਨੇ ਗੱਲ ਛੇੜੀ। ਪ੍ਰਤਾਪੀ ਨੇ ਪਹਿਲਾਂ ਤਾਂ ਆਪਣਾ ਉਖੜਿਆ ਉਖੜਿਆ ਸਾਹ ਸੂਤ ਕੀਤਾ, ਫਿਰ ਬੋਲੀ, ਅੱਜ ਨਹੀਂ ਪਕਾਉਂਦੀ। ਕਿਉਂ? ਦੁਪਹਿਰੇ ਲਾਈਆਂ ਸੀ ਜਿਹੜੀਆਂ, ਉਹੀ ਪਈਆਂ ਨੇ ਚਾਣੀ ਭਾਈ, ਭੁੱਖ ਜੀ ਲੱਗਦੀ ਨਹੀਂ। ਦੁਪਹਿਰ 2 ਖਾ ਲਈਆਂ, 2 ਪਈਆਂ ਨੇ, ਹੁਣ ਉਹ ਹੁਣ ਖਾ ਲੂੰਗੀ। ਜੇ ਖਾਧੀਆਂ ਗਈਆਂ, ਦਾਲ ਵੀ ਪਈ ਹੈ, ਦੁੱਧ ਦੀ ਘੁੱਟ ਪੀ ਲੂੰਗੀ ਜਿਹੜੀ ਭਾਂਤੋਂ ਦੇ ਜਾਂਦੀ ਹੈ। ਚੱਕ ਬਸ ਠੀਕ ਹੈ, ਬੋਲ ਬੋਲ ਉਹਦਾ ਫੇਰ ਦਮ ਚੜ੍ਹ ਗਿਆ। ਤੇਰੇ ਅੰਦਰ ਕੋਈ ਕਸਰ ਲੱਗਦੀ ਹੈ ਬੇਬੇ, ਪੁੱਤ ਨੂੰ ਕਹੂੰਗੀ ਸਤਪਾਲ ਡਾਕਟਰ ਤੋਂ ਕੋਈ ਬੋਤਲ ਬਣਵਾ ਕੇ ਲਿਆ ਦੂੰ ਤੇਰੇ ਵਾਸਤੇ, ਰੋਟੀ ਪਿੱਛੋਂ ਪੀ ਲਿਆ ਕਰੀ, ਆਥਣ ਉਗਣ, ਤੇਰਾ ਅੰਦਰ ਖੁੱਲ੍ਹ ਜਾਊ, ਪੂਰੀ ਤਰ੍ਹਾਂ ਭੁੱਖ ਲੱਗਿਆ ਕਰੂ। ਚੰਗਾ ਭਾਈ, ਕਹਿ ਦੀ ਉਹਨੂੰ, ਜੇ ਮੁੰਡੇ ਮਨ ਮਿਹਰ ਪਊਗੀ ਪੈਸੇ ਦੇ ਦੂੰਗੀ ਮੈਂ। ਪੈਸਿਆਂ ਨੂੰ ਕੀ ਹੈ, ਆਪੇ ਦਿੱਤੇ ਜਾਣਗੇ। ਤੇ ਫਿਰ ਰਤਨੋ ਕਹਿਣ ਲੱਗੀ, ਤੈਥੋਂ ਹੁਣ ਰੋਟੀ ਟੁੱਕਦਾ ਹੁੰਦਾ ਨਹੀਂ, ਤੇਰੀ ਦੇਹ ਦੱਸੀ ਜਾਂਦੀ ਹੈ, ਰੋਟੀ ਇੱਧਰੋਂ ਆ ਜਾਇਆ ਕਰੂ, ਭੰਤੋ ਦੇ ਜਾਇਆ ਕਰੂਗੀ, ਚਾਹ ਦੀ ਗੜਵੀ ਵੀ ਦੋਵੇਂ ਵੇਲੇ ਉੱਧਰੋਂ ਪਹੁੰਚਿਆ ਕਰੂ, ਦੁੱਧ ਤੱਤਾ ਕਰਕੇ ਭੇਜਿਆ ਕਰਾਂਗੇ, ਰਾਤ ਨੂੰ ਪੀ ਲਿਆ ਕਰੇ। ਮੈਨੂੰ ਦੁੱਧ ਪੀਣ ਨੂੰ ਕੀ ਆ, ਚੱਲ ਪੀ ਲਿਆ ਕਰੂੰ, ਥੋੜ੍ਹਾ ਘਣਾ ਰੱਖ ਲਿਆ ਕਰੂੰਗੀ, ਕਦੇ ਕੋਈ ਆ ਜਾਂਦਾ ਹੈ ਨਾ, ਜਿਹੜਾ ਕੋਈ ਆਵੇ ਜੀ ਸਦਕੇ ਆਵੇ ਸੁੱਖ ਨਾਲ, ਉਹਨੂੰ ਹੁਣ ਉੱਧਰ ਹੀ ਭੇਜ ਦਿਆ ਕਰ, ਉੱਧਰ ਹੀ ਚਾਹ ਪਾਣੀ ਪੀਵੇ, ਉੱਧਰ ਹੀ ਰੋਟੀ ਖਾਵੇ। ਬੁੜੀ ਰਤਨੋ ਵੱਲ ਲਗਾਤਾਰ ਹੈਰਾਨੀ ਨਾਲ ਝਾਕ ਰਹੀ ਸੀ, ਸੋਚ ਰਹੀ ਹੋਏਗੀ ਕਿ ਸਿੱਖ ਮਤ ਕਿਹਨੇ ਦੇਤੀ ਇਹਨਾਂ ਨੂੰ। ਬੋਲੀ, ਗੁਰਦੇਵ ਕੀ ਆਖਦਾ? ਉਸੇ ਨੇ ਭੇਜਿਆ ਮੈਨੂੰ ਤੇਰੇ ਕੋਲ, ਕਹਿੰਦਾ ਬੇਬੇ ਨੂੰ ਆਖਦੇ ਸਭ ਜਾ ਕੇ, ਆਪ ਉਹਨੂੰ ਖੇਤ ਕੰਮ ਸੀ ਤੱਦੀ ਦਾ, ਵੱਗ ਗਿਆ, ਨਹੀਂ ਤਾਂ ਉਹਨੇ ਆਪ ਆਉਣਾ ਸੀ। ਹੁਣ ਪ੍ਰਤਾਪੀ ਵਿੱਚ ਕੋਈ ਵੱਲ ਛਲ ਨਹੀਂ ਰਹਿ ਗਿਆ ਸੀ। ਬੋਲੀ, ਚੰਗਾ ਭਾਈ, ਤੁਹਾਡੀ ਮਰਜ਼ੀ, ਆਪਦਾ ਹੀ ਸਾਂਭਦਾ ਹੁੰਦਾ ਬੁੜੇ ਠੇਰਿਆਂ ਨੂੰ, ਹੋਰ ਕੌਣ ਸਾਂਭਦਾ ਕੋਈ। ਪ੍ਰਤਾਪੀ ਪੀੜ੍ਹੀ ਤੋਂ ਉੱਠ ਕੇ ਹੌਲੀ ਹੌਲੀ ਤੁਰੀ, ਹੂੰ ਹੂੰ ਦੀ ਆਵਾਜ਼ ਕੱਢ ਕੇ ਹੂੰਗਰਾ ਮਾਰਦੀ ਹੋਈ ਮੰਜੇ 'ਤੇ ਜਾ ਬੈਠੀ। ਫਿਰ ਪੈ ਗਈ, ਸਾਹ ਸੂਤ ਹੋਇਆ ਤਾਂ ਕਹਿਣ ਲੱਗੀ, ਚੰਗਾ ਧੀਏ ਜਾਂਦੀਆਂ ਹੁਣ। ਹਾਂ ਬੇਬੇ, ਚੱਲੀ ਚੱਲੀਆਂ ਫਿਰ, ਮੈਂ ਤਾਂ
ਕੋਈ ਕੰਮ ਹੈ ਤਾਂ ਦੱਸ। ਰਤਨੋ ਮੰਜੇ ਕੋਲ ਖੜੀ ਸੀ। ਭੰਤੋ ਹੋਣੀ ਆ ਘਰੇ, ਉਹਨੂੰ ਭੇਜੀ। ਉਹਨੇ ਹੋਰ ਕਿੱਧਰੇ ਕਿੱਧਰ ਜਾਣਾ? ਤੂੰ ਮੈਨੂੰ ਦੱਸ ਕੀ ਗੱਲ ਹੈ? ਤੂੰ ਫਿਰ ਐਂ ਕਰੀ, ਜੇ ਭੁੰਨੀ ਕਣਕ ਦਾ ਦਲੀਆ ਮਿਲ ਜੇ ਕਿਤੋਂ, ਦਲੀਆ ਖਾਣ ਨੂੰ ਚਿੱਤ ਕਰਦਾ, ਵਿੱਚ ਬੁੱਕ ਦੁੱਧ ਹੀ ਹੋਵੇ, ਭੰਤੋ ਦੇ ਜੂਗੀ। ਰੋਟੀ ਤਾਂ ਜੈ ਖਾਣੀ ਲੰਘਦੀ ਨਹੀਂ, ਦਿੰਦਾ ਮੈਨੂੰ। ਪ੍ਰਤਾਪੀ ਨੇ ਜਿਵੇਂ ਬਹੁਤ ਵੱਡਾ ਸਵਾਲ ਪਾਇਆ ਹੋਵੇ। ਹੁਣੇ ਜਾਨੀ ਆ ਬੇਬੇ, ਪੁੱਛਦੀਆਂ ਆਂਢ ਗੁਆਂਢ ਚੋਂ, ਫੁੰਮਣ ਦਾ ਮੁੰਡਾ ਬਿਮਾਰ ਹੈ, ਉਹ ਧਰਦੇ ਹੁੰਦੇ ਨੇ ਦਲੀਆ ਮੁੰਡੇ ਵਾਸਤੇ, ਉਹਨਾਂ ਦੀ ਮੰਗ ਕੇ ਲਿਆਉਣੀ ਆ, ਫਿਰ ਕੱਲ੍ਹ ਨੂੰ ਆਪ ਬਣਾ ਕੇ ਲਿਆਊ ਕਣਕ। ਫਿਰ ਕਦੇ ਧਰਨਾ ਪੈ ਜਾਂਦਾ ਤੇਰੀ ਖਾਤਰ। ਜਾਂਦੀ ਜਾਂਦੀ ਉਹ ਪ੍ਰਤਾਪੀ ਦੀਆਂ ਲੱਤਾਂ ਵੀ ਘੁੱਟ ਗਈ। ਬੁੜੀ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਉਹਦੀ ਵੀ ਕੋਈ ਨੂੰਹ ਹੈ, ਉਹਦਾ ਵੀ ਕੋਈ ਟੱਬਰ ਹੈ। ਉਹ ਰਤਨ ਉਹਨੂੰ ਅਸੀਸਾਂ ਦਿੱਤੀਆਂ, ਉਹਦਾ ਕਾਲਜਾ ਠਰ ਗਿਆ। ਆਥਣ ਦਾ ਰੋਟੀ ਟੁੱਕ ਕਰਨ ਤੋਂ ਪਹਿਲਾਂ ਰਤਨੋਂ ਚੁੱਲ੍ਹੇ ਦਲੀਆ ਰਿੰਨ ਰਹੀ ਸੀ। ਚੰਦ ਕੁਰ ਚੌਂਤਰੇ ਅੱਗੋਂ ਦੀ ਲੰਘੀ ਤਾਂ ਪੁੱਛਣ ਲੱਗੀ, ਕਾਹਦੀ ਦਾਲ ਧਰੀ ਹੈ ਬਹੂ? ਦਾਲ ਨਹੀਂ, ਅੱਜ ਤਾਂ ਕਰੇਲੇ ਤੜਕੂੰਗੀ, ਬੇਬੇ ਰਤਨੋਂ ਨੇ ਜਵਾਬ ਦਿੱਤਾ। ਇਹ ਫਿਰ ਕੀ ਧਰਿਆ ਹੋਇਆ? ਚੰਦ ਕੁਰ ਖੜੀ ਸੀ। ਇਹ ਦਲੀਆ ਹੈ, ਦਲੀਆ ਬਣਾ ਕੇ ਫਿਰ ਕਰੇਲੇ ਚੀਰਦੀ। ਦਲੀਆ ਕੌਣ ਢਿੱਲਾ? ਢਿੱਲਾ ਤਾਂ ਕੋਈ ਨਹੀਂ, ਬਸ ਐਵੇਂ। ਹੋਰ ਕਿਹਦੀ ਖਾਤਰ ਬਣਦਾ ਦਲੀਆ? ਚੰਦ ਕੁਰ ਪੂਰੇ ਅੰਤਰੇ ਲੈ ਰਹੀ ਸੀ। ਉੱਧਰ ਵੱਡੀ ਬੇਬੇ ਦਾ ਚਿੱਤ ਨਹੀਂ ਠੀਕ, ਉਹਨੂੰ ਭੇਜਣਾ, ਰਤਨੋਂ ਨੇ ਕਿਹਾ। ਅੱਛਾ, ਆਖ ਕੇ ਚੰਦ ਕੁਰ ਪਰਾਂ ਚਲੇ ਗਈ, ਖੰਘਦੀ ਥੁੱਕਦੀ ਹੋਈ। ਵਰਾਂਡੇ 'ਚ ਪੀੜ੍ਹੀ 'ਤੇ ਬੈਠੀ ਚੰਦ ਕੁਰ ਸਿਰ ਦੇ ਵਾਲਾਂ ਦੀ ਗੁੱਤ ਖੋਲ੍ਹ ਕੇ ਦੋਵੇਂ ਹੱਥਾਂ ਦੀਆਂ ਉਂਗਲਾਂ ਨਾਲ ਖੁਰਕ ਰਹੀ ਸੀ। ਦਿਨ ਦਾ ਛਪਾਹ ਸੀ, ਖੇਤਾਂ 'ਚ ਪਸ਼ੂ ਆ ਚੁੱਕੇ ਸੀ, ਪਾਲੀ ਖੁਰਲੀਆਂ 'ਚ ਕੱਖ ਪਾਉਂਦਾ ਫਿਰਦਾ ਸੀ। ਉਹਦੀ ਅਕਲ ਦੇ ਖਾਨੇ 'ਚ ਇਹ ਗੱਲ ਨਹੀਂ ਵੜਦੀ ਸੀ ਕਿ ਪ੍ਰਤਾਪੀ ਦਾ ਵੀ ਹੁਣ ਇੰਨਾ ਕਿਉਂ ਕਰਨ ਲੱਗ ਪਏ। ਪਹਿਲਾਂ ਤਾਂ ਉਹ ਜੇ ਮਰਦੀ ਵੀ ਹੁੰਦੀ ਤਾਂ ਉੱਧਰ ਉਹਦੀ ਖਬਰ ਨੂੰ ਕੋਈ ਨਹੀਂ ਜਾਂਦਾ ਸੀ। ਹੁਣ ਅਖੇ ਉਹਦਾ ਚਿੱਤ ਨਹੀਂ ਠੀਕ, ਉਹਦੇ ਲਈ ਦਲੀਆ ਬਣਾਇਆ ਜਾ ਰਿਹਾ। ਪ੍ਰਤਾਪੀ ਲਈ ਇਹ ਮੋਹ ਲਗਾਓ ਅਚਾਨਕ ਹੀ ਇਹਨਾਂ ਨੂੰ ਕਿਵੇਂ ਜਾਗ ਪਿਆ? ਉਹਨੇ ਕੀ ਨਹੀਂ ਕੀਤਾ ਇਸ ਘਰ ਖਾਤਰ? ਆਪਣੀ ਚੜ੍ਹਦੀ ਜਵਾਨੀ ਤਿਆਗਤੀ, ਉਹਦੇ ਕੋਈ ਜਵਾਕ ਜੱਲਾ ਨਹੀਂ ਹੋਇਆ ਸੀ ਤਾਂ ਕੀ? ਜੇ ਉਹ ਕਿਸੇ ਲੋੜਵੰਦ ਬੰਦੇ ਮਗਰ ਲੱਗੀ ਹੁੰਦੀ, ਜਿਹਦੀ ਆਪਣੀ ਕੋਈ ਔਲਾਦ ਨਾ ਹੁੰਦੀ, ਤਾਂ ਵੀ ਉਹ ਰਾਜ ਦੁਆਰਾ ਭੋਗਦੀ? ਇਸ ਉਮਰ 'ਚ ਉਹ ਘਰ ਦੀ ਮਾਲਕ ਤਾਂ ਹੁੰਦੀ? ਹੁਣ ਉਹ ਕਿਸੇ ਪਾਸੇ ਦੀ ਵੀ ਨਹੀਂ, ਸਭ ਕੁਝ ਗੱਜਣ ਮਰੇ ਨਾਲ ਹੀ ਤੁਰ ਗਿਆ। ਜਿੰਨਾ ਚਿਰ ਉਹ ਸੀ ਸਭ ਕੁਝ ਸੀ, ਉਹ ਹੁਣ ਨਹੀਂ ਤਾਂ ਕੁਛ ਵੀ ਨਹੀਂ। ਇਸ ਮੁੰਡੇ ਗੁਰਦੇਵ ਦੀ ਹੁਣ ਮੈਂ ਕੀ ਲੱਗਦੀ ਹਾਂ? ਮੇਰੇ ਪੱਲੇ ਤਾਂ ਕੁਝ ਵੀ ਨਹੀਂ, ਨਾ ਜ਼ਮੀਨ ਨਾ ਘਰ, ਕੋਈ ਵੇਲ ਤੂੰਬੜੀ ਨਹੀਂ ਲੱਗੀ ਨਾ ਸਹੀ। ਜ਼ਮੀਨ ਜਾਇਦਾਦ ਦੀ ਮਾਲਕ ਤਾਂ ਰਹਿੰਦੀ? ਚੰਦ ਕੁਰ ਨੇ ਨਿਰਣਾ ਲਿਆ, ਇਹ ਜ਼ਮੀਨ ਜਾਇਦਾਦ ਕਰਕੇ ਇਹ ਮੁੰਡਾ ਬਹੂ ਉਸ ਭਾਈਆਂ ਪਿੱਟੀ ਪ੍ਰਤਾਪੀ ਦੇ ਬਣ ਬੈਠੇ। ਉਹ 5 ਕਿੱਲੇ ਦੀ ਮਾਲਕ ਹੈ, ਆਪੇ ਬਣਨਾ ਸੀ ਇਹਨਾਂ ਨੇ। ਉਹਦਾ ਦੇਖ ਕਿਵੇਂ ਦਲੀਆ ਰਿੰਨ ਰਿੰਨ ਦਿੰਦੀ ਹੈ, ਹੇਠਲੀ ਉੱਤੇ ਆ ਗਈ। ਚੰਦ ਕੁਰ ਨੇ ਸਿਰ ਦੇ ਵਾਲ ਇਕੱਠੇ ਕੀਤੇ, ਪਿਛਾਂਹ ਹੱਥ ਕਰਕੇ ਗੁੱਤ ਕਰ ਲਈ। ਛੋਟੀ ਗੁੱਤ ਸੀ, ਐਵੇਂ ਪੂੰਚਕੀ ਜੀ, ਸਾਰੇ ਵਾਲ ਚਿੱਟੇ ਹੋ ਗਏ ਸੀ, ਝੜ ਗਏ ਸੀ। ਉਹਨੂੰ ਆਪਣੇ ਲੰਮੇ ਕਾਲੇ ਵਾਲ ਯਾਦ ਆਏ, ਵਕਤ ਵਕਤ ਦੀਆਂ ਗੱਲਾਂ ਸੀ। ਵਕਤ ਲੰਘੇ ਤੋਂ ਬੰਦੇ ਕੋਲ ਕੁਛ ਵੀ ਨਹੀਂ ਰਹਿੰਦਾ, ਸੁੱਕੇ ਰੁੱਖ ਵਾਂਗ ਆਦਮੀ ਵੀ ਸੁੱਕ ਕੇ ਰਹਿ ਜਾਂਦਾ। ਭੰਤੋ ਨੇ ਹਾਕ ਮਾਰੀ, ਅੰਬੋ ਰੋਟੀ ਖਾ ਲੈ। ਭੁੰਨੀ ਕਣਕ ਦਾ ਮਿੱਠਾ ਦਲੀਆ ਤੇ ਕੱਚਾ ਦੁੱਧ ਤੱਤਾ ਕੀਤਾ ਹੋਇਆ ਸੀ। ਭੰਤੋ ਪਹਿਲਾਂ ਅੰਦਰਲੇ ਘਰ ਦੀ ਆਈ। ਚੰਦ ਕੁਰ ਨੇ ਜਵਾਬ ਨਹੀਂ ਦਿੱਤਾ। ਰੋਟੀ ਦਾ ਨਾਂ ਲਏ ਤੋਂ ਅੱਗੇ ਉਹਦੀ ਭੁੱਖ ਜਾਗ ਪੈਂਦੀ। ਭੁੱਖ ਤਾਂ ਪਹਿਲਾਂ ਹੀ ਹੁੰਦੀ, ਪਰ ਘਰ ਦਾ ਕੋਈ ਰੋਟੀ ਖਾਣ ਲਈ ਕਹਿੰਦਾ ਤਾਂ ਢਿੱਡ ਅੰਦਰ ਭੁੱਖ ਦਾ ਭਾਂਬੜ ਥੋੜ੍ਹਾ ਤੇਜ਼ ਹੋ ਜਾਂਦਾ, ਜਿਵੇਂ ਰੋਟੀ ਦਾ ਨਾਂ ਲਿਆ ਨਹੀਂ ਤੇ ਭੁੱਖ ਦੀ ਲਾਟ ਉੱਚੀ ਉੱਠੀ ਨਹੀਂ। ਉਸ ਦਿਨ ਭੰਤੋ ਦੇ ਕਹਿਣ 'ਤੇ ਉਹਦੇ ਅੰਦਰ ਭੁੱਖ ਦੀ ਲਾਟ ਨਹੀਂ ਉੱਠੀ, ਜਿਵੇਂ ਭੁੱਖ ਬੁਝੀ ਪਈ ਹੋਵੇ। ਉਹਦਾ ਦਿਲ ਭਰਿਆ ਪਿਆ ਸੀ, ਹਨੇਰਾ ਉਤਰ ਆਇਆ ਅਤੇ ਉਵੇਂ ਵਰਾਂਡੇ 'ਚ ਪੀੜ੍ਹੀ 'ਤੇ ਬੈਠੀ ਸੀ, ਚੁੱਪ ਦੀ ਚੁੱਪ, ਜਿਵੇਂ ਕੋਈ ਪਾਠ ਕਰਦਾ ਬੋਲਦਾ ਨਹੀਂ ਹੁੰਦਾ। ਤਿੰਨਾਂ ਜਵਾਕਾਂ ਨੇ ਰੋਟੀ ਖਾ ਲਈ, ਕਰੇਲੇ ਬਹੁਤ ਸਵਾਦ ਸੀ, ਤੱਤੀ ਤੱਤੀ ਰੋਟੀ ਨਾਲ ਲੱਗੇ ਵੀ ਬੜੇ ਸਵਾਦ। ਜਵਾਕਾਂ ਨੇ ਇੱਕ ਇੱਕ ਰੋਟੀ ਵੱਧ ਖਾਧੀ ਪਚਾਕੇ ਮਾਰ ਮਾਰ। ਗੁਰਦੇਵ ਰੋਟੀ ਖਾਣ ਲੱਗਿਆ ਤਾਂ ਉਹਨੇ ਪੁੱਛਿਆ, ਪਾਲੀ ਖਾ ਗਿਆ? ਹਾਂ, ਕਦੋਂ ਦਾ? ਰਤਨੋਂ ਨੇ ਜਵਾਬ ਦਿੱਤਾ। ਸੀਰੀ, ਉਹ ਅਜੇ ਆਊਗਾ। ਬੇਬੇ ਨੇ ਖਾ ਲਈ ਰੋਟੀ? ਖਾਧੀ ਨਹੀਂ, ਉੱਥੇ ਬੈਠੀ ਹੈ ਕਦੋਂ ਦੀ? ਭੰਤੋ ਨੇ ਬੋਲ ਵੀ ਮਾਰਿਆ ਸੀ, ਰਤਨੋਂ ਨੇ ਦੱਸਿਆ ਤੇ ਫਿਰ ਨੇੜੇ ਫਿਰਦੇ ਸ਼ਿੰਦਰੇ ਨੂੰ ਬੋਲ ਮਾਰ ਕੇ ਕਿਹਾ, ਜਾਵੇ ਅੰਬੋ ਨੂੰ ਆਖ ਰੋਟੀ ਖਾ ਲੂਗੀ। ਸ਼ਿੰਦਰਾ ਦੂਰੋਂ ਹੀ ਚੀਕ ਮਾਰ ਕੇ ਬੋਲਿਆ, ਅੰਬੋ ਖਾ ਲੈ ਹੁਣ, ਤੂੰ ਰਹਿ ਗਈ, ਅਸੀਂ ਤਾਂ ਝੰਬਲੀਆਂ। ਅੰਬੋ ਕਰੇਲੇ? ਹਾਜੀ, ਆ ਜਾ ਇੱਧਰ, ਉਹ ਲਾਚੜ ਕੇ ਬੋਲ ਰਿਹਾ ਸੀ। ਉਹ ਪੀੜ੍ਹੀ ਤੋਂ ਉੱਠ ਕੇ ਮੰਜੇ 'ਤੇ ਪੈ ਗਈ। ਸ਼ਿੰਦਰੇ ਨੇ ਇੰਨਾ ਕੁਝ ਆਖਿਆ ਸੀ ਤਾਂ ਵੀ ਨਹੀਂ ਬੋਲੀ। ਫਿਰ ਮੀਤੋ ਉਹਦੇ ਸਿਰਾਣੇ ਜਾ ਖੜੀ ਸੀ, ਉਹਦੇ ਮੋਢੇ ਨੂੰ ਹੱਥ ਲਾਇਆ ਕਿ ਅੰਬੋ ਰੋਟੀ? ਬਸ ਭਾਈ ਜੀ, ਹੈ ਨਹੀਂ ਕੋਈ ਖਾਸ, ਮੈਂ ਤਾਂ ਬਸ ਤੌੜੀ ਦਾ ਦੁੱਧ ਪੀ ਲੂੰ 2 ਘੁੱਟਾਂ, ਚੰਦ ਕੁਰ ਨੇ ਕਿਹਾ। ਉਹਦੀ ਆਵਾਜ਼ 'ਚ ਨਾ ਕੋਈ ਗੁੱਸਾ ਸੀ ਨਾ ਨਿਰਾਸ਼ਾ। ਮੀਤੋ ਨੇ ਮਾਂ ਨੂੰ ਦੱਸਿਆ
ਤਾਂ ਉਹਨੇ ਦਲੀਏ ਵਾਲੇ ਭਾਂਡੇ 'ਚ ਕੜਛੀ ਮਾਰੀ। ਭਾਂਡਾ ਤੇ ਕੜਛੀ ਲਿਬੜੇ ਸੀ, ਦਲੀਆ ਨਹੀਂ ਸੀ। ਸੋਚਿਆ ਹੋਏਗਾ ਜੇ ਦਲੀਆ ਹੋਇਆ ਤਾਂ ਬੁੜੀ ਨੂੰ ਦਲੀਏ 'ਚ ਦਿਨ ਦਾ ਦੁੱਧ ਘੋਲ ਕੇ ਦੇ ਦੇਗੀ। ਹੋਰ ਦਲੀਆ ਬਣਾਉਣ ਬਾਰੇ ਉਹਨੇ ਨਹੀਂ ਸੋਚਿਆ, ਨਾ ਹੀ ਬੁੜੀ ਨੂੰ ਪੁੱਛਿਆ ਕਿ ਹੋਰ ਕੀ ਖਾਣਾ। ਦਿਨ ਦਾ ਜਦੋਂ ਦੁੱਧ ਜਦੋਂ ਰਿੜਕਣੇ 'ਚ ਵਧਾਇਆ ਤਾਂ ਤੌੜੀ ਵਿੱਚੋਂ ਦੋ ਪੱਲੇ ਬਾਟੀ 'ਚ ਪਾ ਕੇ ਵਿੱਚ ਗੁੜ ਦੀ ਰੋੜੀ ਸੁੱਟ ਕੇ ਮੀਤੋ ਹੱਥ ਬੁੜੀ ਨੂੰ ਦੁੱਧ ਦੇ ਦਿੱਤਾ। ਰੋਟੀ ਟੁੱਕ ਦਾ ਸਾਰਾ ਕੰਮ ਮੁਕਾ ਕੇ ਭਾਂਡਾ ਟਿੰਡਾ ਸਾਂਭ ਕੇ ਰਤਨੋ ਤੇ ਗੁਰਦੇਵ ਮੰਜਿਆਂ ਤੇ ਪਏ ਹੌਲੀ ਹੌਲੀ ਗੱਲਾਂ ਕਰਨ ਲੱਗੇ। ਤਿੰਨੇ ਜਵਾਕ ਪਰਾਂ ਗੱਲਾਂ ਕਰਦੇ, ਲੜਦੇ, ਝਗੜਦੇ ਤੇ ਆਪੋ ਆਪਣੇ ਮੰਜਿਆਂ ਤੇ ਸੌਂ ਗਏ। ਚੰਦ ਕੁਰ ਵਰਾਂਡੇ ਮੂਹਰੇ ਇਕੱਲੀ ਪੈਂਦੀ ਹੁੰਦੀ। ਉਹ ਅੰਦਰਲੇ ਘਰ ਵਾਲੀ ਬੇਬੇ ਦੀਆਂ ਗੱਲਾਂ ਕਰ ਰਹੀ ਸੀ। ਰਤਨੋ ਦੱਸ ਰਹੀ ਸੀ ਕਿ ਅੱਜ ਉਹ ਅੰਦਰਲੇ ਘਰ ਜਾ ਆਈਏ, ਬੇਬੇ ਨਾਲ ਪੂਰੀਆਂ ਗੱਲਾਂ ਕੀਤੀਆਂ। ਬੇਬੇ ਤਾਂ ਬੀਤੀ ਪਈ ਆ ਵਿਚਾਰੀ, ਹੁਣ ਉਹਦੇ ਵਿੱਚ ਪਹਿਲਾਂ ਵਾਲਾ ਰੰਗੜਾਊ ਨਹੀਂ, ਹਾਰ ਗਈ ਹੈ। ਬੇਬੇ ਦੀ ਸੇਵਾ ਦਾ ਆਪਾਂ ਨੂੰ ਪੁੰਨ ਤਾਰ ਜਾਏਗਾ। ਜ਼ਮੀਨ ਦੀ ਗੱਲ ਤਾਂ ਨਹੀਂ ਛੇੜੀ ਤੂੰ ਕੋਈ, ਜਾਂ ਉਹਨੇ ਛੇੜੀ ਹੋਵੇ? ਗੁਰਦੇਵ ਨੇ ਮਤਲਬ ਦੀ ਗੱਲ ਪੁੱਛੀ। ਨਾ, ਜ਼ਮੀਨ ਦੀ ਗੱਲ ਕੋਈ ਨਹੀਂ ਕੀਤੀ, ਨਾ ਉਹਨੇ ਨਾ ਮੈਂ। ਫਿਰ ਕਹਿਣ ਲੱਗੀ, ਤੂੰ ਤਾਂ ਕਮਲਾ ਹੈ, ਪਹਿਲੇ ਦਿਨ ਹੀ ਕਿਵੇਂ ਕਰਦੀ ਇਹ ਗੱਲ? ਮੈਂ ਤਾਂ ਉਹਨੂੰ ਟੋਣ ਗਈ ਸੀ, ਉਹਦੇ 'ਚ ਤਾਂ ਜਮਾਂ ਸੱਤਿਆ ਨਹੀਂ ਵਿਚਾਰੀ 'ਚ। ਅੱਜ ਹੀ ਹੋਈ ਬੈਠੀ ਹੈ, ਉਹਨੂੰ ਸਹਾਰੇ ਦੀ ਲੋੜ ਹੈ। ਐਂ ਤਾਂ ਆਪਾਂ ਕੁਛ ਉਹ ਸਭ ਕੁਛ ਕਰਾਂਗੇ ਉਹਦਾ, ਆਖਰ ਨੂੰ ਮੈਂ ਮਾਂ ਹੈ, ਜਨਮ ਦਿੱਤਾ ਹੈ, ਹੱਕ ਬਣਦਾ ਹੈ ਸੇਵਾ ਦਾ ਤਾਂ। ਫਿਰ ਉਹਨੇ ਹੱਕ ਸੱਚ ਦੀ ਗੱਲ ਕੀਤੀ। 5 ਕਿੱਲੇ ਦੀ ਮਾਲਕ ਹੈ, ਫਿਰ ਵੀ ਬੇਬੇ ਦੇ ਨਾਂ ਜ਼ਮੀਨ ਨਾ ਚੜ੍ਹਦੀ, ਸੇਵਾ ਤਾਂ ਆਪਾਂ ਫਿਰ ਵੀ ਇਹਦੀ ਕਰਨੀ ਸੀ। ਅੰਗ 53 ਚੰਦ ਕੁਰ ਨੂੰ ਲੱਗਦਾ ਜਿਵੇਂ ਇਸ ਘਰ 'ਚ ਉਹਦੀ ਕੋਈ ਦੱਸ ਪੁੱਛ ਨਹੀਂ ਰਹਿ ਗਈ। ਭੰਤੋ ਤੇ ਮੀਤੋ ਭਾਵੇਂ ਉਵੇਂ ਜਿਵੇਂ ਬੋਲਦੀਆਂ ਚੱਲਦੀਆਂ, ਪਰ ਸ਼ਿੰਦਰੇ ਨੂੰ ਜਦੋਂ ਵੀ ਉਹ ਬੁਲਾਉਂਦੀ ਭੱਜ ਕੇ ਪੈਂਦਾ, ਰੁੱਖਾ ਬੋਲਦਾ। ਰਤਨੋ ਉਹਨੂੰ ਭੋਰਾ ਵੀ ਵਰਜਦੀ ਟੋਕਦੀ ਨਹੀਂ ਸੀ। ਕਿਵੇਂ ਬੋਲਦਾ? ਕੱਲ੍ਹ ਦਾ ਰਤੀ ਭਰ ਜਵਾਕ, ਜਿਵੇਂ ਉਹ ਕੋਈ ਦਲਿਤ ਹੋਵੇ। ਕੱਲ੍ਹ ਦੀ ਗੱਲ ਸੀ, ਚੰਦ ਕੁਰ ਸਵੇਰੇ ਸਵੇਰੇ ਮੰਜੇ ਤੋਂ ਉੱਠੀ, ਚਾਹ ਪੀ ਚੁੱਕੀ ਸੀ, ਉੱਠ ਕੇ ਵਰਾਂਡੇ 'ਚ ਗਈ, ਜੁੱਤੀ ਪਾਈ। ਉਹਨੇ ਬਾਹਰ ਕੰਨੀ ਜਾਣਾ ਸੀ, ਖੜੀ ਖੜੀ ਨੂੰ ਘਬਰਾਹਟ ਚੜੀ ਤੇ ਉਹ ਥਾਂ ਦੀ ਥਾਂ ਪੀੜੀ ਤੇ ਬੈਠ ਗਈ। ਚੱਕਰ ਆ ਗਿਆ ਸੀ, ਬੈਠਣ ਨਾਲ ਉਹਦਾ ਚਿੱਤ ਸੂਤ ਹੋ ਗਿਆ, ਪਰ ਹੁਣ ਪੰਪ ਤੋਂ ਪਾਣੀ ਦੀ ਗੜਵੀ ਭਰਨ ਦੀ ਹਿੰਮਤ ਨਹੀਂ ਸੀ। ਛਿੰਦਰਾ ਵਿਹੜੇ 'ਚ ਸਕੂਲ ਜਾਣ ਦੀ ਤਿਆਰੀ ਕਰਦਾ ਫਿਰਦਾ ਸੀ, ਬਸਤੇ 'ਚ ਕਿਤਾਬਾਂ ਕਾਪੀਆਂ ਪਾਈਆਂ। ਫਿਰ ਪੰਪ ਗੇੜ ਕੇ ਫੱਟੀ ਧੋਣ ਲੱਗਿਆ। ਚੰਦ ਕੁਰ ਬੋਲੀ, ਪੁੱਤ ਵੇ ਛਿੰਦਰਿਆ, ਡੱਡੇ ਮੈਨੂੰ ਪਾਣੀ ਦੀ ਗੜਵੀ ਭਰ ਕੇ ਦੇ ਦੇ। ਕਿਉਂ? ਤੇਰੇ ਹੱਥ ਟੁੱਟੇ ਨੇ, ਵਿਹਲੀ ਬੈਠੀ ਹੈ, ਦਿਨਾਂ ਨਹੀਂ ਮੈਂ ਫੱਟੀ ਪੋਚੀ ਜਾਂਦਾ, ਟਾਈਮ ਹੋ ਗਿਆ, ਕੁੱਟਾਂ ਖਾਊਂਗਾ ਗਾਂ ਜਾ ਕੇ। ਉਚਾਰੇ ਪੈਰ ਚੱਕ ਕੇ ਪਿਆ। ਚੰਦ ਕੁਰ ਸੋਚਦੀ, ਵਕਤ ਵਕਤ ਦੀ ਖੇਡ ਹੁੰਦੀ ਹੈ ਇਹ। ਗੁਰਦੇਵ ਤੇ ਬਹੂ ਬੇਬੇ ਬੇਬੇ ਕਰਦਿਆਂ ਦਾ ਮੂੰਹ ਸੁੱਕਦਾ ਸੀ, ਹੁਣ ਦੋਵੇਂ ਜੀ ਬੇਬੇ ਕਹਿਣੋਂ ਵੀ ਹਟ ਗਏ, ਮਾਸੀ ਕਹਿਣ ਲੱਗੇ ਆ। ਪਹਿਲੇ ਦਿਨੋਂ ਜੇ ਮਾਸੀ ਕਹਿੰਦੇ ਹੁੰਦੇ ਫਿਰ ਤਾਂ ਕੋਈ ਗੱਲ ਨਹੀਂ ਸੀ, ਮਾਸੀ ਵੀ ਕਹਿੰਦੇ ਸੀ, ਪਰ ਮਾਸੀ ਤੋਂ ਫਿਰ ਬੇਬੇ ਬਣਾ ਲਿਆ। ਜਿਵੇਂ ਮੈਂ ਹੀ ਗੁਰਦੇਵ ਦੀ ਅਸਲੀ ਮਾਂ ਹੋਵਾਂ ਤੇ ਜਿਵੇਂ ਰਤਨੋ ਦੀ ਮਾਂ ਮੈਂ ਹੀ ਅਸਲੀ ਸੱਸ ਹੋਵਾਂ, ਹੁਣ ਕਿਉਂ ਬੇਬੇ ਤੋਂ ਥੱਲੇ ਉਤਰ ਆਏ ਮਾਸੀ? ਉਹਨੂੰ ਮਰੇ ਮੁੱਕੇ ਗੱਜਣ ਨਾਲ ਨਫ਼ਰਤ ਹੋਣ ਲੱਗੀ। ਉਹਨੂੰ ਆਪਣੀ ਘਰ ਵਾਲੀ ਬਣਾ ਕੇ ਨਹੀਂ ਲਿਆਇਆ ਸੀ, ਲਾਲਚ ਸੀ ਉਹਨੂੰ ਤਾਂ ਲੈ ਆਇਆ। ਪਹਿਲਾਂ ਤਾਂ ਉਹਦਾ ਆਪਣਾ ਹਿੱਸਾ ਨਾ ਕਰਾ ਲਿਆ, ਫਿਰ ਪੇਕਿਆਂ ਦੀ ਜ਼ਮੀਨ ਦਾ ਪੈਸਾ ਜਿਹੜਾ ਮਿਲਿਆ ਉਹਦੀ ਇਹ ਜ਼ਮੀਨ ਖਰੀਦ ਲਈ ਬਾਹਮਣ ਵਾਲੀ। ਉਹਨਾਂ ਦਿਨਾਂ 'ਚ ਪਾਤਲੀਆਂ ਥੱਲੇ ਹੱਥ ਦੇਣ ਨੂੰ ਤਿਆਰ ਸੀ ਕੁੱਤਾ। ਮੇਰੀ ਚੰਨਣ ਅਰਗੀ ਦੇ ਮਿੱਟੀ 'ਚ ਰੋਲਦੀ, ਮੇਰੇ ਕੋਈ ਜਵਾਕ ਨਹੀਂ ਹੋਇਆ। ਕੀ ਪਤਾ ਉਸ ਪਾਪੀ ਨੇ ਜਾਣ ਬੁੱਝ ਕੇ ਨਾ ਹੋਣ ਦਿੱਤਾ ਹੋਵੇ, ਕੁਛ ਕਰਾ ਦਿੱਤਾ ਹੋਵੇ ਮੈਨੂੰ। ਉਹਨੂੰ ਮੇਰੀ ਜ਼ਮੀਨ ਜਾਇਦਾਦ ਦੀ ਲੋੜ ਸੀ, ਨਾ ਮੇਰੀ ਦੇਹ ਦੀ ਲੋੜ ਸੀ, ਤੇ ਨਾ ਮੇਰੀ ਕਿਸੇ ਔਲਾਦ ਦੀ। ਜਿਸ ਖਾਤਰ ਉਹ ਮੈਨੂੰ ਲੈ ਕੇ ਆਇਆ ਸੀ ਉਹਦੀ ਪੂਰੀ ਹੋ ਗਈ, ਸਭ ਕੁਛ ਉਹਦੇ ਪੁੱਤਾਂ ਦਾ ਹੋ ਗਿਆ, ਪਰ ਮੈਂ ਨਿਕਰਮਣ ਕਿਸੇ ਦੀ ਨਾ ਰਹੀ। ਆਹ ਬੈਠੀ ਹਾਂ ਹੁਣ ਲੰਡਾ ਤੋਰ ਬਣੀ। ਪਹਿਲਾਂ ਪ੍ਰਤਾਪੀ ਨੂੰ ਉੱਧਰਲੇ ਘਰ ਪੱਕੀ ਪਕਾਈ ਰੋਟੀ ਪਹੁੰਚਦੀ ਹੁੰਦੀ, ਚਾਹ ਦੀ ਗੜਵੀ ਜਾਂਦੀ, ਆਥਣੇ ਗਰਮ ਕੀਤਾ ਦੁੱਧ ਜਾਂਦਾ, ਪਰ ਹੁਣ ਇੱਧਰ ਆ ਕੇ ਰੋਟੀ ਖਾਂਦੀ ਹੈ, ਪਿਛਲੇ ਪੈਰ ਦੀ ਚਾਹ ਆਪੇ ਇੱਥੇ ਆ ਕੇ ਪੀਂਦੀ ਹੈ, ਉਹਦਾ ਤਾਂ ਪੂਰਾ ਆਉਣਾ ਜਾਣਾ ਹੋ ਗਿਆ। ਬਾਹਰਲੇ ਘਰ ਬਸ ਰਾਤ ਨੂੰ ਪੈਂਦੀ ਉੱਧਰ ਹੈ, ਅਤੇ ਭੰਤੋ ਅਤੇ ਮੀਤੋ ਉਹਦੇ ਕੋਲ ਅੰਦਰਲੇ ਘਰ ਪੈਣ ਲੱਗ ਪਈਆਂ। ਚੰਦ ਕੁਰ ਸੋਚਦੀ ਅਤੇ ਕੰਬ ਜਾਂਦੀ, ਇੱਕ ਦਿਨ ਪ੍ਰਤਾਪੀ ਇਸ ਘਰ ਦੀ ਅਸਲੀ ਸੱਸ ਬਣ ਬੈਠੇਗੀ ਅਤੇ ਉਹਨੂੰ ਆਪ ਨੂੰ ਬਾਹੋਂ ਫੜ ਘਰੋਂ ਕੱਢ ਦਿੱਤਾ ਜਾਏਗਾ, ਉਹ ਕਿਸੇ ਪਾਸੇ ਦੀ ਵੀ ਨਹੀਂ ਰਹੇਗੀ। ਕਦੇ ਕਦੇ ਚੰਦ ਕੁਰ ਜਾਣ ਬੁੱਝ ਕੇ ਆਖਦੀ, ਉਹਨੂੰ ਭੁੱਖ ਨਹੀਂ, ਉਹ ਰੋਟੀ ਨਹੀਂ ਖਾਏਗੀ, ਉਹਨੂੰ ਦੂਜੀ ਵਾਰ ਰੋਟੀ ਨੂੰ ਕੋਈ ਨਾ ਆਖਦਾ। ਇਹ ਵੀ ਕੋਈ ਨਾ ਪੁੱਛਦਾ ਕਿ ਉਹਨੂੰ ਸੱਚੀ ਮੁੱਚੀ ਭੁੱਖ ਨਹੀਂ ਜਾਂ ਰੁੱਸੀ ਹੋਈ ਹੈ। ਉਹ ਆਪਣੇ ਰੋਸੇ ਦਾ ਦਿਖਾਵਾ ਕਿਵੇਂ ਵੀ ਨਹੀਂ ਕਰ ਸਕਦੀ ਸੀ। ਰੱਬ ਨੇ ਕੀਤੀਆਂ, ਗੱਜਣ ਚੰਦਰਾ ਕਾਹਨੂੰ ਮਰਦਾ, ਕਾਹਨੂੰ ਇਹ ਗੱਲਾਂ ਹੁੰਦੀਆਂ, ਉਹਦੀ ਕੀ ਉਮਰ ਸੀ ਮਰਨ ਦੀ?
ਉਹਦਾ ਤਕੜਾ ਪਿਆ ਸੀ। ਹਰਿਦੁਆਰ ਨਾ ਜਾਂਦਾ ਤਾਂ ਉਹਨੇ ਹਾਲੇ ਘੱਟੋ ਘੱਟ 20 ਸਾਲ ਹੋਰ ਨਹੀਂ ਸੀ ਮਰਨਾ। ਉਹਦੀ ਕਾਠੀ ਤਕੜੀ ਸੀ, ਕੀ ਪਤਾ ਉਹ ਤੋਂ ਪਹਿਲਾਂ ਮੈਂ ਮਰਦੀ, ਉਹਦੇ ਹੱਥਾਂ 'ਚ ਮਰ ਜਾਂਦੀ ਤਾਂ ਕਿੰਨਾ ਚੰਗਾ ਹੁੰਦਾ। ਉਹਦੇ ਪਿੱਛੋਂ ਜਿਉਣਾ ਹੁਣ ਧਿਰ ਗਿਆ। ਉਹ ਸੋਚਦੀ ਇਹਨਾਂ ਨੇ ਦੋ ਗੱਲਾਂ ਕਰਕੇ ਪ੍ਰਤਾਪੀ ਨੂੰ ਲੜ ਲਾਇਆ। ਇੱਕ ਤਾਂ ਉਹ ਗੁਰਦੇਵ ਦੀ ਸਕੀ ਮਾਂ, ਸਕੀ ਮਾਂ ਦਾ ਪਿਆਰ ਕਦੇ ਤਾਂ ਜਾਗਣਾ ਹੀ ਸੀ, ਹੁਣ ਨਾ ਜਾਗਦਾ ਫਿਰ ਕਦ ਜਾਗਦਾ, ਇਹ ਤਾਂ ਹੁਣ ਹੀ ਸੀ। ਦੂਜੀ ਗੱਲ ਉਹਦੀ 5 ਕਿੱਲੇ ਜ਼ਮੀਨ, ਜੇ ਉਹਨੂੰ ਮਾੜੇ ਕਰਮਾਂ ਵਾਲੀ ਨੂੰ ਪਤਾ ਹੁੰਦਾ ਕਿ ਮਰ ਜਾਣਾ ਹੈ, ਉਹ ਦੋਵੇਂ ਮੁੰਡਿਆਂ ਦੇ ਨਾਂ ਆਪਣੀ ਜ਼ਮੀਨ ਦੀ ਵਸੀਅਤ ਕਰਾ ਕੇ ਜਾਂਦਾ। ਕਹਿੰਦਾ ਵੀ ਹੁੰਦਾ ਸੀ ਵਸੀਅਤ ਕਰਾਉਣੀ ਹੈ, ਪਰ ਕੀ ਪਤਾ ਸੀ ਕਿ ਅਚਾਨਕ ਇਸ ਸੰਸਾਰ ਤੋਂ ਚਲਿਆ ਜਾਊਗਾ। ਆਖਣਾ ਹੁੰਦਾ ਚੰਦਰੇ ਕਾਨੂੰਨ ਬਣ ਗਏ, ਆਖਦਾ ਹੁੰਦਾ ਚੰਦਰੇ ਕਾਨੂੰਨ ਬਣ ਗਏ, ਵਸੀਅਤ ਨਾ ਕਰਾਈ ਤਾਂ ਜ਼ਮੀਨ ਬੀਬੋ ਦੇ ਨਾਂ ਚੜ੍ਹ ਜਾਣੀ ਹੈ। ਪ੍ਰਤਾਪੀ ਦਾ ਨਾਂ ਦਾ ਉਹ ਲੈਂਦੇ ਹੀ ਨਹੀਂ ਸੀ, ਉਹਦੀ ਗੱਲ ਸੱਚੀ ਹੋਈ। ਹੁਣ ਦੇਖ ਲਓ ਪ੍ਰਤਾਪੀ ਦੇ ਨਾਂ ਵੀ ਚੜ੍ਹ ਗਈ, ਗੁਰਦੇਵ ਨੇ ਜ਼ਮੀਨ ਕਰਕੇ ਹੀ ਬਹੁਤਾ ਉਹਨੂੰ ਨੇੜੇ ਕੀਤਾ। ਸਕੀ ਮਾਂ ਉਹ ਪਹਿਲਾਂ ਵੀ ਸੀ। ਚੰਦ ਕੌਰ ਆਪਣੇ ਸਿਰ ਦੇ ਵਾਲ ਪੁੱਟਣ ਤੱਕ ਜਾਂਦੀ ਜਦੋਂ ਉਹਨੂੰ ਇਹ ਗਲਤੀ ਯਾਦ ਆਉਂਦੀ ਕਿ ਉਹਨੇ ਆਪਣੀ ਜ਼ਮੀਨ ਗੱਜਣ ਦੇ ਨਾਂ ਕਰਾਤੀ, ਤੇ ਫਿਰ ਪੇਕਿਆਂ ਵਾਲੀ ਜ਼ਮੀਨ ਦੇ ਪੈਸੇ ਵਰਤ ਕੇ ਬਾਹਮਣ ਵਾਲਾ ਟੱਕ ਲਿਆ। ਉਹ ਜੇ ਆ ਨਾ ਕਰਦੀ ਤਾਂ ਅੱਜ ਸਰਦਾਰ ਨਹੀਂ ਹੁੰਦੀ, ਪ੍ਰਤਾਪੀ ਨਾਲੋਂ ਤਾਂ ਕਿਤੇ ਵੱਧ ਉਹਦੇ ਨਾਂ ਜ਼ਮੀਨ ਹੋਣੀ ਸੀ। ਜੇ ਅਜਿਹਾ ਹੁੰਦਾ ਤਾਂ ਗੁਰਦੇਵ ਨੇ ਸਕੀ ਮਾਂ ਵੀ ਕੀ ਪਛਾਣਨੀ ਸੀ, ਮੇਰੀ ਪੂਰੀ ਸੇਵਾ ਕਰਦਾ, ਆਖਰੀ ਸਾਹ ਤੱਕ ਸੇਵਾ ਕਰਦਾ, ਮੈਂ ਕਿਹਨੂੰ ਦੇਣਾ ਸੀ, ਗੁਰਦੇਵ ਨੂੰ ਹੀ ਦਿੰਦੀ। ਹੁਣ ਜਿਹੜਾ ਹੋਰ ਦਾ ਹੋਰ ਬਣ ਗਿਆ, ਸਿੱਧੇ ਮੂੰਹ ਬੁਲਾਉਂਦਾ ਵੀ ਨਹੀਂ, ਗਜਬ ਸਾਈਂ ਦਾ, ਬੇਬੇ ਵੀ ਨਹੀਂ ਆਖਦਾ, ਟੁੱਟੇ ਮੂੰਹ ਨਾਲ ਕਹੇਗਾ ਮਾਸੀ ਦੁਰ ਪਿੱਟੇ ਮੂੰਹ ਤੇਰੇ ਖਾਣ ਦਿਆ ਕੁੱਤਿਆ। ਕਦੇ ਕਦੇ ਉਹ ਧਰਵਾਸ ਧਰਦੀ, ਉਹਦੇ ਮਨ ਦਾ ਵਹਿਮ ਹੈ ਕਿ ਅੱਜ ਇਹ ਚੱਜ ਨਾਲ ਉਹਨੂੰ ਬੁਲਾਉਂਦੇ ਚਲਾਉਂਦੇ ਨਹੀਂ, ਰੋਟੀ ਟੁੱਕ ਤਾਂ ਉਵੇਂ ਜਿਵੇਂ ਦਿੰਦੇ ਆ, ਲੀੜਾ ਕੱਪੜਾ ਪਹਿਲਾਂ ਵਾਂਗ ਹੀ ਰਤਨੋਂ ਧੋ ਕੇ ਦਿੰਦੀ ਹੈ, ਛਿੰਦਰ ਚੱਲ ਨਿਆਣਾ, ਨਿਆਣੇ ਐਵੇਂ ਜਿਵੇਂ ਲਾਚੜ ਕੇ ਬੋਲਦੇ ਹੁੰਦੇ ਆ। ਪ੍ਰਤਾਪੀ ਤੋਂ ਹੁਣ ਆਪਦਾ ਹੁੰਦਾ ਨਹੀਂ, ਜੇ ਇੱਧਰੋਂ ਰੋਟੀ ਪਾਣੀ ਜਾਣ ਲੱਗ ਪਿਆ ਤੇ ਹੁਣ ਜੇ ਉਹ ਆਪ ਇੱਧਰ ਆਉਣ ਲੱਗ ਪਈ ਹੈ ਤਾਂ ਕੀ ਹੈ, ਇਹ ਘਰ ਉਹਦਾ ਵੀ ਤਾਂ ਹੈ। ਚੰਦ ਕੌਰ ਦਿਲ ਧਰਦੀ, ਉਹਨੂੰ ਕਿਹੜਾ ਕੋਈ ਬਾਹੋਂ ਫੜ ਕੇ ਕੱਢਣ ਨੂੰ ਕਹਿੰਦਾ ਹੈ, ਉਹ ਪਹਿਲਾਂ ਵਾਂਗ ਹੀ ਹੈ, ਬਸ ਉਹਦੇ ਮਨ ਦਾ ਵਹਿਮ ਉਹਨੂੰ ਬੇਚੈਨ ਰੱਖਦਾ। ਉਹ ਇਹ ਵੀ ਸੋਚਦੀ ਮੁੰਡਾ ਬਹੂ ਨਹੀਂ ਦੇਖਦੇ ਤਾਂ ਉੱਤੇ ਰੱਬ ਤਾਂ ਦੇਖਦਾ, ਅਗਵਾੜ ਦੇ ਲੋਕ ਸਭ ਜਾਣਦੇ ਆ ਮੈਂ ਕੀ ਨਹੀਂ ਕੀਤਾ ਇਸ ਘਰ ਖਾਤਰ, ਇਹ ਮੇਰਾ ਹੀ ਘਰ ਹੈ। ਇੱਕ ਦਿਨ ਉਹਨੇ ਸੋਚਿਆ ਹਵਾ ਬਦਲਣ ਲਈ ਉਹ ਕਿਸੇ ਸਾਕਸਕੀਰੀ 'ਚ ਚਲੀ ਜਾਵੇ, ਉੱਥੇ 15 ਦਿਨ 20 ਦਿਨ ਲਾ ਆਵੇ, ਇੰਨੇ 'ਚ ਉਹਦਾ ਚਿੱਤ ਲੋਟ ਹੋ ਜੂਗਾ। ਉਹਦੀਆਂ 2 ਸਕੀਰੀਆਂ ਸੀ, ਬਦਰੇ ਉਹਦੇ ਨਾਨਕੇ, ਉਹਦੀਆਂ 4 ਭੈਣਾਂ ਤੇ ਬਸ, ਪੇਕਿਆਂ ਦਾ ਕੋਈ ਨਮੂਦ ਨਹੀਂ ਰਹਿ ਗਿਆ ਸੀ। ਬਦਰੇ ਵਾਲਾ ਉਹਦਾ ਮਾਮਾ ਬੰਤ ਬੁੱਚਾ ਕਦੋਂ ਦਾ ਮਰ ਚੁੱਕਿਆ ਸੀ, ਵੱਡਾ ਮਾਮਾ ਵੀ ਨਹੀਂ ਸੀ ਤੇ ਨਾ ਮਾਮੀ, ਕੀਤੂ ਮਾਮਾ ਸੀ, ਪਰ ਉਹ ਅਣਹੋਇਆ ਅਰਗਾ, ਮੁੰਡਿਆਂ ਨੇ ਮਾਮੇ ਮਾਮੀ ਨੂੰ ਬੇਘਰ ਕਰ ਛੱਡਿਆ ਸੀ, ਦੋਵੇਂ ਜੀ ਨਸਵਾਰ ਸੁੰਘਦੇ ਰਹਿੰਦੇ, ਕੀਕਣਿਆਂ ਦੇ ਹਾਲ ਜ਼ਿੰਦਗੀ ਬਤੀਤ ਕਰਦੇ, ਬਦਰੇ ਜਾਣ ਨੂੰ ਜੀ ਨਹੀਂ ਕੀਤਾ ਉਹਦਾ। ਭੈਣਾਂ 'ਚ ਦੋਵੇਂ ਵੱਡੀਆਂ ਮਰ ਚੁੱਕੀਆਂ ਸੀ, ਬਠਿੰਡੇ ਵਾਲੀ ਮਰੀ ਤੇ ਕੌਣੀ ਵਾਲੀ ਜੰਗੀਰੂ, ਛੋਟੀਆਂ ਲੱਖੋ ਤੇ ਬਲਬੀਰੂ ਅੱਡ ਵਿੱਢ ਸਨ, ਦੋਵੇਂ ਜੋਗੇ ਸਨ, ਇੱਕ ਘਾਰੀ ਤੇ ਵਿਆਹੀਆਂ ਹੋਈਆਂ, ਪਰ ਉਹ ਹੁਣ ਇੱਟ ਕੁੱਤੇ ਵਾਲਾ ਵੈਰ ਸੀ ਉਹਨਾਂ ਦਾ। ਦੋਵਾਂ ਦੇ ਪ੍ਰਾਹੁਣੇ ਬੜੇ ਚੁਸਤ ਚਲਾਕ ਸੀ, ਦੋਵੇਂ ਕਿਸੇ ਆਏ ਗਏ ਦਾ ਉੱਕਰ ਆਦਰ ਕਰਨਾ ਨਹੀਂ ਜਾਣਦੇ ਸੀ, ਨਾਲੇ ਉਹਨਾਂ ਨਾਲ ਹੁਣ ਉਹਨਾਂ ਦੀ ਕੀ ਸਾਂਝ ਸੀ। ਪੇਕਿਆਂ ਵਾਲੀ ਜ਼ਮੀਨ ਵੰਡ ਲਈ, ਖਾ ਪੀ ਲਈ, ਕਦਾ ਮੇਲ ਜੋਲ ਰਹਿ ਗਿਆ, ਜੋਗੀ ਪਰ ਤਾਂ ਉਹ ਕਦੇ ਵੀ ਮਿਲਣ ਨਹੀਂ ਆਏ ਸੀ, ਲੱਖੋ ਤੇ ਬਲਬੀਰ ਉਹ ਕਦੇ ਨਹੀਂ ਆਈਆਂ, ਬਸ ਇੱਕ ਜੰਗੀਰੋ ਸੀ ਜਿਹੜੀ ਕਦੇ ਕਦੇ ਗੇੜਾ ਮਾਰਦੀ, ਇੱਕ ਅੱਧ ਰਾਤ ਕੱਟ ਕੇ ਆਪਣੇ ਦੁੱਖ ਸੁੱਖ ਸਾਂਝੇ ਕਰ ਜਾਂਦੀ। ਚਾਰਾਂ 'ਚ ਜੰਗੀਰੋ ਦਾ ਸੁਭਾਅ ਹੀ ਖਾਸਾ ਰਲੋਟਾ ਸੀ, ਉਹਦੇ ਘਰ ਵਾਲਾ ਪ੍ਰਗਟ ਸਿੰਘ ਵੀ ਨੇਕ ਬੰਦਾ ਸੀ, ਚੰਦ ਕੌਰ ਨੂੰ ਧੀਆਂ ਭੈਣਾਂ ਵਾਂਗ ਰੱਖਦਾ, ਬਹੁਤਾ ਹੀ ਮੋਹ ਕਰਦਾ। ਪ੍ਰਗਟ ਸਿੰਘ ਵੀ ਹੁਣ ਇਸ ਸੰਸਾਰ ਉੱਤੇ ਨਹੀਂ ਸੀ। ਜੰਗੀਰੋ ਦੀਆਂ 2 ਕੁੜੀਆਂ ਸੀ, ਇੱਕ ਮੁੰਡਾ, ਕੁੜੀਆਂ ਕਦੋਂ ਦੀਆਂ ਵਿਆਹੀਆਂ ਵਰੀਆਂ ਗਈਆਂ, ਮੁੰਡੇ ਦੇ ਜਵਾਕ ਵੀ ਹੁਣ ਵੱਡੇ ਵੱਡੇ ਸੀ। ਪ੍ਰਗਟ ਸਿੰਘ ਨੇ ਆਪਣੇ ਜਿਉਂਦੇ ਜਿਉਂਦੇ ਮੁੰਡੇ ਸੁਖਮਿੰਦਰ ਨੂੰ ਟਰੱਕਾਂ ਦੇ ਕੰਮ 'ਚ ਪਾ ਦਿੱਤਾ ਸੀ। ਉਹਨਾਂ ਕੋਲ ਕੌਣੀ ਜ਼ਮੀਨ ਥੋੜ੍ਹੀ ਸੀ, ਵਾਹੀ ਦਾ ਕੰਮ ਪ੍ਰਗਟ ਸੂ ਤੋਂ ਸਵਾਰ ਕੇ ਤੁਰਦਾ ਨਹੀਂ ਸੀ, ਸੁਖਮਿੰਦਰ ਨੂੰ ਪਿੰਡ ਦੇ ਇੱਕ ਟਰੱਕ ਡਰਾਈਵਰ ਨਾਲ ਜੋੜਤਾ, ਟਰੱਕ ਉਹਦਾ ਆਪਣਾ ਸੀ, ਸਾਲੋਂ ਅੰਦਰ ਹੀ ਸੁਖਮਿੰਦਰ ਡਰਾਈਵਰੀ ਸੇ ਗਿਆ, ਤੇ ਜਦੋਂ ਲਹਿਰੇ ਵਾਲੀ ਜ਼ਮੀਨ ਦੇ ਪੈਸੇ ਮਿਲ ਗਏ ਉਹਨਾਂ ਨੇ ਪਿੰਡ ਦੇ ਉਸ ਬੰਦੇ ਨਾਲ ਰਲ ਕੇ ਨਵਾਂ ਟਰੱਕ ਲੈ ਲਿਆ। ਜੰਗੀਰੋ ਪਹਿਲਾਂ ਮਰੀ ਤੇ ਪ੍ਰਗਟ ਸਿੰਘ 2 ਸਾਲ ਪਿੱਛੋਂ, ਪਿਓ ਮਰਨ ਪਿੱਛੋਂ ਸੁਖਵਿੰਦਰ ਨੇ ਪਿੰਡ ਵਾਲੀ ਜ਼ਮੀਨ ਵੇਚ ਕੇ ਟਰੱਕ ਆਪਣਾ ਲੈ ਲਿਆ, ਸਾਂਝੇ ਟਰੱਕ ਦੇ ਪੈਸੇ ਦੇ ਕੇ ਆਪਣਾ ਬਣਾ ਲਿਆ। ਇੱਕ ਟਰੱਕ ਉਹ ਆਪ ਚਲਾਉਂਦਾ, ਇੱਕ ਤੇ ਡਰਾਈਵਰ ਰੱਖਦਾ। ਪਿੰਡ ਛੱਡਤਾ, ਮੁਕਤਸਰ ਜਾ ਕੇ ਰਹਿਣ ਲੱਗਿਆ, ਪਲਾਟ ਲੈ ਕੇ ਨਵਾਂ ਮਕਾਨ ਬਣਾ ਲਿਆ। ਉਹਦੇ ਆਪਣੇ ਗਾਂਹ 3 ਮੁੰਡੇ ਸੀ, ਕੁੜੀ ਕੋਈ ਨਹੀਂ ਸੀ, ਵੱਡੇ ਨੂੰ 10ਵੀਂ 'ਚੋਂ ਹਟਾ ਕੇ ਆਪਣੇ ਕੰਮ 'ਤੇ ਲਾ ਲਿਆ।
ਸੁਖਮਿੰਦਰ ਕੂਨਾ ਬਹੁਤ ਸੀ। ਜਦੋਂ ਕਦੇ ਉਹ ਮਾਂ ਨਾਲ ਨਾਨਕੀ ਆਉਂਦਾ, ਚੰਦ ਕੌਰ ਨੂੰ ਮਾਸੀ ਮਾਸੀ ਕਰਦੇ ਤਾਂ ਮੂੰਹ ਸੁੱਕਦਾ। ਉਹਨੂੰ ਬਹੁਤਾ ਹੀ ਪਿਆਰਾ ਲੱਗਦਾ, ਕੁੜੀਆਂ ਵਰਗਾ ਮੁੰਡਾ ਸੀ। ਚੰਦ ਕੌਰ ਦੀ ਗੋਦ 'ਚ ਬੈਠਾ ਰਹਿੰਦਾ ਮਾਸੀ ਭਾਣਜਾ ਇੱਕ ਥਾਲੀ 'ਚ ਰੋਟੀ ਖਾਂਦੇ। ਜਦੋਂ ਚੰਦ ਕੌਰ ਕੁਆਰੀ ਸੀ, ਉਹ ਕੌਣੀ ਦੋ ਵਾਰੀ ਦੋ ਦੋ ਮਹੀਨੇ ਰਹਿ ਕੇ ਆਈ ਸੀ, ਅਤੇ ਫਿਰ ਇੱਕ ਵਾਰੀ ਉਦੋਂ ਵੀ ਗਈ ਸੀ ਜਦੋਂ ਰੰਡੀ ਹੋ ਗਈ ਸੀ। ਸੁਖਮਿੰਦਰ ਦਾ ਵਿਆਹ ਹੋ ਚੁੱਕਿਆ ਸੀ। ਸੁਖਮਿੰਦਰ ਦੀ ਬਹੂ ਨੇ ਵੀ ਉਹਨੂੰ ਆਪਣਾ ਬਣਾ ਲਿਆ ਸੀ। ਉਹ ਵੀ ਜੰਗੀਰੋ ਜਿੰਨੀ ਚੰਗੀ ਸੀ, ਸੁਭਾਅ ਦੀ ਸੁਖਮਿੰਦਰ ਵਰਗੀ। ਚੰਦ ਕੌਰ ਨੇ ਪੱਕੀ ਸਲਾਹ ਬਣਾਈ ਕਿ ਉਹ ਸੁਖਮਿੰਦਰ ਕੋਲ ਮੁਕਤਸਰ ਜਾਏਗੀ। ਰੱਬ ਨੇ ਸੁੱਖ ਨਾਲ ਮੁੰਡੇ ਤਾਂ ਤਿੰਨ ਦੇ ਦਿੱਤੇ, ਪਰ ਆਪ ਵਿਚਾਰੀ ਪਹਿਲੇ ਦਿਨ ਉਹ ਢਿੱਲੀ ਦੀ ਢਿੱਲੀ, ਕਦੇ ਉਹਦਾ ਕੁਛ ਦੁਖਦਾ ਕਦੇ ਕੁਛ, ਜਿਉਂ ਵਿਆਹੀ ਆਈ ਹੈ ਨਿੱਤ ਬਿਮਾਰ। ਸਵੇਰ ਦਾ ਵੇਲਾ ਸੀ, ਛਿੰਦਰਾ ਫੱਟੀ ਪੋਚਦਾ ਫਿਰਦਾ ਸੀ, ਕਿਤਾਬਾਂ ਕਾਪੀਆਂ ਬਸਤੇ 'ਚ ਪਾ ਲਈਆਂ, ਉਹਦੀ ਫੱਟੀ ਲੋਟ ਨਹੀਂ ਆ ਰਹੀ ਸੀ। ਦੋ ਵਾਰ ਗਾਜੜੀ ਮਲ ਕੇ ਧੋ ਚੁੱਕਿਆ ਸੀ, ਪਰ ਪਤਾ ਨਹੀਂ ਕਿਉਂ ਹੁਣ ਫਿਰ ਫੱਟੀ ਨੂੰ ਪੰਪ ਕੋਲ ਲਈ ਖੜਾ ਸੀ। ਚੰਦ ਕੌਰ ਨੇ ਹਾਕ ਮਾਰੀ, ਵੇ ਛਿੰਦਰਿਆ ਕਿਉਂ ਕੀ ਹੈ? ਉਹ ਚੀਕ ਮਾਰ ਕੇ ਬੋਲਿਆ, ਉਹ ਤੇਰਾ ਭਲਾ ਹੋ ਜੇ, ਹਰ ਵੇਲੇ ਸੁੰਡੀ ਚੜ੍ਹੀ ਰਹਿੰਦੀ ਹੈ ਜਿਉਣ ਜੋਗੇ ਨੂੰ। ਉਹ ਮੂੰਹ 'ਚ ਬੁੜਬੁੜਾਈ, ਫਿਰ ਮੀਤੋ ਨੂੰ ਬੁਲਾਇਆ, ਕੀ ਹੈ ਅੰਬੋ? ਮੀਤੋ ਉਹਦੇ ਕੋਲ ਆ ਖੜੀ, ਕੁੜੇ ਤੇਰੇ ਬਾਪੂ ਕਿੱਥੇ ਆ? ਪਾਪਾ ਤਾਂ ਉਹ ਫਿਰਦਾ। ਅੰਬੋ ਬੁਲਾਵਾਂ? ਹਾਂ ਸਦਤੀ। ਗੁਰਦੇਵ ਕੋਲ ਆ ਕੇ ਪੁੱਛਣ ਲੱਗਾ, ਕੀ ਗੱਲ ਆ ਮਾਸੀ? ਵੇ ਭਾਈ, ਮੈਨੂੰ 20 ਰੁਪਈਏ ਦੇ, ਮੈਂ ਮੁਕਤਸਰ ਜਾਵਾਂ, ਬਾਹਲਾ ਚਿਰ ਹੋ ਗਿਆ। ਗੁਰਦੇਵ ਬੋਲਿਆ ਨਹੀਂ, ਕੁੜਤੇ ਦੀ ਜੇਬ 'ਚੋਂ ਬਟੂਆ ਕੱਢਿਆ, ਦਸਾਂ ਦਸਾਂ ਦੇ ਦੋ ਨੋਟ ਝੱਟ ਬੁੜੀ ਨੂੰ ਫੜਾ ਤੇ, ਫਿਰ ਫੁਰਤੀ ਨਾਲ ਪਰਾਂ ਨੂੰ ਤੁਰ ਗਿਆ। ਚੰਦ ਕੌਰ ਨੂੰ ਉਹਦਾ ਇੰਜ ਪਹਿਲੇ ਬੋਲ ਹੀ 20 ਰੁਪਏ ਫੜਾ ਦੇਣਾ ਵੀ ਬੁਰਾ ਲੱਗਿਆ, ਜਿਵੇਂ ਉਹਨੇ 20 ਰੁਪਈਏ ਦੇ ਕੇ ਖੁਸ਼ੀ ਮਨਾਈ ਹੋਵੇ, ਜਿਵੇਂ ਉਹ ਕਿਸੇ ਬਹਾਨੇ ਦੀ ਉਹਨੂੰ ਘਰੋਂ ਕੱਢਣਾ ਚਾਹੁੰਦਾ ਹੋਵੇ। ਅੰਗ ਚੁਰੰਜਵਾਂ। ਚੰਦ ਕੌਰ ਘਰੋਂ ਤੁਰਨ ਲੱਗੀ, ਰਤਨੋ ਨੂੰ ਕਹਿੰਦੀ, ਚੰਗਾ ਭਾਈ ਬਹੂ, ਮੈਂ ਤਾਂ ਚੱਲੀ ਹਾਂ ਮੁਕਤਸਰ ਨੂੰ। ਚੰਗਾ ਮਾਸੀ। ਰਤਨੋ ਨੇ ਹੁੰਗਾਰਾ ਭਰਿਆ, ਨਾ ਤਾਂ ਇਹ ਪੁੱਛਿਆ ਕਿ ਉਹ ਉੱਥੇ ਕਿੰਨੇ ਦਿਨ ਲਾ ਕੇ ਆਊਗੀ, ਨਾ ਹੀ ਇਹ ਕਿ ਉਹ ਉੱਥੇ ਕਿਉਂ ਜਾ ਰਹੀ ਹੈ। ਤਿੰਨੇ ਜਵਾਕ ਸਕੂਲ ਨੂੰ ਚਲੇ ਗਏ, ਗੁਰਦੇਵ ਵੀ ਘਰ ਨਹੀਂ ਸੀ। ਚੰਦ ਕੌਰ ਘਰੋਂ ਬਾਹਰ ਇਉਂ ਜਾ ਰਹੀ ਸੀ ਜਿਵੇਂ ਕੁਛ ਦਿਨ ਮਹਿਮਾਨ ਰਹਿ ਕੇ ਗਈ ਹੋਵੇ। ਰਾਹ 'ਚ ਬੁੜੀਆਂ ਪੁੱਛਦੀਆਂ ਤਾਂ ਗੁੱਜਾ ਗੁੱਜਾ ਹੌਕਾ ਭਰ ਕੇ ਜਵਾਬ ਦਿੰਦੀ, ਭਾਣਜੇ ਨੂੰ ਮਿਲ ਕੇ ਆਉਂਦੀ ਹਾਂ, ਕੌਣੀ ਵਾਲੇ ਨੂੰ, ਮੁਕਤਸਰ। ਚੰਦ ਕੌਰ ਗਈ ਨੂੰ 10 ਦਿਨ ਹੋ ਗਏ, ਉਹਦਾ ਕੋਈ ਪਤਾ ਨਹੀਂ ਸੀ ਉਹ ਕਦੋਂ ਮੁੜੇਗੀ, ਕਿਸੇ ਨੂੰ ਉਹਦੀ ਕੋਈ ਉਡੀਕ ਨਹੀਂ ਸੀ। ਗੁਆਂਢੀ ਬੁੜੀਆਂ ਹੀ ਕਦੇ ਘੁਸਰ ਮੁਸਰ ਕਰਦੀਆਂ, ਚੰਦ ਕੌਰ ਮੁੜੀ ਹੀ ਨਹੀਂ। ਕੋਈ ਆਖਦੀ, ਭਾਣਜੇ ਨੇ ਉੱਥੇ ਰੱਖ ਲਿਆ ਹੋਣਾ ਹੈ ਉਹਨੂੰ, ਫਿਰ ਵੀ ਖੂਨ ਹੈ ਉਹਦਾ, ਇੱਥੇ ਗੁਰਦੇਵ ਦੀ ਉਹ ਕੀ ਲੱਗਦੀ ਸੀ, ਵਿਚਾਰੀ ਦੀ ਜੂਨ ਖਰਾਬ, ਕਿਸੇ ਪਾਸੇ ਵੀ ਢੋਈ ਨਹੀਂ, ਉੱਤੋਂ ਰੱਬ ਦੇਖਦਾ ਹੈ, ਕਿਸੇ ਦੇ ਮਨ ਤਾਂ ਮਿਹਰ ਪੈਣੀ ਸੀ, ਭਾਣਜੇ ਦੇ ਪੈ ਗਈ, ਕੋਈ ਹੋਰ ਉਹਦਾ ਦੁੱਖ ਫਰੋਲਦੇ। ਹੁਣ ਨਹੀਂ ਮੁੜਦੀ, ਉਹ ਤਾਂ ਲੱਗ ਗਈ ਟਿਕਾਣੇ ਜਿੱਥੇ ਲੱਗਣਾ ਸੀ। ਨਹੀਂ ਨਹੀਂ, ਇੱਥੇ ਉਹਨੂੰ ਸਭ ਕੁਛ ਹੈ, ਉਸੇ ਨੇ ਬਣਾਇਆ ਸੀ ਇਹ ਘਰ, ਮਹੀਨਾ ਲਾ ਆਵੇ, 2 ਮਹੀਨੇ ਲਾ ਆਵੇ, ਆਊ ਇੱਕ ਦਿਨ ਜ਼ਰੂਰ, ਇੱਥੇ ਹੀ ਆਊ। ਬੁੜੀਆਂ ਉਹਨੂੰ ਉਡੀਕਦੀਆਂ ਰਹਿੰਦੀਆਂ। ਪ੍ਰਤਾਪੀ ਆਥਣ ਦੀ ਰੋਟੀ ਖਾਣ ਬਾਹਰਲੇ ਘਰ ਆਈ ਤਾਂ ਰਤਨੋ ਨੇ ਉਹਨੂੰ ਰੋਟੀ ਖਵਾ ਕੇ ਕਿਹਾ, ਬੇਬੇ ਹੁਣ ਕਿੱਥੇ ਜਾਂਦੀ ਫਿਰੇਂਗੀ, ਉੱਧਰੇ ਇੱਧਰ ਹੀ ਬਹਿ ਜਾ, ਮੇਰਾ ਬਿਸਤਰਾ। ਬੁੜੀ ਜਿਵੇਂ ਆਪ ਚਾਹੁੰਦੀ ਸੀ। ਇੱਧਰ ਕੀ, ਤੈਨੂੰ ਬਿਸਤਰਾ ਨਹੀਂ ਜੁੜਦਾ? ਕਮਲੀ ਮਾਂ, ਉਸ ਬਿਸਤਰੇ ਨਾਲ ਕੀ ਬੰਨੀ ਹੋਈ ਆ ਤੂੰ, ਦਰੀ ਖੇਸ ਬਥੇਰੇ ਵਾਧੂ ਨੇ ਮੇਰੇ ਕੋਲ, ਰਤਨੋ ਨੇ ਕਿਹਾ। ਤੇ ਉਸ ਰਾਤ ਪ੍ਰਤਾਪੀ ਬਾਹਰਲੇ ਘਰ ਹੀ ਸੁੱਤੀ। ਭੰਤੋ ਮੀਤੋ ਨੂੰ ਨਾਲ ਲਿਜਾ ਕੇ ਆਪਣਾ ਤੇ ਬੁੜੀ ਦਾ ਬਿਸਤਰਾ ਉਧਰੋਂ ਚੁੱਕ ਲਿਆਈ ਸੀ। ਫੇਰ ਤਾਂ ਪ੍ਰਤਾਪੀ ਬਾਹਰਲੇ ਘਰ ਹੀ ਸੌਂਦੀ ਪੈਂਦੀ। ਰਤਨੋ ਉਹਦੇ ਗਲ ਤੇੜ ਦੇ ਕੱਪੜੇ ਧੋ ਦਿੰਦੀ, ਉਹਨੂੰ ਸਿਰ ਨੁਹਾ ਦਿੰਦੀ, ਵਾਲ ਸੁੱਕਿਆਂ ਤੋਂ ਸਿਰ 'ਚ ਸਰੋਂ ਦਾ ਤੇਲ ਝੱਸ ਦਿੰਦੀ, ਪ੍ਰਤਾਪੀ ਨੂੰ ਸੁੱਖ ਮਿਲਦਾ। ਉਹ ਚਿੱਤ 'ਚ ਗੱਲ ਲਿਆਉਂਦੀ, ਜੈ ਖਾਣੇ ਦਾ ਇਹ ਸੁੱਖ ਆਰਾਮ ਗੱਜਣ ਮਰੇ ਤੋਂ ਹੀ ਮਿਲਣਾ ਸੀ। ਉਹ ਦੂਜੇ ਚੌਥੇ ਦਿਨ ਅੰਦਰਲੇ ਘਰ ਜਾਂਦੀ, ਸਬਾਤ ਖੋਲ੍ਹ ਕੇ ਆਪਣਾ ਸੰਦੂਕ ਦੇਖ ਲੈਂਦੀ, ਪੇਟੀ 'ਚ ਪਈਆਂ ਰਜਾਈਆਂ ਗਦੈਲੀਆਂ ਵੱਲ ਨਿਗਾਹ ਮਾਰ ਲੈਂਦੀ, ਹੋਰ ਲੱਕਾ ਤੁੱਕਾ ਦੇਖਦੀ, ਸਭ ਉਵੇਂ ਦਾ ਉਵੇਂ ਪਿਆ ਹੁੰਦਾ। ਬੈਠਕ 'ਚ ਕੋਈ ਸਮਾਨ ਨਹੀਂ ਸੀ, ਰਸੋਈ ਦੇ ਭਾਂਡੇ ਪਹਿਲਾਂ ਵਾਂਗ ਹੀ ਪਏ ਸੀ, ਕੁਝ ਕੰਸ ਉੱਤੇ, ਕੁਝ ਲੋਹੇ ਦੇ ਟੋਕਰੇ 'ਚ, ਪਰ ਉਹਨਾਂ ਉੱਤੇ ਦਿਨੋ ਦਿਨ ਧੂੜ ਜਾਂਦੀ ਜਾਂਦੀ। ਬਾਹਰ ਚੌਂਤਰੇ ਉੱਤੇ ਨੇਰੀ ਦੇ ਰੇਤੇ ਨੇ ਨਿੱਕੀਆਂ ਨਿੱਕੀਆਂ ਵੱਟਾਂ ਪਾ ਲਈਆਂ ਸੀ। ਚੁੱਲ੍ਹਾ ਮਿੱਟੀ ਦੇ ਬੱਠਲ ਨਾਲ ਢਕਿਆ ਸੀ, ਚੁੱਲ੍ਹੇ ਦੀ ਸੁਆਹ ਕਿਧਰੇ ਉੱਡ ਫੁੱਟ ਗਈ ਸੀ। ਵਿਹੜਾ ਕਦੇ ਵੀ ਕਿਸੇ ਨੇ ਸੰਭਰਿਆ ਨਹੀਂ ਲੱਗਦਾ ਸੀ, ਜਿਵੇਂ ਇਹ ਕੋਈ ਉਜੜਿਆ ਘਰ ਹੋਵੇ। ਅੰਦਰਲੇ ਘਰ ਜਾਂਦੀ ਤਾਂ ਉਹਨੂੰ ਪੁਰਾਣਾ ਸਮਾਂ ਯਾਦ ਆਉਂਦਾ। ਤਿੰਨੇ ਜਵਾਕ ਨਿੱਕੇ ਨਿੱਕੇ ਸੀ, ਗੱਜਣ ਭਰ ਜਵਾਨ ਸੀ, ਤੇ ਫਿਰ ਜਦੋਂ ਆਪਣੇ ਦਿਓਰ ਚਾਨਣ ਨੂੰ ਲਹਿਰੇ ਵਿਆਹ ਕੇ ਲਿਆਈ ਸੀ, ਚੰਦ ਕੌਰ ਦੇ ਆਉਣ ਨਾਲ ਘਰ ਹੋਰ ਵੀ ਭਰ ਗਿਆ ਸੀ, ਘਰ ਭੀੜਾ ਭੀੜਾ ਲੱਗਣ ਲੱਗਿਆ ਸੀ। ਹੁਣ ਉਹ ਇਸ ਖਾਲੀ ਘਰ ਨੂੰ ਦੇਖਦੀ ਤਾਂ ਉਦਾਸ ਹੋ ਜਾਂਦੀ, ਖਾਲੀ ਘਰ ਉਹਨੂੰ ਖਾਣ ਨੂੰ ਆਉਂਦਾ। ਬਾਹਰਲੇ ਘਰ ਆਪਣੇ ਨੂੰਹ ਪੁੱਤ ਤੇ ਆਪਣੇ ਪੋਤੇ ਪੋਤੀਆਂ 'ਚ ਰਹਿ ਕੇ ਉਹਨੂੰ ਸਭ ਕੁਝ ਭੁੱਲ ਜਾਂਦਾ। ਘਰ 'ਚ ਹੁਣ ਕਦੇ ਵੀ ਚੰਦ ਕੌਰ ਦੀ ਨਾ ਤਾਂ ਗੱਲ ਛਿੜੀ ਤੇ ਨਾ ਹੀ ਉਹਦੇ ਆਉਣ ਦੀ ਕੋਈ ਉਮੀਦ ਸੀ। ਉਹਦਾ ਕਦੇ ਕੋਈ ਸੁੱਖ ਸੁਨੇਹਾ ਵੀ ਨਹੀਂ ਆਇਆ ਸੀ।
ਅਗਵਾੜ ਦੀਆਂ ਬੁੜੀਆਂ ਗੱਲਾਂ ਕਰਦੀਆਂ, ਕੁੜੇ ਚੰਦ ਕੁਰਤਾ ਇਉਂ ਹੋ ਗਈ ਜਿਵੇਂ ਕਦੇ ਇੱਥੇ ਹੁੰਦੀ ਨਹੀਂ ਸੀ, ਕੋਈ ਆਖਦੇ ਮੁੰਡੇ ਬਹੂ ਨੇ ਉਹਨੂੰ ਕੱਢਤਾ, ਜਦੋਂ ਭਾਈ ਧੱਕਾ ਦੇ ਕੇ ਹੋਰ ਫਿਰ ਉਹ ਕੀ ਕਰਦੀ, ਕਿਸੇ ਟਿਕਾਣੇ ਤਾਂ ਲੱਗਣਾ ਹੀ ਸੀ, ਕੋਈ ਕਹਿੰਦੀ ਸਭ ਝੂਠ ਆਪੇ ਗਈ ਆ, ਹੇਠਲੀ ਉੱਤੇ ਆ ਗਈ, ਪਹਿਲਾਂ ਤਾਂ ਪ੍ਰਤਾਪੀ ਕੱਢੀ ਬੈਠੀ ਸੀ, ਹੁਣ ਚੰਦ ਕੁਰ ਕੱਢਤੀ, ਇਹ ਤਾਂ ਇੱਕ ਦਿਨ ਹੋਣਾ ਹੀ ਸੀ, ਉਹ ਕੀ ਲੱਗਦੀ ਸੀ ਮੁੰਡੇ ਬਹੂ ਦੀ, ਪ੍ਰਤਾਪੀ ਸਕੀ ਮਾਂ, ਇਹ ਤਾਂ ਰੱਬ ਨੇ ਆਪੇ ਹੀ ਇਉਂ ਨਿਬੇੜਤਾ, ਕਿਹੜੀ ਸਕੀ ਮਾਂ, ਕਿਹੜੀ ਸੌਕੀ ਮਾਂ, ਇਹ ਤਾਂ 5 ਕਿੱਲਿਆਂ ਦੀ ਪੀਰੀ ਹੈ ਭੈਣੇ, ਕਿੱਲਿਆਂ ਦੀ ਸੇਵਾ ਹੁੰਦੀ ਹੈ ਪ੍ਰਤਾਪੀ ਦੀ ਨਹੀਂ, ਕੋਈ ਬਹੁਤੀ ਤਿੱਖੀ ਬੁੜੀ ਆਖਰ ਦੀ ਗੱਲ ਆਖ ਦਿੰਦੀ। ਸਿਆਲਾਂ ਦੀ ਠੰਡ ਵਧਣ ਲੱਗੀ ਤਾਂ ਇੱਕ ਦਿਨ ਗੁਰਦੇਵ ਨੇ ਪ੍ਰਤਾਪੀ ਨੂੰ ਕਿਹਾ, ਮਾਂ ਪਸ਼ੂ ਅੰਦਰਲੇ ਘਰ ਨਾ ਬੰਨ੍ਹੀਏ, ਬੰਨ੍ਹਦਿਆ ਕਰੀਏ, ਮੈਂ ਤੇ ਪਾਲੀ ਉੱਥੇ ਹੀ ਪੈ ਜਾਇਆ ਕਰਾਂਗੇ ਬੈਠਕ 'ਚ, ਬੰਨ੍ਹ ਲਓ ਭਾਈ ਜਿਵੇਂ ਮਰਜ਼ੀ ਕਰੋ, ਤੁਹਾਡਾ ਹੀ ਆ ਸਭ ਕੁਛ, ਇਹ ਘਰ ਵੀ ਤੁਹਾਡਾ, ਉਹ ਘਰ ਵੀ ਤੁਹਾਡਾ। ਫਿਰ ਉਹ ਕਹਿਣ ਲੱਗੀ, ਦਰਵਾਜ਼ੇ 'ਚ ਤਾਂ ਸਾਰੇ ਪਸ਼ੂ ਖੜਨੇ ਨਹੀਂ, ਕਿਵੇਂ ਕਰੇਗਾ ਫਿਰ, ਦਰਵਾਜ਼ੇ 'ਚ ਕਾਹਨੂੰ, ਅੰਦਰ ਸਬਾਦ 'ਚ ਸਲਾਹ ਹੈ ਮੇਰੀ ਤਾਂ, ਤੇਰਾ ਪੇਟੀ ਸੰਦੂਕ ਇੱਧਰ ਚੱਕ ਲਿਆਉਂਦੇ ਹਾਂ। ਗੁਰਦੇਵ ਨੇ ਨੀਵਾਂ ਜਿਹਾ ਬੋਲ ਕੱਢਿਆ ਜਿਵੇਂ ਮਾਂ ਦੀ ਮਨਜ਼ੂਰੀ ਲੈਣਾ ਚਾਹੁੰਦਾ ਹੋਵੇ, ਐਂ ਕਰ ਲੈ ਫਿਰ ਜਿਵੇਂ ਤੇਰੀ ਸਲਾਹ ਹੈ। ਪ੍ਰਤਾਪੀ ਨੂੰ ਕੋਈ ਇਤਰਾਜ਼ ਨਹੀਂ ਸੀ, ਸੀਰੀ ਤੇ ਪਾਲੀ ਤਾਂ ਹੈਗੇ ਹੀ ਸੀ, ਉਹਨੇ ਅਗਵਾੜ ਦੇ 2 ਬੰਦੇ ਹੋਰ ਫੜੇ, ਬੁੜੀ ਦਾ ਸਾਰਾ ਲਕਾ ਤੁਕਾ ਬਾਹਰਲੇ ਘਰ ਲਿਆ ਸੁੱਟਿਆ। ਕੁਛ ਦਿਨਾਂ ਬਾਅਦ ਹੀ ਅੰਦਰਲਾ ਘਰ ਡੰਗਰਾਂ ਵਾਲਾ ਘਰ ਬਣ ਗਿਆ, ਦਰਵਾਜ਼ੇ 'ਚ ਮੱਝ ਖੜਦੀ, ਕੱਟੀ ਤੇ ਝੋਟੀ ਵੀ, ਵੱਛਾ ਵੀ ਉੱਥੇ ਬੰਨਿਆ ਰਹਿੰਦਾ, ਵਿਹੜੇ ਵੱਲ ਖੁਲਵਾਰੇ ਬਾਰ 'ਚ ਡਾਟ ਥੱਲੇ ਲੰਮਾ ਸਰੀਆ ਪਾਇਆ ਹੋਇਆ ਸੀ, ਧੁਰ ਤੋਂ ਧੁਰ ਤੱਕ ਬੋਰੀਆਂ ਦਾ ਪੱਲੜ ਲਮਕਦਾ ਰਹਿੰਦਾ, ਬਾਹਰਲੀ ਠੰਡ ਅੰਦਰ ਘੱਟ ਆਉਂਦੀ, ਪਸ਼ੂ ਆਰਾਮ ਨਾਲ ਖੜੇ ਬੈਠੇ ਰਹਿੰਦੇ, ਨਿਘਿਆਸ ਰਹਿੰਦਾ ਉਹਨਾਂ ਵਿੱਚ। ਸਬਾਹ 'ਚ ਇੱਕ ਕੰਧ ਨਾਲ ਪੱਕੀ ਖੁਰਲੀ ਬਣਾ ਲਈ ਗਈ, ਦੋਵੇਂ ਬਲਦ ਇੱਥੇ ਹੁੰਦੇ, ਗੁਰਦੇਵ ਬੈਠਕ 'ਚ ਸੁਣਦਾ, ਉਹਦੇ ਨਾਲ ਹੀ ਪਾਲੀ ਹੁੰਦਾ, ਕਦੇ ਕਦੇ ਰਿਹਾੜ ਕਰਕੇ ਸ਼ਿੰਦਰਾ ਵੀ ਉੱਥੇ ਆ ਜਾਂਦਾ। ਬਾਹਰਲੇ ਘਰ ਬੈਠਕ 'ਚ ਬਹੂ ਤੇ ਕੁੜੀਆਂ ਕੋਲ ਪ੍ਰਤਾਪੀ ਪੈਂਦੀ, ਦੋਵੇਂ ਕੁੜੀਆਂ ਅੰਬੋ ਤੋਂ ਕਹਾਣੀਆਂ ਸੁਣਦੀਆਂ। ਪਸ਼ੂ ਜਦੋਂ ਖੇਤਾਂ ਨੂੰ ਤੁਰ ਜਾਂਦੇ ਤਾਂ ਰਤਨੋ ਅੰਦਰਲੇ ਘਰ ਜਾ ਕੇ ਗੋਹਾ ਕੂੜਾ ਕਰਦੀ, ਪੰਤੋ ਤੜਕੇ ਤੜਕੇ ਉਹਦੀ ਮਦਦ ਕਰ ਦਿੰਦੀ, ਫਿਰ ਤਾਂ ਉਹਨੇ ਸਕੂਲ ਜਾਣਾ ਹੁੰਦਾ, ਕਦੇ ਕਦੇ ਖੂੰਡੀ ਫੜ ਕੇ ਅਨਕਾ ਅੱਗੇ ਇੱਕ ਹੱਥ ਦਾ ਛੱਪਰ ਬਣਾ ਕੇ ਤੁਰਦੀ, ਪ੍ਰਤਾਪੀ ਵੀ ਰਤਨ ਨਾਲ ਅੰਦਰਲੇ ਘਰ ਜਾਂਦੀ, ਰਤਨੋ ਗੋਹਾ ਕੂੜਾ ਕਰਦੀ, ਪ੍ਰਤਾਪੀ ਇੱਕ ਪਾਸੇ ਬੈਠੀ ਉਹਨੂੰ ਦੇਖਦੀ ਰਹਿੰਦੀ, ਨੂੰਹ ਸੱਸ ਗੱਲਾਂ ਵੀ ਕਰੀ ਜਾਂਦੀਆਂ, ਸੱਥ 'ਚ ਲੰਘੀਆਂ ਜਾਂਦੀਆਂ, ਨੂੰਹ ਸੱਸ ਨੂੰ ਦੇਖ ਕੇ ਵਿਹਲੇ ਬੰਦੇ ਬੈਠੇ ਚੱਕੜ ਮਾਰਦੇ। ਉਹ ਸਦੀ ਪਲਟ ਗਈ, ਸਦੀ ਜਦੋਂ ਉਮਰ ਸੀ ਪ੍ਰਤਾਪੀ ਦੀ, ਉਦੋਂ ਤਾਂ ਨੱਕ ਦੇ ਸੀਂਢ ਬਰੋਬਰ ਵੀ ਮੁੱਲ ਨਹੀਂ ਸੀ ਵਿਚਾਰੀ ਦਾ, ਹੁਣ ਮਰਨ ਕਿਨਾਰੇ ਆ ਗਈ ਤਾਂ ਧੋਈ ਫਿਰਦੇ ਆ ਕਰੰਗ, ਆਪਦੇ ਜਾਣੇ ਹੇਜ ਦਿਖਾਉਂਦੇ ਆ, ਹੇਜ ਤਾਂ ਭਾਈ 5 ਕਿੱਲਿਆਂ ਦਾ ਹੈ, ਕੋਈ ਹੱਡ ਤੇ ਮਾਰਦਾ। ਉਹ ਸੱਥ ਟੱਪ ਕੇ ਦੂਰ ਚਲੀਆਂ ਗਈਆਂ ਹੁੰਦੀਆਂ ਤਾਂ ਵੀ ਉਹਨਾਂ ਦੇ ਘਰ ਦੀ ਗੱਲ ਜਾਰੀ ਰਹਿੰਦੀ, ਉਹ ਆਖ ਰਹੇ ਹੁੰਦੇ ਉਸ ਗਰੀਬਣੀ ਦਾ ਵਿਚਾਰੀ ਦਾ ਸਰਾਪ ਮਾਰ ਜੂ ਇਹਨਾਂ ਨੂੰ, ਜਦੋਂ ਉਹਦੇ ਸੁੱਖ ਦੇ ਦਿਨ ਸੀ ਘਰੋਂ ਕੱਢਤੀ, ਉਹਨੇ ਤਾਂ ਸਾਰਾ ਕੁਝ ਦੇ ਦਿੱਤਾ ਸੀ ਇਹਨਾਂ ਨੂੰ, ਅਸਲੀ ਤਾਂ ਉਹਦੀ ਸੇਵਾ ਕਰਨੀ ਬਣਦੀ ਸੀ। ਇਹਨਾਂ ਗੱਲਾਂ ਦੀ ਕੌਣ ਵਿਚਾਰ ਕਰਦਾ ਭਾਈ, ਗਰਜਾਂ ਦਾ ਮੁੱਲ ਪੈਂਦਾ ਹੈ, ਗਰਜ ਪੂਰੀ ਹੋਈ ਚੱਲ ਮੇਰੇ ਭਾਈ, ਗੱਜਣ ਤੱਕ ਹੀ ਮੁੱਲ ਸੀ ਚੰਦ ਕੁਰ ਦਾ, ਤਾਂ ਹੁਣ ਪ੍ਰਤਾਪੀ ਮਾਲਕ ਹੈ 5 ਕਿੱਲਿਆਂ ਦੀ, ਚੰਦ ਕੁਰ ਤੋਂ ਹੁਣ ਕੀ ਲੈਣਾ ਗੁਰਦੇਵ ਨੇ, ਪ੍ਰਤਾਪੀ ਦਾ ਮੁੱਲ ਪਊ, ਹੁਣ ਤਾਂ ਪਈ ਜਾਂਦਾ ਤੇਰੇ ਸਾਹਮਣੇ। ਗੁਰਦੇਵ ਇੱਕ ਦਿਨ ਪ੍ਰਤਾਪੀ ਨੂੰ ਨਾਲ ਲੈ ਕੇ ਮਲਕਪੁਰ ਗਿਆ, ਉੱਥੇ ਜਾ ਕੇ ਪ੍ਰਤਾਪੀ ਰੋਣੋਂ ਨਹੀਂ ਹਟ ਰਹੀ ਸੀ, ਘਰ ਵੱਲ ਅੱਖਾਂ ਭਰ ਕੇ ਝਾਕਦੀ ਰੋਣ ਬਹਿ ਜਾਂਦੀ, ਐਨਕਾਂ ਉਤਾਰ ਕੇ ਹੱਥ 'ਚ ਫੜ ਲੈਂਦੀ, ਸਿਰ ਉਤਲੇ ਕੱਪੜੇ ਨਾਲ ਅੱਖਾਂ ਪੂੰਝਦੀ। ਉਹ ਕਿਉਂ ਰੋ ਰਹੀ ਸੀ, ਕਿਹਨੂੰ ਰੋ ਰਹੀ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ, ਉਹ ਕਿਸੇ ਨੂੰ ਕੁਛ ਦੱਸਦੀ ਵੀ ਨਹੀਂ ਸੀ, ਬਸ ਰੋ ਰਹੀ ਸੀ, ਅੱਖਾਂ 'ਚ ਪਰਲ ਪਰਲ ਪਾਣੀ ਸੁੱਟਦੀ, ਡੂੰਘੇ ਸਾਹ ਲੈਂਦੀ। ਕਿਸੇ ਨੇ ਉਹਨੂੰ ਚੁੱਪ ਵੀ ਨਹੀਂ ਕਰਾਇਆ, ਆਪੇ ਚੁੱਪ ਹੋ ਗਈ, ਅੱਖਾਂ ਪੂੰਝੀਆਂ ਗੱਲ ਕਰਨ ਲੱਗੀ। ਉਸ ਦਿਨ ਰਾਤ ਨੂੰ ਉੱਥੇ ਹੀ ਰਹੇ, ਰੋਟੀ ਟੁੱਕ ਖਾ ਕੇ ਗੱਲਾਂ ਕਰਨ ਲੱਗੇ। ਪ੍ਰਤਾਪੀ ਨੇ ਗੱਲ ਛੇੜੀ, ਬੀਬੋ ਭਾਈ ਅਸੀਂ ਮਾਂ ਪੁੱਤ ਤੇਰੇ ਕੋਲ ਆਏ ਹਾਂ, ਸੁੱਖ ਨਾਲ ਨਰਿੰਦਰ ਸੂ ਵੀ ਬੈਠੇ, ਤੁਹਾਡੇ ਬਾਪੂ ਮਰੇ ਤੋਂ ਜ਼ਮੀਨ 4 ਥਾਂ ਹੋ ਗਈ, ਨਿਜੜੇ ਕਾਨੂੰਨ ਬਣਾ ਕੇ ਜਿਹੜੇ ਸਰਕਾਰ ਨੇ, ਜੇ ਤਾਂ ਉਹ ਜਿਉਂਦਾ ਕਰਾ ਗਿਆ ਹੁੰਦਾ ਕਾਗਦੀ, ਫਿਰ ਤਾਂ ਦੇਖ ਲੈ ਦੋਵੇਂ ਭਾਈਆਂ ਦੇ ਨਾਂ ਚੜ੍ਹਨੀ ਸੀ, ਹੁਣ 4 ਥਾਂ ਹੋ ਗਈ ਕਾਨੂੰਨ ਮੁਤਾਬਕ, ਤੇਰਾ ਹਿੱਸਾ ਤੇ ਮੇਰਾ ਹਿੱਸਾ ਵਿੱਚ ਹੈ, ਹੁਣ ਤੂੰ ਭਾਈ ਮੰਡੀ ਚੱਲ ਇੱਕ ਦਿਨ, ਜੱਜ ਦੇ ਬਿਆਨ ਦੇ, ਇਹਨਾਂ ਦੀ ਜ਼ਮੀਨ ਇਹਨਾਂ ਕੋਲ ਰਹਿ ਜੂ, ਬਸ ਹੋਰ ਕੋਈ ਗੱਲ ਨਹੀਂ, ਕਹਾਣੀ ਨਹੀਂ। ਪ੍ਰਤਾਪੀ ਦੀ ਗੱਲ ਸੁਣ ਕੇ ਨਰਿੰਦਰ ਤੇ ਬੀਬੂ ਹੱਸਣ ਲੱਗੇ, ਨਰਿੰਦਰ ਕਹਿੰਦਾ ਅੱਛਾ ਐਂ ਹੋ ਗਿਆ, ਹੋਰ ਭਾਈ? ਪ੍ਰਤਾਪੀ ਵੀ ਹੱਸੀ ਖਿਣ ਖਿਣ ਕਰਕੇ। ਪ੍ਰੀਤਮ ਕੌਰ ਕੋਲ ਹੀ ਬੈਠੀ ਸੀ, ਕਹਿਣ ਲੱਗੀ ਇਹ ਤਾਂ ਭਾਈ ਰਾਹ ਸਿਰ ਦੀ ਗੱਲ ਹੈ, ਐਂ ਹੀ ਹੁੰਦਾ ਅੱਜ ਕੱਲ੍ਹ, ਸਭ ਨੂੰ ਕਰਾਉਣਾ ਪੈਂਦਾ,
ਜੇ ਤਾਂ ਭਾਈ ਵਰਤਣਾ ਹੋਵੇ ਭੈਣਾਂ ਭਾਈਆਂ ਨੇ ਸਾਰੀ ਉਮਰ, ਫਿਰ ਤਾਂ ਭੈਣ ਨੂੰ ਛੱਡਣਾ ਪੈਂਦਾ ਆਪਦਾ ਹੱਕ, ਤੇ ਜੇ ਹੱਕ ਲੈ ਲਿਆ ਤਾਂ ਸਕੀਰੀ ਖਤਮ, ਫਿਰ ਕੌਣ ਆਉਂਦਾ ਜਾਂਦਾ ਕਿਸੇ ਦੇ। ਜਿੱਦਣ ਕਹੋਗੇ ਆ ਜੂੰਗੀ, ਜਿੱਥੇ ਮਰਜ਼ੀ ਗੁੱਠਾ ਲਵਾ ਲਓ ਮੇਰਾ, ਤਾਂ ਫਿਰ ਹੱਸਣ ਲੱਗੀ, ਪੇਕਿਆਂ ਦੀ ਜ਼ਮੀਨ ਮੈਂ ਕੀ ਕਰਨੀ ਹੈ। ਤੇ ਫਿਰ ਗੰਭੀਰ ਹੋ ਕੇ ਕਹਿੰਦੀ, ਭਾਈਆਂ ਨਾਲੋਂ ਕਿਹੜੀ ਚੀਜ਼ ਉੱਤੋਂ ਦੀ ਹੁੰਦੀ ਹੈ। ਉਹ ਕੋਲ ਬੈਠੇ ਨਰਿੰਦਰ ਵੱਲ ਝਾਕੀ, ਉਹ ਵੀ ਬੋਲਿਆ, ਠੀਕ ਹੈ ਗੁਰਦੇਵ, ਜਿਵੇਂ ਮਰਜ਼ੀ ਕਰ ਲਓ, ਚਾਹੇ ਤੜਕੇ ਨੂੰ ਲੈ ਜਾਓ ਇਹਨੂੰ, ਇਹ ਤਾਂ ਮੁੱਕੀ ਗੱਲ, ਹੋਰ ਗੱਲਾਂ ਕਰੋ। ਮੈਂ ਵਕੀਲ ਨਾਲ ਕਰਕੇ ਆਇਆ ਗੱਲ, ਕੱਲ੍ਹ ਨੂੰ ਹੀ ਜਾਵਾਂਗੇ, ਬੀਬੋ ਨਾਲ ਤੂੰ ਚੱਲ ਨਾਲ ਮਿਲ ਲਵੇਂਗਾ। ਗੁਰਦੇਵ ਨੇ ਅੱਧ ਕੁਦਾ ਹੋ ਕੇ ਗੱਲ ਕੀਤੀ। ਨਰਿੰਦਰ ਮੱਛਰ ਉੱਠਿਆ, ਸਾਲੇ ਉਹ ਪਹਿਲਾਂ ਤਾਂ ਕਦੇ ਆਖਿਆ ਨਹੀਂ ਮਿਲਣ ਨੂੰ ਮੈਨੂੰ, ਹੁਣ ਆਪਦੀ ਗਰਜ ਖਾਤਰ ਲਿਜਾਨੇ ਹੋ। ਬੋਲ, ਆਇਆ ਕਦੇ ਇੱਥੇ ਇੱਕ ਵਾਰ ਵੀ? ਹਰਦੇਵ ਤਾਂ ਮਰ ਗਿਆ ਅਜੇ ਕਈ ਗੇੜੇ, ਤੂੰ ਕਰ ਗੱਲ। ਉਹ ਨਹੀਂ ਯਾਰ, ਆਇਆ ਕਰੂੰਗਾ ਮੈਂ ਵੀ, ਮੈਂ ਕੰਮ ਵਾਲਾ ਬੰਦਾ, ਆਇਆ ਹੀ ਨਹੀਂ ਜਾਂਦਾ। ਵਾਹ ਏ, ਬਾਕੀ ਸਾਰੇ ਵਿਹਲੇ ਫਿਰਦੇ ਆ, ਤੈਨੂੰ ਕੰਮ ਨੇ ਇਕੱਲੇ ਨੂੰ? ਨਹੀਂ ਯਾਰ, ਗੁਰਦੇਵ ਨੂੰ ਕੁਝ ਨਹੀਂ ਆਰਡਰ ਰਿਹਾ ਸੀ, ਹੁਣ ਕੱਲ੍ਹ ਨੂੰ ਇਹ ਜਾਊਗੀ ਤੇਰੀ ਭੈਣ, ਮੈਂ ਜਾਊ, ਅਸੀਂ ਕੰਮ ਛੱਡ ਕੇ ਨਹੀਂ ਜਾਵਾਂਗੇ। ਵੇ ਸਾਊ, ਕੋਈ ਨਹੀਂ, ਇਹ ਵੀ ਆਇਆ ਕਰੂਗਾ, ਪ੍ਰਤਾਪੀ ਨੇ ਠੰਡਾ ਛਿੜਕਿਆ। ਨਹੀਂ ਬੇਬੇ, ਤੇਰੇ ਨਾਲ ਗੱਲ ਨਹੀਂ, ਜਾਣ ਨੂੰ ਤਾਂ ਜਾਵਾਂਗੇ, ਸਭ ਕਰਾਂਗੇ, ਪਰ ਇਹਨੂੰ ਸਿੱਧਾ ਤਾਂ ਕਰ ਲਈਏ, ਹੁਣ ਆਇਆ ਮਸਾ ਲੋਟ। ਨਰਿੰਦਰ ਹੱਸਣ ਲੱਗਿਆ, ਓਏ ਯਾਰ, ਲੋਟ ਹੀ ਆ ਮੈਂ ਤਾਂ, ਕੱਲ੍ਹ ਨੂੰ ਉੱਥੇ ਹੀ ਰਹੀ, ਤੇਰੀ ਸੇਵਾ ਕਰੂੰ, ਬੋਤਲ ਲੈ ਕੇ ਰੱਖੀ ਪਈ ਆ, ਹੋਰ ਦੱਸ, ਸੇਵਾ ਕਿਵੇਂ ਨਹੀਂ ਕਰੇਗਾ, ਤੇਰਾ ਹੱਕ ਬਣਦਾ, ਜਮਾਈ ਆ ਅਸੀਂ, ਫੇਰ ਵੀ ਉਸ ਘਰ ਦੇ, ਜਾ ਬੋਲ, ਹੈ ਨਹੀਂ, ਸਭ ਕੁਛ ਹੈ ਬਾਬਾ, ਤੂੰ ਭੁੱਲ ਚੁੱਕ, ਮਾਫ਼, ਲੈ ਤੇਰੇ ਪੈਰੀ ਪੱਗ ਰੱਖਾਂ। ਗੁਰਦੇਵ ਨੇ ਆਪਣੇ ਸਿਰ ਵੱਲ ਹੱਥ ਚੁੱਕੇ, ਉਹ ਬਸ ਚੱਲ, ਹੁਣ ਨਹੀਂ ਬੋਲਦਾ ਮੈਂ। ਨਰਿੰਦਰ ਤਾੜੀ ਮਾਰ ਕੇ ਹੱਸ ਰਿਹਾ ਸੀ, ਇਸ ਤਰ੍ਹਾਂ ਗੱਲਾਂ ਕਰਦਾ ਤੇ ਇਸ ਤਰ੍ਹਾਂ ਤਾੜੀ ਮਾਰ ਕੇ ਹੱਸਦਾ ਨਰਿੰਦਰ ਪ੍ਰਤਾਪੀ ਨੂੰ ਬਹੁਤ ਪਿਆਰਾ ਲੱਗ ਰਿਹਾ ਸੀ, ਜਿਵੇਂ ਸਾਵੇਂ ਦਾ ਸਾਵਾਂ ਜਿਉਣਾ ਬੈਠਾ ਹੋਵੇ। ਫਿਰ ਉਹ ਟਿੱਕ ਕੇ ਬੈਠ ਗਏ, ਹੋਰ ਗੱਲਾਂ ਕਰਨ ਲੱਗੇ। ਪ੍ਰੀਤਮ ਕੌਰ ਤੇ ਪ੍ਰਤਾਪੀ ਅੱਡ ਹੋ ਕੇ ਬੈਠ ਗਈਆਂ, ਉਹਨਾਂ ਨੇ ਚੰਦਕੁਰ ਦੀਆਂ ਗੱਲਾਂ ਕੀਤੀਆਂ, ਗੱਜਣ ਦੀਆਂ ਵੀ, ਵਿੱਚ ਦੀ ਜਿਉਣੇ ਦੀ ਛਿੜ ਪੈਂਦੀ। ਪ੍ਰਤਾਪੀ ਚਾਹੁੰਦੇ ਜਿਉਣੇ ਦੀਆਂ ਗੱਲਾਂ ਹੀ ਹੋਈ ਜਾਣ, ਜਿਉਣੇ ਦਾ ਨਾਂ ਲਏ ਤੋਂ ਪ੍ਰਤਾਪੀ ਪ੍ਰੀਤਮ ਕੌਰ ਦਾ ਹੱਥ ਫੜ ਲੈਂਦੀ, ਉਹਦੇ ਵੱਲ ਪੂਰੀ ਨੀਝ ਨਾਲ ਝਾਕਦੀ, ਉਹਦੀ ਗੱਲ ਸੁਣਦੀ, ਜਿਵੇਂ ਜਿਉਣੇ ਦਾ ਹੱਥ ਫੜ ਕੇ ਉਹ ਜਿਉਣੇ ਦੀ ਗੱਲ ਸੁਣਦੀ ਹੋਵੇ। ਬੀਬੋ ਭਾਂਡੇ ਟਿੰਡੇ ਦਾ ਕਰਨ ਲੱਗ ਪਈ ਸੀ, ਸਾਲਾ ਭਨੋਈਆ ਹਵਾ ਖੋਰੀ ਲਈ ਘਰੋਂ ਬਾਹਰ ਹੋ ਗਏ। ਧੰਨਵਾਦ।